नाम
बिनती सुन लीजे मेरी, अब बिनती सुन लीजे, जो बिनती कर जोर करो मेरी, अब बिनती सुन लीजे, फिर अब सच है करना नित मेरी, अब बिनती सुन लीजे, गत हो तुम ते कछ चात हो चित मैं सोय की जय, शस्त्र न स्योत हीरन भीतर जूझ मरोता साजब तीजे, संत सहाय सदा जगमाय, कृपा कर श्याम बर दीजे, धीरज दाम का कुतवार बहारे।
विवाहे। गुरु जी चिरिवाहे, गुरु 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 जी यो महाराज से एक ओंकार सतनाम करता पुरख निरपहो निर्वैर अकाल मूर्त अजुनी सैपंगुर प्रसाद जपयाद सच जगाद सच है पी सच नानक होसी पी सच दंडौत बंदन अनक बार सर्व कला समृत ढोलन तेरा को प्रभु नानक दे कर हाथ तैंडी बंदिश में कोई ना डिठा तैंडी बंदिश में कोई ना डिठा तू नानक मन पाना गोल कमाई तिस मित्र बचोले जै मिलकंत पछाणा जै मिलकंत पछाणा जै मिलकंत पछाणा जै मिलकंत पछाणा सो दिन सफल गणया सो दिन सफल गणया हर प्रभु मिलाया राम सब सुख प्रगटया दुख दूर पराया पराया राम कबीर सेवा को दोए भले एक संत एक राम राम जो दाता मुक्त को संत जपावे नाम सतगुर की सेवा सफल है जे को करे चित लाए मन चिंदिया बल पावना मन चिंदिया
ਵਿਆ ਪਲ ਪਾਵਣਾ ਹਾਂ ਮੈਂ ਵਿੱਚੋਂ ਜਾਏ ਹਾਂ ਮੈਂ ਵਿੱਚੋਂ ਹਾਂ ਮੈਂ ਵਿੱਚੋਂ ਜਾਏ ਆਨੰਦ ਗੁਣ ਨਿਹਾਲ ਗੁਰੂ ਗਰੀਬ ਨਵਾਜ ਆਗੇ ਆਵਤ ਸਿੰਘ ਜੋ ਪਾਵੇ ਆਗੇ ਆਵਤ ਸਿੰਘ ਜੋ ਪਾਵੇ ਵਾਹਿਗੁਰੂ ਕੀ ਫਤਿਹ ਬੁਲਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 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 ਹੁਕਮ ਸਾਧੂ ਪਾਤਸ਼ਾਹੀ ਦਸਮੀ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਆਨੰਦ ਗੁਣ ਨਿਹਾਲ ਗੁਰੂ ਗਰੀਬ ਨਵਾਜ ਜੀਓ ਮਹਾਰਾਜ ਜੀਓ ਮਹਾਰਾਜ ਜੀਓ ਮਹਾਰਾਜ ਜੀਓ ਮਹਾਰਾਜ ਦੇਗ ਤੇਗ ਫਤਿਹ ਫਤਿਹ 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 ਵਾਹਿਗੁਰੂ ਜੀ ਕੀ ਫਤਿਹ ਫਤਿਹ ਦੇਗ ਤੇਗ ਫਤਿਹ ਫਤਿਹ ਦੇਗ ਤੇਗ ਫਤਿਹ ਜਦਬਰ ਹਰ ਦਿਆਲਮ ਸਿੱਕਾ ਜਦਬਰ ਹਰ ਦਿਆਲਮ ਸੱਚੇ ਸਾਹਿਬ ਬਸ ਸਿੱਕਾ ਜਦਬਰ ਹਰ ਦਿਆਲਮ ਸਿੱਕਾ ਜਦਬਰ ਹਰ ਦਿਆਲਮ ਫਜ਼ਲ ਸਾਹਿਬ ਸਾਹਿਬ ਦੇਖ ਤੇਗ ਫਤਿਹ
वाहेगुरु जी की फतेह फतेह। वाहेगुरु जी की फतेह फतेह। तेग तेग फतेह फतेह। गोविंद सिंह खुद साहे शहंशाह। शहनशाह गोविंद सिंह खुद शाहे शहनशाह। तेग नानक वाहे वस्तु। हाँ गोविंद सिंह गोविंद सिंह खुद साहे शहंशाह। तेग नानक वाहे वस्तु। तेग नानक वाहे वस्तु। तेग नानक वाहे वस्तु। तेग नानक वाहे वस्तु। देव तेग फतेह फतेह। देव तेग फतेह फतेह। देव तेग फतेह फतेह। देव तेग फतेह फतेह। देव तेग देव तेग फतेह फतेह। देव तेग फतेह। वाहेगुरु जी की फतेह फतेह। वाहेगुरु जी की फतेह फतेह। वाहेगुरु जी की फतेह फतेह। वाहेगुरु जी की नुसरत वेद रंग जाप तेग। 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 नानक गुरु गोविंद सिंह।
नानक गुरु गोबिंद सिंह पूर्ण गुर अवतार जगमग ज्योत बराजरी अब चल नगर मजार देख देख फतेह नुसरत बेदरंग जपदे नानक गुरु गोबिंद सिंह श्री अकाल पुरख जी सहाय जी दरबार मैं तेरो दरबार सचखंड बसै मैं कारा लक्ष्मी खड़ी तुमरे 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 दरबारा लक्ष्मी खड़ी तुमरे दरबारा सर्व देवते सर्व देवते करी नमस्कार नमस्कार तिस ही को हमारी सगल प्रजाज ने आप सवारी नसी लक्ष्मी खड़ी तुम्हारे दरबार सर्व देवते करी नमस्कार लक्ष्मी खड़ी तुम्हारे दरबार लक्ष्मी खड़ी तुम्हारे खड़ी तुम्हारे दरबार सर्व देवते करी नमस्कार सर्व देवते करी नमस्कार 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 जी नमस्कार देख देख पते पते देख देख पते पते देख देख पते पते वाहेगुरु जी की पते पते वाहेगुरु जी की पते पते देख देख पते पते देख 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 पते पते पातशाह जी महाराज जिन्हां दी कृपा दा सदका अति सत्कार जो सचखंड वासी महापुरश बाबा पूर्ण सिंह साहब जी तिन्हां तों वरसाए होए श्रीमान संत बाबा महेंद्र सिंह जी जिन्हां ते अपार बख्शी धन गुरु रामदास वड्डी पातशाह जी गुरु गोबिंद सिंह महाराज जी दी ते बाजां वाले तों दरों घरों वरसाए होए चौदवें बुढ़े दल दे मुखी श्रोमणी सेवा रतन श्रोमणी पंथ रतन सिंह साहब जथेदार बाबा बलबीर सिंह साहब जी
जिन्हां दा इंग्लैंड दे विच सतगुरां ने अज मेल बनाया है सतपुरशां दे नाल, जिथे महापुरश आए ने उत्थे नाल धन गुरु गोबिंद सिंह महाराज जी, गुरु हरगोबिंद साहब जी, धन बाबा फतेह सिंह साहब जी, धन बाबा दीप सिंह साहब जी, धन बाबा अकाली फूला सिंह साहब जी, धन बाबा जस्सा सिंह रामगढ़िया साहब जी, बाजां वाले की कृपा द्वारा शस्त्र सतगुरां दे आए ने। आओ महाराज की कृपा दे नाल ए बाबा फतेह सिंह साहब जी दे चरणां दे विच अपना सीस झुकाइए ते सुरत वर्त नूं लै के फतेहगढ़ साहब की धरती ते जाइए। ये शब्द जिहड़ा है आपां सारे जणे रल के गायन करना है गुरु साहब की कृपा द्वारा। कृपा करियो, बख्शिश करियो। पहला आप जी ने हुक्म सत शरमण किया है, मेरे तो पहला बहुत चढ़ती कला दे नाल बहुत आनंदमय कीर्तन गायन पुरातन शैली दे नाल हो रहा सी। दरगाही अलाही तह बेकुंठ जाए कीर्तन तेरा, तू आपे शरदा लाएं दा। बड़ी आनंदा वाली बख्शिश हो रही सी। सचखंड वसै निरंकार कर कर वेखै नदर निहाल, सचखंड बनिया होया सतगुरु जी आप तख्तां ते सुभाए माने गुरु साहब जी कृपा कर। ख्याल पातशाही दसवीं आप गरीबन वाजा। राग कल्याण दे विचों ये बंदिश है, थोड़ा जिस नूं संकोच करके कीता है। कृपा करियो हे रब हे सस हे करुणा निध, मेरी आबे बेनती सुन लीजे। मेरी आबे बेनती सुन लीजे। और नमा हाँ तुम ते कसी चाहत हाँ चित मैं सोई की जय। सहस्रन आते ही रन पीतर सहसन आते ही रन पीत जूझ मरा तो सच पति जै। संत सहाय सदा जग माए कृपा कर श्याम यह भर दीजै। यह भर दीजै हाल मरीदां दा कहना हाल मरीदां दा कहना मित्र प्यारे नूं
हाल मरीदा दा कहना हाल मरीदा दा कहना जाने न पायो
यारने दा सानू सत्र चंगा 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 पाठ जड़े बिंग कसाइया का सैना यारने दा सानू सत्र चंगा पट खेड़िया दा रहना उठ गए सपा मलेश की कर पूरा पासा उठ गए सपा मलेश की कर कूड़ा पासा डंका बाजे फतेह का नेक लंकावता नेक लंकुए उत्ते सी महामरी अवतार संतन की रचिया करे दुष्टा करे शिकार मैं तेरे प्यारे हाल मुरी गाना कहना तेरे प्यारे
परम सत्कार योग जुगो जुग अटल धन धन साहिब सतगुरु श्री गुरु ग्रंथ साहिब जी महाराज की पावन पवित्र हजूरी अंदर बैठी गुरु रूप गुरु खालसा सात संगत जीओ सरबत माई भाई सारे अपनी रसना नु करो पवित्र प्यार नाल गज के आखो जी वाहिगुरु जी का खालसा वाहिगुरु जी की फतेह। साडे अज बहुत उच्चे भाग ने कि अज इस स्थान ते संत बाबा बलबीर सिंह जी जो कि चौदहवें जथेदार ने श्रोमणी पंथ अकाली बुढ़ा दल पंजवां तख्त दे, सो बड़ी खुशी हुई है कि अज महापुरश अज इस स्थान ते भी पहुंचे ने महाराज जी दे शास्त्र लैके। सो इन्हां नूं गुरु नानक निष्काम सेवक जथे दे मुख सेवादार अति सत्कारयोग भाई साहब भाई महेंद्र सिंह जी वल्लों इन्हां नूं अते इन्हां दे सारे ही जथे नूं जी आयां नूं आखदे हां। जिन्नियां भी संगतां दूरों नेड़ियों चल के आईयां ने सारयां नूं जी आयां नूं असीं आखदे हां। ते अज उचेचे तौर ते जो समागम रखे गए ने अकाली बाबा फूला सिंह जी जिन्हां दी 200 साला शहीदी शताब्दी पूरे भारत दे विच मनाई गई है, और इसे तरह बाबा जी जिथे इंग्लैंड जिथे अमरीका ते कनेडा दे विच मना के आए ने उसे तरह इंग्लैंड की धरती ते भी पहुंचे हुए ने। सो बहुत बहुत बाबा जी उन्हां दा धन्नवाद करदे हां। ते दास नूं खास करके उह समां याद आउंदा है क्योंकि महापुरश हमेशा वड्डियां तों लैके छोटियां तों लैके वड्डियां तक उस आनंदपुर साहिब जी दे धरती ते जिथे कि होला महोला हर साल मनाया करता है खालसा, उत्थे महापुरश हमेशा छोटियां तों लैके वड्डियां तक उत्थे संगतां नूं लिजांदे ने ताकि असीं संगतां दी सेवा कर सकीए। सो खुशी हुंदी है क्योंकि उत्थे भी जिस समय साडे निहंग सिंह महला कढ़दे ने बड़ी खुशी हुंदी है और बड़ी प्रसन्नता हुंदी है जदों सिंघां दी सेवा करन दा सुभाग समां मिलदा है। सो हुण भी जो बाबा जी उचेचे तौर ते पहली बार इंग्लैंड की धरती ते पहुंचे हुए ने बड़ी खुशी हुंदी है। सो आप जी का मैं बहुता समा नहीं लैणा क्योंकि साडे बहुत ही सत्कार जो पंथ दे महान विद्वान ज्ञानी भगवान सिंह जी जौल भी पहुंचे हुए ने, होर भी महान शख्सियतां भाई तरसेम सिंह जी मोरावाली जिन्हें भी दूरों चल के आए ने सबना नूं जी आयां नूं आखदे हां। सो हुण मैं बेनती करांगा साडे बहुत ही सत्कारयोग ज्ञानी भगवान सिंह जी जौल के वह अगली जिहड़ी सेवा है संभालण। एक वारी बाबा जी दी आया ते एक जकारे दे नाल इन्हां नूं जी आयां नूं आखना है। बोले सो निहाल सतगुरु जी दी पावन गोद विच सजे बैठे हो, बड़े अदब ते सत्कार नाल आप जी नूं गुरफतेह अर्ज कर रहे हैं। वाहिगुरु जी का खालसा वाहिगुरु जी की फतेह। सतगुरु ने थोड़े ते नदरे रहमत की जापती है, बख्शिश की जापती है। पंथ अकाली बुढ़ा दल दे चौदहवें जथेदार सत्कार जो बाबा बलबीर सिंह जी पंथ रतन सेवा रतन 96 करोड़ी संघ दे विचकार बैठे ने। मैं आप जी नूं बेनती छोटी जी करनी है, निष्काम सेवक जथे दा इह स्थान है, एक पंथ की रसी हुई आत्मा सचखंड वासी संत बाबा पूरन सिंह जी करीचो वाले उन्हां दा नां लैंदिआं मन विच शांति आउंदी है। उन्हां तों बाद भाई साहिब भाई नौरंग सिंह जी और अज साडी सिख कौम की सत्कारित हस्ती श्रीमान संत बाबा महेंद्र सिंह जी निष्काम सेवक जथे दे मौजूदा जथेदार मुख सेवादार। मैं एक बेनती करा, सचखंड श्री हरिमंदर साहब जो जाते हो ना, जो थोड़ी देर बाद उस सोने की सफाई की सेवा शुरू हो जाती है ना, संगत उत्थे पुछदी है कौन है जिन्हें सोने की भी चिंता है कि काला ना पै जाए, धन गुरु रामदास जी की आभा खत्म ना हो जाए, धन गुरु रामदास जी की आभा इसे तरह ही बनी रहे, ये चमक तम कित खत्म ना हो जाए, ये कौन इन्नी चिंता करता है। तो फिर जो ना आता ना निष्काम सेव जथे का सत्कारयोग बाबा महेंद्र सिंह जी जी आप मुहारे ही उन्होंने जी शख्सियत है साढ़े सन्मुख आ जाती है। मैं बेनती करा आनंदपुर साहब की गल भाई साहब हमने करके गए ने, बड़ी पवित्र धरती है। एक दिन मैं ना भाई साहब भाई इंद्रजीत सिंह जी मैं मिल गया उतों के थोड़े सेवादार, मैं उन्होंने पूछ रहा सी आनंदपुर साहब भाई बहुत बड़े प्रोजेक्ट शुरू किए ने
ਤੇ ਮੈਨੂੰ ਪਤਾ ਕੀ ਕਹਿਣ ਲੱਗੇ, ਕਹਿੰਦੇ ਬਾਬਾ ਜੀ ਦਾ ਸੁਪਨਾ ਹੈ ਸ਼੍ਰੀਮਨ ਸੰਤ ਬਾਬਾ ਮਹਿੰਦਰ ਸਿੰਘ ਜੀ ਹੋਰਾਂ ਦਾ ਕਿ ਆਨੰਦਪੁਰ ਸਾਹਿਬ ਅਜਿਹਾ ਅਜੂਬਾ ਬਣਨਾ ਚਾਹੀਦਾ ਹੈ, ਖਾਲਸੇ ਦੀ ਸਿਰਜਣਾ ਦੀ ਧਰਤੀ ਹੈ ਜਿੱਥੇ ਸਾਡੀ ਕੌਮ ਦਾ ਜਨਮ ਹੋਇਆ, ਇੰਨਾ ਸੋਹਣਾ ਹੋਣਾ ਚਾਹੀਦਾ ਭਾਵੇਂ 100 ਕਰੋੜ ਲੱਗੇ ਭਾਵੇਂ 200 ਕਰੋੜ ਲੱਗੇ, ਪਰ ਉਹ ਅਜਿਹੀ ਹਸਤੀ ਇੱਦਾਂ ਦਾ ਹੋਣਾ ਚਾਹੀਦਾ ਸਥਾਨ ਕਿ ਜੰਗਲ ਜਦੋਂ ਦੂਜੀਆਂ ਕੌਮਾਂ ਵੇਖਣ ਆਉਣ ਨਾ ਉਹ ਅਸ਼ ਅਸ਼ ਕਰ ਉੱਠਣ ਕਿ ਸੱਚਮੁੱਚ ਹੀ ਉਹ ਸਥਾਨ ਉਹ ਜਿਹਾ ਬਣ ਰਿਹਾ ਜੋ ਜਿਹਾ ਕਹਿੰਦੇ ਆ ਨਾ ਆਪਾਂ ਉਹ ਜਿਹਾ ਬਣ ਰਿਹਾ ਤੇ ਬੜੀ ਜ਼ੋਰ ਸ਼ੋਰ ਦੇ ਨਾਲ ਕਾਰਜ ਸ਼ੁਰੂ ਹੋਏ ਨੇ। ਤੇ ਕਿੱਥੋਂ ਸ਼ੁਰੂ ਕੀਤੇ ਨੇ? ਪਹਿਲੇ ਉਹਨਾਂ ਦਾ ਐਡਮਿਨਿਸਟ੍ਰੇਟਰ ਜਿੱਥੋਂ ਚੱਲਦੀ ਐਡਮਿਨਿਸਟ੍ਰੇਸ਼ਨ ਨਾ ਉਹ ਆਫਿਸ ਬਣਨੇ ਸ਼ੁਰੂ ਹੋਏ ਨੇ, ਤੇ ਉਸ ਤੋਂ ਬਾਅਦ ਤਖ਼ਤ ਸਾਹਿਬ ਦੀ ਇਮਾਰਤ ਤੇ ਉਹਦਾ ਆਲਾ ਦੁਆਲਾ ਜਿਹੜੇ ਨਾ ਮੇਰੇ ਵਰਗੇ ਬਜ਼ੁਰਗ ਹੋ ਗਏ ਨੇ ਚਿੱਟੀਆਂ ਦਾੜੀਆਂ ਵਾਲੇ ਉਹਨਾਂ ਲਈ ਲਿਫਟਾਂ ਵੀ ਬਣਨਗੀਆਂ ਕਿਉਂਕਿ ਉੱਚੇ ਸਥਾਨ ਤੇ ਆ ਨਾ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ, ਉੱਥੇ ਸਾਡੇ ਧੀਆਂ ਭੈਣਾਂ ਬਜ਼ੁਰਗ ਆਰਾਮ ਦੇ ਨਾਲ ਉੱਥੇ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਦੇ ਦਰਸ਼ਨ ਕਰ ਸਕਣਗੇ। ਤੇ ਕਈ 1000 ਕਰੋੜ ਤੱਕ ਵੀ ਜੇ ਲੱਗ ਜਾਂਦਾ ਨਾ ਤੇ ਮਹਾਂਪੁਰਸ਼ਾਂ ਨੇ ਜ਼ਿੰਮੇਵਾਰੀ ਲਈ, ਮੇਰਾ ਘਰ ਨਹੀਂ ਹੈ ਕਹਿੰਦੇ ਸਾਹਿਬ ਕਮਾਲ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦਾ ਘਰ ਬਣਨਾ। 200 ਸਾਲਾਂ ਸ਼ਹੀਦੀ ਸ਼ਤਾਬਦੀ ਅਕਾਲੀ ਬਾਬਾ ਫੂਲਾ ਸਿੰਘ ਜੀ ਦੀ ਇਹ 23 ਵਿੱਚ ਹੁਣ ਲੰਘ ਰਹੇ ਆ, ਦਿਨ ਲੰਘ ਰਹੇ, ਬੜਾ ਉਹ ਹੀ ਆ ਰਿਹਾ। ਸ਼੍ਰੀਮਤ ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਵਾਲਿਆਂ ਦਾ ਇੱਕ ਸੁਪਨਾ ਸੀ ਆਪਣੇ ਜਰਨੈਲਾਂ ਨੂੰ ਯਾਦ ਕਰਨਾ ਜਿਹੜੇ ਬੁੱਢਾ ਦਲ ਦੇ ਮੁਖੀ ਸਨ। ਤੁਸੀਂ ਮਹਾਂਪੁਰਸ਼ਾਂ ਨੂੰ ਯਾਦ ਕਰਦੇ ਹੋ, ਜਰਨੈਲ ਜਿਨ੍ਹਾਂ ਦੀ ਬਦੌਲਤ ਆਪਾਂ ਬੈਠੇ ਹਾਂ, ਜਿਨ੍ਹਾਂ ਦੀ ਬਦੌਲਤ ਸਾਡੇ ਦਸਤਾਰਾਂ ਸਾਜ ਰਹੀਆਂ, ਉਹ ਜਰਨੈਲਾਂ ਦੀ ਬਦੌਲਤ ਬੈਠੇ ਆ ਨਾ। ਜੇ ਜਰਨੈਲ ਨਾ ਹੁੰਦੇ ਤੇ ਕਿੱਥੋਂ ਸਤਾੜੀਆਂ ਦੂਜੇ ਦੇਸ਼ਾਂ ਵਿੱਚ ਦਸਤਾਰਾਂ ਨੇ ਉੱਚੀਆਂ ਹੋਣਾ ਸੀ। 23 ਵਿੱਚ ਉਹ ਸਰੀਰ ਛੱਡਦੇ ਨੇ ਤੇ 1839 ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, 16 ਸਾਲ ਬਾਅਦ ਵਿੱਚ ਮਹਾਰਾਜਾ ਰਣਜੀਤ ਸਿੰਘ ਗਿਆ। ਤੁਸੀਂ ਹੈਰਾਨ ਹੋ ਜਾਓਗੇ ਉਸ ਬ੍ਰਹਮ ਗਿਆਨੀ ਅਕਾਲੀ ਬਾਬਾ ਫੂਲਾ ਸਿੰਘ, ਉਸ ਮਹਾਨ ਸ਼ਹੀਦ ਅੱਗੇ ਮੇਰਾ ਸੀਸ ਝੁਕਦਾ। 16 ਵਿੱਚ ਸਾਡੇ ਡਾਊਨਫਾਲ ਆਇਆ, 39 ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੁੰਦੀ ਹੈ ਇਹਨਾਂ ਦੀ ਸ਼ਹੀਦੀ ਤੋਂ ਬਾਅਦ। 16 ਸਾਲਾਂ ਵਿੱਚ ਅਸੀਂ ਉਤਾਹ ਨਹੀਂ ਜਾ ਸਕੇ ਕਿਉਂਕਿ ਇੱਕ ਮਹਾਨ ਹਸਤੀ ਦਾ ਵਿਛੋੜਾ ਹੋ ਗਿਆ 16 ਸਾਲ ਪਹਿਲਾਂ 1823 ਵਿੱਚ। ਜੇ ਉਹ 16 ਸਾਲ ਦਾ ਅਰਸਾ ਵੇਖੋ, ਪਹਿਲਾਂ ਵੇਖੋਗੇ ਨਾ, ਅੱਜ ਸੋਨੇ ਦੀ ਸੇਵਾ ਦੀ ਮੈਂ ਗੱਲ ਕੀਤੀ ਹੈ ਨਾ, ਇੱਕ ਦਿਨ ਦੀ ਘਟਨਾ ਮੈਂ ਇੱਕੋ ਸੁਣਾ ਕੇ ਤੁਹਾਡੇ ਕੋਲ ਖਿਮਾ ਮੰਗ ਲੈਣੀ ਹੈ ਕਿਉਂਕਿ ਬਾਬਾ ਬਲਵੀਰ ਸਿੰਘ ਹੋਰਾਂ ਤੇ ਸਤਿਗੁਰੂ ਨੇ ਬੜੀ ਨਦਰੇ ਰਹਿਮਤ ਕੀਤੀ ਹੈ। 5 ਤਖ਼ਤਾਂ ਤੇ ਜਾ ਕੇ ਸ਼ਤਾਬਦੀ ਮਨਾਉਣੀ, ਅਮੈਰੀਕਾ ਚ ਜਾਣਾ, ਕੈਨੇਡਾ ਚ ਜਾਣਾ, ਅਕਾਲੀ ਬਾਬਾ ਫੂਲਾ ਸਿੰਘ ਨੂੰ ਯਾਦ ਕਰਨਾ। ਅਕਾਲੀ ਬਾਬਾ ਫੂਲਾ ਸਿੰਘ ਨੇ ਸ਼ੇਰੇ ਪੰਜਾਬ ਨੂੰ ਅਜਿਹੀ ਥਾਪੀ ਵੀ ਦਿੱਤੀ ਸੀ ਤੇ ਤਾੜਨਾ ਵੀ ਕੀਤੀ ਸੀ। ਤਾੜਨਾ ਕਰਨੀ ਬੜੀ ਔਖੀ ਅੱਜ ਕਿਸੇ ਨੂੰ, ਘਰ ਦੇ ਬੱਚੇ ਨੂੰ ਤੁਸੀਂ ਤਾੜਨਾ ਨਹੀਂ ਕਰ ਸਕਦੇ, ਪਰ ਅਜਿਹੀ ਤਾੜਨਾ ਕੀਤੀ ਸੀ। ਇੱਕ ਦਿਨ ਸ਼ੇਰੇ ਪੰਜਾਬ ਦਾ ਸੁਨੇਹਾ ਆਇਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਮੈਂ ਦਰਸ਼ਨ ਕਰਨ ਆਉਣੇ ਨੇ, ਤੇ ਉਦੋਂ ਉੱਥੋਂ ਦੇ ਸਿੰਘ ਸਾਹਿਬ ਪਤਾ ਕੌਣ ਸਨ? ਸਿੰਘ ਸਾਹਿਬ ਗਿਆਨੀ ਸੰਤ ਸਿੰਘ ਜੀ, ਜਿਹੜੀ ਸੋਨੇ ਦੀ ਸੇਵਾ ਵੀ ਨਿਭਾ ਰਹੇ ਸਨ। ਕਦੇ ਜਾਓਗੇ ਨਾ ਜਿਹੜਾ ਨੌਰਥ ਵਾਲਾ ਦਰਵਾਜ਼ਾ ਨਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ, ਉਹਦੇ ਉੱਪਰ ਗਿਆਨੀ ਸੰਤ ਸਿੰਘ ਦਾ ਨਾਂ ਹੈੱਡ ਗ੍ਰੰਥੀ ਦਾ ਲਿਖਿਆ ਆ। ਕਿਸੇ ਗੁਰਦੁਆਰੇ 'ਚ ਹੈੱਡ ਗ੍ਰੰਥੀ ਦਾ ਨਾਂ ਤੁਸੀਂ ਪੜ੍ਹੋਗੇ? ਕਮੇਟੀਆਂ ਦੇ ਪੜ੍ਹੋਗੇ, ਕਦੇ ਨਹੀਂ ਪੜ੍ਹ ਸਕੋਗੇ। ਉਹਨਾਂ ਦਾ ਨਾਂ ਲਿਖਿਆ ਕਿ ਉਹਨਾਂ ਦੇ ਹੱਥੀਂ ਸੇਵਾ ਹੋਈ ਸੀ, ਔਰ 3 ਥਾਵਾਂ 'ਤੇ ਨਾਂ ਅੱਜ ਤੱਕ ਉਹਨਾਂ ਦਾ ਉਸੇ ਤਰ੍ਹਾਂ ਹੀ ਦਰਜ ਹੈ। ਸੋਨੇ ਦੀ ਸੇਵਾ ਉਹਨਾਂ ਨੇ ਕਰਵਾਈ। ਸ਼ੇਰੇ ਪੰਜਾਬ ਨੇ ਸੁਨੇਹਾ ਭੇਜਿਆ ਕਿ ਮੈਂ ਤੁਹਾਡੇ ਨਾਲ ਇੱਕ ਮੀਟਿੰਗ ਕਰਨੀ ਹੈ, ਤੁਹਾਡੇ ਦਰਸ਼ਨ ਕਰਨੇ ਨੇ। ਦੇਖੋ, ਸਰਕਾਰ ਦਾ ਸੁਨੇਹਾ ਇੱਕ ਬੰਦਾ ਨਹੀਂ ਆਉਂਦਾ, ਅਹਿਲਕਾਰ ਆਉਂਦੇ ਨੇ ਸੁਨੇਹਾ ਦੇਣ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ। ਜਦੋਂ ਸੁਨੇਹਾ ਆ ਗਿਆ ਨਾ ਗਿਆਨੀ ਸੰਤ ਸਿੰਘ ਜੀ ਹੋਰਾਂ ਨੂੰ, ਤੇ ਉਹਨਾਂ ਨੇ ਪਤਾ ਕੀ ਜਵਾਬ ਦਿੱਤਾ? ਕੱਲ੍ਹ ਮੇਰੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਕਥਾ ਹੈ, ਮੈਂ ਕੱਲ੍ਹ ਨਹੀਂ ਤੁਹਾਨੂੰ ਮਿਲ ਸਕਾਂਗਾ ਸ਼ੇਰੇ ਪੰਜਾਬ ਨੂੰ। ਕੋਈ ਕਹਿ ਸਕਦਾ ਇੱਥੋਂ ਤੁਹਾਡੀ ਰਾਣੀ ਦਾ ਸੁਨੇਹਾ ਆਵੇ ਜਾਂ ਮੌਜੂਦਾ ਰਾਜੇ ਦਾ ਸੁਨੇਹਾ ਆਵੇ ਕਿ ਮੈਂ ਮਿਲਣ ਆਉਣਾ, ਤੇ ਤੁਸੀਂ ਕਹੋ ਮੈਂ ਨਹੀਂ ਮਿਲ ਸਕਦਾ? ਬੜੀ ਔਖੀ ਗੱਲ ਹੁੰਦੀ ਹੈ। ਪਰ ਕੋਈ ਬਾਬਾ ਮਹਿੰਦਰ ਸਿੰਘ ਹੋਰਾਂ ਵਰਗੀ ਰਸੀ ਹੋਈ ਆਤਮਾ ਹੋਵੇ, ਕੋਈ ਰੂਹ ਹੋਵੇ, ਅਕਾਲੀ ਬਾਬਾ ਫੂਲਾ ਸਿੰਘ ਨੇ ਇੱਦਾਂ ਦੀ ਤਾੜਨਾ ਕੀਤੀ ਹੋਈ ਸੀ, ਗਿਆਨੀ ਸੰਤ ਸਿੰਘ ਹੋਰਾਂ ਨੇ ਸੁਨੇਹਾ ਭੇਜਿਆ ਮੈਂ ਸਵੇਰੇ ਕਥਾ ਕਰਨੀ ਹੈ, ਮੈਂ ਕੱਲ੍ਹ ਨਹੀਂ ਮਿਲ ਸਕਾਂਗਾ। ਸ਼ੇਰੇ ਪੰਜਾਬ ਨੂੰ ਜਦੋਂ ਅਹਿਲਕਾਰਾਂ ਨੇ ਸੁਨੇਹਾ ਦਿੱਤਾ ਤੇ ਸ਼ੇਰੇ ਪੰਜਾਬ ਨੇ ਸਿਰ ਝੁਕਾ ਲਿਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਕਹਿੰਦਾ ਮੈਂ ਬੜਾ ਖੁਸ਼ਕਿਸਮਤ ਹਾਂ, ਜੇ ਮੀਟਿੰਗ ਨਹੀਂ ਹੋਏਗੀ ਤਾਂ ਉਹਨਾਂ ਦੀ ਕਥਾ ਤੇ ਸਰਵਣ ਕਰਾਂਗੇ। ਜਿਹਨਾਂ ਦੇ ਹੱਥੀਂ ਸੋਨੇ ਦੀ ਸੇਵਾ ਕਰਵਾ ਰਿਹਾ, ਜਿਹਨਾਂ ਦੇ ਹੱਥੀਂ ਸੋਨੇ ਦੀ ਸੇਵਾ ਚੱਲ ਰਹੀ ਹੈ, ਤੇ ਪਿੱਛੇ ਕੌਣ ਸਨ? ਅਕਾਲੀ ਬਾਬਾ ਫੂਲਾ ਸਿੰਘ, ਏਡੀ ਵੱਡੀ ਹਸਤੀ। ਜਦੋਂ ਉਹਨਾਂ ਇਹ ਗੱਲ ਚੱਲੀ, ਸ਼ੇਰੇ ਪੰਜਾਬ ਨੇ ਪ੍ਰਕਰਮਾ ਵਿੱਚ ਬੈਠ ਕੇ, ਕਿਉਂ ਕਹਿਲ ਕਰਦੇ 100-100 ਬੰਦਾ ਸੇਵਾਦਾਰ ਨਾਲ ਹੁੰਦਾ, ਰਾਜੇ ਮਹਾਰਾਜੇ ਨੇ ਆਉਣਾ ਤੇ ਇੱਕ ਬੰਦਾ ਤੇ ਆਉਂਦਾ ਹੀ ਨੀਗਾ, ਤੇ ਪ੍ਰਕਰਮਾ ਵਿੱਚ ਬੈਠ ਕੇ ਕਥਾ ਸੁਣੀ। ਜਦੋਂ ਕਥਾ ਖਤਮ ਹੋਈ ਨਾ ਸਤਿਕਾਰਯੋਗ ਗਿਆਨੀ ਸੰਤ ਸਿੰਘ ਜੀ ਹੋਰਾਂ ਦੀ,
वह प्रकरवा चल पाए उन्होंने नाल दो चार सेवादार ने जदों वह जाते हैं ना घंटा घर के पास जो मत्था टेकने लिए एंटर होंगे हो तो शेरे पंजाब का काफिला उन्होंने पिछे तुर पिया जो फतेह सांझी हुई कित्थे फतेह सांझी हुई घंटा घर तो बाहर जाके फतेह सांझी हुई शेरे पंजाब की ज्ञानी संत सिंह की देखो अकाली फूला सिंह की ताकत जदों दोनों की फतेह सांझी हुई तो ज्ञानी संत सिंह जी ने कहा महाराजा साहब तुसी आए हो धन गुरु रामदास के दर्शन करन एक मैं बेनती करन लगा मैं थानू समा नहीं दे सकिया मैनू क्षमा करो तो महाराजा साहब पता की कहिंदे ज्ञानी संत सिंह मेरी हदूद हुण खत्म हो गई मेरी ताकत धन गुरु रामदास के इस दर से चल रही सी मेरा हुक्म मैं क्योंकि हेड ग्रंथी हाँ तो बाकी देश हुण तुहाडा आ हुण मैं तुहाडे पिछे चलांगा तुसी मेरे अगे चलोगे शेरे पंजाब नूं आख्या शेरे पंजाब नूं आख्या मैं हुण तुहाडे पिछे चलांगा तो मैं किने कहा हैड ग्रंथी ने हुण तुहाडे पिछे चलांगा क्योंकि हुण तुहाडा राज शुरू हो गया उत्थे मेरा राज सी उत्थे मैं अगे सी तुसी मेरे पिछे सी यह हुंदियां साडियां धार्मिक हस्तियां कदे वेख्यो सत्कारयोग श्रीमान संत बाबा महिंद्र सिंह जी दा हले भी नहीं सत्कार है पंथ अकाली बुढ़ा दल जिथे भी जाता श्रोमणी कमेटी तो अगे हुंदा क्योंकि यह 100 साल 18वीं सेंचुरी पढ़ लोगे बुढ़ा दल अगे ही रहा पंथ इन्हां दे कोल ही रहा सारा जिन्हें जथेदार आए 10 जथेदार श्री अकाल तख्त साहब के जथेदार रहे और 14वें जथेदार ने और जो गोरा गया गोरे ने कहा कि निष्काम सेवादार है ते हथी पै जाते हैं ये तो लड़ते ने 25,000-30,000 सेना इन्हों की हर वेले नाल रही है तो की करांगे गोरे ने सब तो पहला जे दवाया तो निहंग सिंह नूं दवाया साडा जिहड़ा पहरावा ना तुसीं चिट्टियां दस्तारां भी वेख रहे हो मेरे वर्गियां भी वेख रहे हो नोक वालियां भी वेख रहे हो तो 18वीं सेंचुरी साडा पहरावा आ बाबा बलवीर सिंह होरां वाला सी सारी कौम दा तुहाडे पुरखियां दा तुहाडे बजुर्गों का क्योंकि आपां 70 साल जंगल विच रहे कित्थे रहे हुकूमत ने सानू जंगल वल झक तक दिता ना उत्थे लाइट ना साउंड कुछ भी नहीं सी जंगल च की हुंदा धीआं भैणियां घोड़ा दीआं पिट्ठां ते साडे नाल तुसीं भी साडे नाल रहियां सतगुरु श्री गुरु ग्रंथ साहिब जी दे सरूप साडे नाल रहे ते ओह सी साडा विलखण इतिहास है मैं बड़े अदब दे नाल श्रीमान संत बाबा महिंद्र सिंह जी नूं इस गल की बधाई दिंदा कि तुसीं ओह जिहड़े पावन शास्त्र ने 18वीं सदी दे ना गुरु साहिबां दे ते साडे जरनैलां दे बाबा जी इंग्लैंड अमरीका तो लैके क्योंकि उत्थे संगत गई अमेरिका ते कनेडा ते बेनती की संगत यूके ने तुसी इत्थे भी शास्त्र लैके आओ असी सारे टिकटां लैके इंडिया नहीं जा सकते सानू दर्शन करवा दिओ साडे पुरखियां दे इतिहास ये शास्त्र ने पावन शास्त्र तुहाडे पुरखियां दे तुहाडे बजुर्गां दे तुहाडी हैरीटेज है तुहाडी विरासत है जिन्हां दे तुसी दर्शन करने ने बड़े आदर दे नाल मैं आप जी नाल फतेह सांझी करदा बहुता समां नहीं सी मैं इक्को घटना तुहानू सरवण करवा सकिया सतगुरु की बड़ी नदर रहमत बख्शिश है मैं चाहुंदा हां कि श्री आनंदपुर साहब सचमुच अजूबा बन जाए जिथे खालसे का जन्म होया जिथे सचखंड श्री हरिमंदर साहब की सेवा महापुरश करवाउंदे ने पंजां तख्तां की सेवा की एक दी नहीं की मेरा तो सिर झुक जांदा इस हस्ती अगे कि सतगुरु ने किन्ना संगत ने इन्हां नूं प्यार दिता इन्हां कोल संगत यह प्यार लैके कार्ज करवा रही है फतेह अर्ज कर रहे हैं जी बड़े अदब ते सत्कार नाल महापुरशां नूं बेनती करांगा सत्कार जो बाबा बलवीर सिंह जी जिवें मैनूं हुक्म करनगे श्रीमान जथेदार सिंह साहब पंथ रतन सेवा दर्तन बाबा बलबीर सिंह जी 96 करोड़ी जिन्हां ते पंजवां तख्त जिन्हां ते बड़ी नदरे रहमत बख्शिश है मैं नहीं वेख्या क्योंकि हर समय अगे रहिंदे ने पंथ दे और इन्नी निम्रता इन्नी निर्माणता किसी विरले विच ही है ते जदों कि श्रीमान संत बाबा महिंद्र सिंह जी हुराना मैं गलवकड़ी विच दोनों वेखदा ते मैनूं जापदा कि सारी निम्रता लैके बुढ़ा कित्थे बुढ़ा दल दे मुखी जिहड़े मेरे शास्त्रां दे नाल हमेशा लैस रहिंदे ने ते जदों इह दोनों हस्तियां मिलदियां ने उह दिन भी वेखण वाला ही हुंदा सो गुरु कृपा करे जदों श्री आनंदपुर साहिब मिलदे ने एक जयकारा बुलाओ 5 जयकारे बुलावांगा पता लगेगा निष्काम सेवक जथे दे मुख सेवादार की हाजरी विच ते सतगुरु की गोद विच असी किसे हस्ती नूं प्यार दे रहे हां बोले सो निहाल गज गज गारे जावे निहाल हो जावे शहीदां सिंघां दे चरणां नूं भावे
ਸਤ ਸ੍ਰੀ ਅਕਾਲ ਗੁਰਵਰ ਅਕਾਲ ਚਿੱਟਿਆਂ ਬਾਜਾਂ ਵਾਲਿਓ ਸਤਿਗੁਰੋ ਰੱਖ ਲਿਓ ਬਿਰਦ ਬਾਣੀ ਦੀ ਲਾਜ ਚਿੱਤੋ ਗੁਪਤੋ ਸ਼ਹੀਦੋ ਸਿੰਘੋ ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕਾ ਸਤ ਸ੍ਰੀ ਅਕਾਲ ਗੁਰਮੁਖ ਪਿਆਰਿਓ ਬੜੇ ਪ੍ਰੇਮ ਦੇ ਨਾਲ ਸਜੇ ਬੈਠੇ ਹੋ ਸ਼੍ਰੋਮਣੀ ਸੇਵਾ ਰਤਨ ਸ਼੍ਰੋਮਣੀ ਪੰਥ ਰਤਨ ਜੀ ਬਾਬਾ ਜੀ ਬਾਬਾ ਬਲਵੀਰ ਸਿੰਘ ਸਾਹਿਬ ਜੀ ਉੱਥੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਮਹਿੰਦਰ ਸਿੰਘ ਸਾਹਿਬ ਨਿਮਰਤਾ ਸੇਧਕ ਸੱਚਾਈ ਸਹਿਣਸ਼ੀਲਤਾ ਉਹਦਾ ਸਿਖਰ ਇਹ ਰਹਿਮਤਾਂ ਨੇ ਇਹ ਬਰਕਤਾਂ ਨੇ ਗੁਰੂ ਗ੍ਰੰਥ ਪੰਥ ਦੀ ਹਾਜ਼ਰੀ ਗੁਰਮੁਖ ਪਿਆਰਿਓ ਜਿੱਥੇ ਬਾਬਾ ਜੀ ਭਾਈ ਸਾਹਿਬ ਜੀ ਬੇਅੰਤ ਸੇਵਾਵਾਂ ਜਿੱਥੇ ਮਰਜ਼ੀ ਜਾਓ ਪਟਨਾ ਸਾਹਿਬ ਮਹਾਰਾਜ ਸਾਰੇ ਅਸਥਾਨਾਂ 'ਤੇ ਮਾਰੇ ਵੱਡੀਆਂ ਸੇਵਾਵਾਂ ਲੈ ਰਿਹਾ ਔਰ ਜੌਲ ਸਾਹਿਬ ਬਚਨ ਕਰ ਰਹੇ ਸੀ ਜਿੱਥੋਂ ਸਾਡਾ ਮੋਢੇ ਮੂਲ ਮੰਤਰ ਉਹ ਅਸਥਾਨ ਬਾਬਾ ਜੀ ਅਤੇ ਪਿਆਰੇ ਬਾਬਾ ਲਾਭ ਸਿੰਘ ਸਾਹਿਬ ਜੀ ਸਰੀਰ ਕਰਕੇ ਚਲੇ ਗਏ ਸਾਡੇ ਕੋਲੋਂ ਇਹਨਾਂ ਉਹ ਆਰੰਭਤਾ ਕੀਤੀ ਹੋਈ ਆ ਬਾਬਾ ਜੀ ਬਾਬਾ ਬਲਵੀਰ ਸਿੰਘ ਸਾਹਿਬ ਜਿੰਨੀਆਂ ਜੰਗੀ ਛਾਉਣੀਆਂ 350 ਛਾਉਣੀ ਪੰਜਾਬ 'ਚ 200 ਬਾਹਰ ਉੱਤੋਂ ਅਮਰੀਕਾ ਵਿੱਚ ਵੀ ਬਾਬਾ ਜੀ ਹੁਣੇ ਛਾਉਣੀ ਸਥਾਪਿਤ ਕਰਕੇ ਆਏ ਆ ਉਹ ਵੀ ਜਥੇਦਾਰ ਜੀ ਨਾਲ ਨੇ ਆਓ ਮੈਂ ਸਿਰਫ ਜਕਾਰੀ ਗਜਾਵਾਂ ਬਾਬਾ ਜੀ ਬਚਨ ਕਰਨਗੇ ਨਾਲ ਨਾਲ ਆਪਾਂ ਮਹਾਰਾਜ ਦੇ ਮਹਾਰਾਜ ਆਪ ਆਏ ਆ ਮਹਾਰਾਜ ਕਹਿੰਦੇ ਸ਼ਸਤਰ ਬਸਤਰ ਮਹਾਰਾਜ ਕਹਿੰਦੇ ਬਾਣੀ ਬਾਣਾ ਬਾਣ ਮਹਾਰਾਜ ਕਹਿੰਦੇ ਸ਼ਬਦ ਗੁਰ ਪੀਰਾ ਬਾਣੀ ਵੀ ਪੀ ਰਿਹਾ ਤੇ ਇੱਦਾਂ ਹੀ ਮਹਾਰਾਜ ਕਹਿੰਦੇ ਸ਼ਸਤਰ ਵੀ ਪੀ ਰਿਹਾ ਇਹ ਵੀ ਬਹੁਤ ਵੱਡੇ ਨੇ ਇਹਨਾਂ ਦੀ ਰਹਿਮਤ ਜਦੋਂ ਸ਼ੋਅ ਪ੍ਰਾਪਤ ਹੁੰਦੀ ਨਾ ਝਰਨਾਟਾਂ ਛਿੜ ਜਾਂਦੀਆਂ ਆਓ ਸ਼੍ਰੋਮਣੀ ਸੇਵਾ ਰਤਨ ਸ਼੍ਰੋਮਣੀ ਪੰਥ ਰਤਨ ਸਿੰਘ ਸਾਹਿਬ ਜੀ ਮੈਂ ਦੱਸਾਂ ਹਾਂਗਕਾਂਗ ਤੋਂ ਵੀਰ ਆਏ ਆ ਉਹ ਵਿਛੇ ਚੇਤੇ ਸ਼ਸਤਰਾਂ ਦੇ ਦਰਸ਼ਨ ਕਰਨ ਆਏ ਏਦਾਂ ਹੀ ਸਾਊਥਾਲ ਹੋਰ ਵੀ ਜਗ੍ਹਾ ਤੋਂ ਜਿੰਨੀਆਂ ਸੰਗਤਾਂ ਸਾਰਿਆਂ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ ਮਹਾਰਾਜ ਕਿਰਪਾ ਕਰੇ ਸਭ ਦੀਆਂ ਸ਼ੁਭ ਭਾਵਨਾ ਪੂਰੀਆਂ ਹੋਣ ਸਾਧ ਸੰਗਤ ਜੀ ਆਓ ਆਓ ਬੜੇ ਪ੍ਰੇਮ ਅਦਬ ਸਤਿਕਾਰ ਦੇ ਨਾਲ 14ਵੇਂ ਜਥੇਦਾਰ ਸਾਹਿਬ 14 ਪਹਿਲੇ ਬਾਬਾ ਵਿਨੋਦ ਸਿੰਘ ਜੀ ਦੂਜੇ ਦੀਵਾਨ ਦਰਬਾਰਾ ਸਿੰਘ ਜੀ ਤੀਜੇ ਨਵਾਬ ਕਪੂਰ ਸਿੰਘ ਜੀ ਚੌਥੇ ਬਾਬਾ ਜੱਸਾ ਸਿੰਘ ਜੀ ਆਲੂਵਾਲੀਆ ਪੰਜਵੇਂ ਬਾਬਾ ਨੈਣਾ ਸਿੰਘ ਜੀ ਛੇਵੇਂ ਅਕਾਲੀ ਬਾਬਾ ਫੂਲਾ ਸਿੰਘ ਸਾਹਿਬ ਹੁਣ 14ਵੇਂ ਮਹਾਂਪੁਰਖ ਨੇ ਆਓ ਉਹ ਆਪ ਜੀ ਦੇ ਰੂਬਰੂ ਹੋ ਰਹੇ ਆ ਗੱਜ ਗੱਜ ਗਾਏ ਜਾਵੇ ਨਿਹਾਲ ਹੋ ਜਾਵੇ ਅਕਾਲੀ ਬਾਬਾ ਫੂਲਾ ਸਿੰਘ ਜੀ ਦੇ ਮਨ ਨੂੰ ਭਾਵੇ ਸਤਿ ਸ੍ਰੀ ਅਕਾਲ ਗੁਰਮਰ ਅਕਾਲ ਤੇਗ ਤੇਗ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੀਆਂ ਸਮੂਹ ਗੁਰੂ ਨਾਨਕ ਨਾਮ ਦੇਵਾ ਸੰਗਤਾਂ ਸਾਡੇ ਜਿੱਥੇ ਮਹਾਨ ਮਹਾਂਪੁਰਖ ਸੇਵਾ ਦੇ ਪੁੰਜ ਸੰਤ ਬਾਬਾ ਮਹਿੰਦਰ ਸਿੰਘ ਜੀ ਉੱਥੇ ਹੀ UK ਦੀਆਂ ਅਤੇ ਗੁਰਦੁਆਰਾ ਨਿਸ਼ਕਾਮ ਸੇਵਕ ਜਿਹੜਾ ਹੈ ਬਰਮਿੰਘਮ ਦੇ ਵਿੱਚ ਉਸ ਅਸਥਾਨ 'ਤੇ ਬੈਠੀਆਂ ਸਮੂਹ ਗੁਰੂ ਨਾਨਕ ਨਾਮ ਦੇਵਾ ਸੰਗਤਾਂ ਉੱਥੇ ਹੀ ਮੇਰੇ ਤੋਂ ਪਹਿਲਾਂ ਸਟੇਜ 'ਤੇ ਬੋਲ ਕੇ ਗਏ ਪੰਥ ਦੇ ਮਹਾਨ ਵਿਦਵਾਨ ਭਗਵਾਨ ਸਿੰਘ ਜੀ ਜੌਹਰ ਅਤੇ ਬਾਬਾ ਤਰਸੇਮ ਸਿੰਘ ਜੀ ਮੋਰਾਂ ਵਾਲੀ ਜੀ ਅਤੇ ਸਾਡੇ ਬਹੁਤ ਹੀ ਪਿਆਰ ਵਾਲੇ ਬਾਬਾ ਹਰਜੀਤ ਸਿੰਘ ਜੀ ਅਤੇ ਨਾਲ ਹੀ ਰਣਜੀਤ ਸਿੰਘ ਜੀ ਰਾਣਾ ਜੀ ਕੀਰਤ ਰਾਜ ਸਿੰਘ ਜੀ ਅਤੇ ਗੁਰੂ ਦੇ ਵਜ਼ੀਰ ਜਿਹੜੇ ਮਹਾਂਪੁਰਖ ਬੈਠੇ ਨੇ ਹਜ਼ੂਰੀ ਦੇ ਵਿੱਚ ਚੌਰ ਸਾਹਿਬ ਦੀ ਸੇਵਾ ਨਿਭਾ ਰਹੇ ਨੇ ਸਾਰੀਆਂ ਹੀ ਜਿੰਨਾ ਵੀ ਨਿਸ਼ਕਾਮ ਸੇਵਕ ਜਥਾ ਹੈ ਸਾਰਿਆਂ ਨੂੰ ਉੱਥੇ ਹੀ ਮੈਂ ਗੁਰੂ ਦੀਆਂ ਲਾੜਲੀਆਂ ਨਿਹੰਗ ਸਿੰਘ ਫੌਜਾਂ ਨੂੰ ਗੱਜ ਕੇ ਫਤਿਹ ਗਜਾਉਂਦਾ ਗੱਜ ਕੇ ਫਤਿਹ ਗਜਾਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈਂਦੇ ਹੋਏ ਜਿੱਥੇ ਮਹਾਂਪੁਰਖ ਸੰਤ ਬਾਬਾ ਮਹਿੰਦਰ ਸਿੰਘ ਜੀ UK ਵਾਲੇ ਇਹਨਾਂ ਦੇ ਜਿਹੜੇ ਵੱਡੇ ਮਹਾਂਪੁਰਖ
जिन्हां ने सेवावां जिहड़ियां आरंभ कीतियां संत बाबा पूरन सिंह जी ते उन्हां वल्लों ही वरोस आए हुए संत बाबा महेंद्र सिंह जी। मैनूं उह भी समां याद है जदों 1999 दी विसाखी ते जिहड़ा आपां 300 साल जिहड़ी बहुत वड्डे पद्धर ते जिहड़े प्रोग्राम उलीके गए सी खालसा पंथ दे 300 साल जिहड़ी विसाखी खालसा पुरख का जन्म जिहड़ा दिहाड़ा बहुत ही वड्डे पद्धर ते मनाया गया सी श्री आनंदपुर साहिब दे विच, उदों संत बाबा महेंद्र सिंह जी होरां ने जिहड़ियां सेवावां निभाईयां सी ਉਹ ਵੀ ਬਹੁਤ ਹੀ ਲਾ ਮਿਸਾਲ ਸੀ ਕਿਉਂਕਿ ਸੰਗਤਾਂ ਦਾ ਇੰਨਾ ਹੜ ਸੀ ਅਤੇ ਜਿਹੜੀ ਪਰਕੰਮਿਆ ਸੀ ਉਹ ਛੋਟੀ ਸੀ ਉਦੋਂ ਅਤੇ ਬਹੁਤ ਹੀ ਥੋੜ੍ਹੇ ਸਮੇਂ ਦੇ ਵਿੱਚ ਜਿੱਥੇ ਹੁਣ ਵੀ ਆਪਾਂ ਦਰਸ਼ਨ ਕਰਦੇ ਹਾਂ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਉੱਪਰ ਕਿੰਨਾ ਵੱਡਾ ਜਿਹੜਾ ਪਰਕੰਮਿਆ ਖੁੱਲ੍ਹੀ ਅਤੇ ਉਹ ਜਿਹੜਾ ਆਰਕੀਟੈਕਟ ਦਾ ਕੰਮ ਸੀ ਉਹ ਵੀ ਇੱਕ ਪ੍ਰਤੱਖ ਨੂੰ ਪ੍ਰਮਾਣ ਦੀ ਜ਼ਰੂਰਤ ਨਹੀਂ ਹੁੰਦੀ ਸੋ ਜਿੱਥੇ ਇਹਨਾਂ ਨੇ ਇਹ ਕਾਰਜ ਕੀਤੇ ਉੱਥੇ ਹੀ ਬੇਨਤੀ ਕਰਦਾ ਮਹਾਂਪੁਰਖਾਂ ਦੀ ਜਿੱਥੇ ਬਹੁਤ ਵੱਡੀ ਕਮਾਈ ਹੈ ਜਿੱਥੇ ਆਪਾਂ 350 ਸਾਲਾਂ ਜਦੋਂ ਤਖ਼ਤ ਸ੍ਰੀ ਪਟਨਾ ਸਾਹਿਬ ਵਿਖੇ ਬਹੁਤ ਵੱਡੇ ਜਿਹੜੇ ਪ੍ਰੋਗਰਾਮ ਕਰਵਾਏ ਗਏ ਸੀ ਭਾਵੇਂ ਉੱਥੋਂ ਦੇ ਜਿਹੜੇ ਮੁੱਖ ਮੰਤਰੀ ਸੀ ਬਾਬਾ ਜੀ ਆਰਾਮ ਨਾਲ ਬਹਿ ਜਾਓ ਸੰਗਤ ਨੂੰ ਆਰਾਮ ਨਾਲ ਬਹਿ ਕੇ ਇੱਕ ਜਗ੍ਹਾ ਬਹਿ ਜਾਓ ਜਦੋਂ ਬਹੁਤ ਵੱਡੇ ਜਿਹੜੇ ਪ੍ਰੋਗਰਾਮ ਸੀ ਉੱਥੋਂ ਦੇ ਮੁੱਖ ਮੰਤਰੀ ਨਿਤੀਸ਼ ਕੁਮਾਰ ਨੇ ਜਿਹੜੇ ਬੜੇ ਵੱਡੇ ਇੰਤਜ਼ਾਮ ਕੀਤੇ ਸੀ ਪਰ ਮੈਂ ਵੀ ਉਦੋਂ ਮਹਾਂਪੁਰਖਾਂ ਦੇ ਦਰਸ਼ਨ ਜਿਹੜੇ ਉੱਥੇ ਕੀਤੇ ਅਤੇ ਜਿਹੜੇ ਤਖ਼ਤ ਸਾਹਿਬਾਨ ਦੀ ਜਿੰਨੇ ਵੀ ਸੇਵਾਵਾਂ ਸੀ ਉਹ ਮਹਾਂਪੁਰਖਾਂ ਨੇ ਜਿਹੜਾ ਉੱਥੇ ਥੱਲੇ ਭੋਰਾ ਸਾਹਿਬ ਦੇ ਵਿੱਚ ਥੱਲੇ ਸਾਰੀ ਪਾਰਕਿੰਗ ਤਖ਼ਤ ਸਾਹਿਬ ਦੀ ਪਰਕੰਮਿਆਂ ਦੇ ਵਿੱਚ ਜਿਹੜੇ ਕਮਰਿਆਂ ਦੇ ਵਿੱਚ ਜਾ ਕੇ ਦਾਸ ਵੀ ਉੱਥੇ ਰਿਹਾ ਅਤੇ ਅੰਮ੍ਰਿਤ ਵੇਲੇ ਜਦੋਂ ਗੁਰੂ ਸਾਹਿਬ ਦੇ ਪ੍ਰਕਾਸ਼ ਦਿਹਾੜੇ ਸੀ ਉਦੋਂ ਬਾਬਾ ਜੀ ਵੀ ਦਨਾਲੀ ਲਾ ਕੇ ਅਤੇ ਕਛਹਿਰੇ 'ਚ ਹੀ ਤਖ਼ਤ ਸਾਹਿਬ ਦੇ ਅੰਦਰ ਮੈਂ ਵੀ ਮਹਾਂਪੁਰਖਾਂ ਦੇ ਨਾਲ ਅਸੀਂ ਇਕੱਠੇ ਬੈਠੇ ਸੀ 12 ਵਜੇ ਤੋਂ ਲੈ ਕੇ 5 ਵਜੇ ਤੱਕ ਲਗਾਤਾਰ ਚੌਂਕੜਾ ਮਹਾਂਪੁਰਖਾਂ ਨੇ ਲਾਈ ਰੱਖਿਆ ਬਸ ਸ੍ਰੀ ਮਹਾਂਪੁਰਖਾਂ ਨੇ ਦੀਆਂ ਬਹੁਤ ਵੱਡੀਆਂ ਜਿੱਥੇ ਸੇਵਾਵਾਂ ਨੇ ਇਹ ਹੀ ਨਹੀਂ ਜਿੱਥੇ ਤਖ਼ਤ ਸ੍ਰੀ ਦਮਦਮਾ ਸਾਹਿਬ ਦੀ ਆਪਾਂ ਗੱਲ ਕਰੀਏ ਨਿਹੰਗ ਸਿੰਘਾਂ ਦੀ ਆਪਣੀ ਗੱਲਬਾਤ ਹੈ ਪਰ ਜਿਹੜੀ ਮਹਾਂਪੁਰਖਾਂ ਦੀ ਗੱਲਬਾਤ ਹੈ ਉਹ ਕਰਨੀ ਸੰਗਤ ਦੇ ਵਿੱਚ ਜ਼ਰੂਰੀ ਹੈ ਜਿੱਥੇ ਜੇ ਤਖ਼ਤ ਸਾਹਿਬ 'ਤੇ ਆਪਾਂ ਸੇਵਾਵਾਂ ਮਹਾਂਪੁਰਖਾਂ ਨੇ ਵੱਡੀਆਂ ਜਿੱਥੇ ਸਰਾਵਾਂ ਦੀਆਂ ਸੇਵਾਵਾਂ ਅਤੇ ਪਰਕੰਮਿਆਂ ਦੀਆਂ ਵੀ ਸੇਵਾਵਾਂ ਕਰਵਾਈਆਂ ਤਖ਼ਤ ਸ੍ਰੀ ਦਮਦਮਾ ਸਾਹਿਬ ਜਿੱਥੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ 5ਵਾਂ ਤਖ਼ਤ ਦਾ ਹੈੱਡਕੁਆਰਟਰ ਹੈ ਅਤੇ ਉੱਥੇ ਹੀ ਮਹਾਂਪੁਰਖਾਂ ਨੇ ਇਕੱਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਹੀ ਸੇਵਾਵਾਂ ਨਹੀਂ ਕਰਵਾਈਆਂ ਉੱਥੇ ਬੁੱਢਾ ਦਲ ਨੂੰ ਵੀ ਜਿਹੜੇ 21 ਕਮਰੇ ਅਟੈਚ ਬਾਥਰੂਮ ਜਿਹੜੇ ਸੀ 21 ਕਮਰੇ ਜੌਲ ਸਾਹਿਬ ਬਾਬਾ ਜੀ ਨੇ ਬਣਵਾ ਕੇ ਬੁੱਢਾ ਦਲ ਨੂੰ ਵੀ ਉੱਥੇ ਜਿਹੜੇ ਸੇਵਾ ਦਿੱਤੀ ਅਤੇ ਨਿਹੰਗ ਸਿੰਘ ਫੌਜਾਂ ਨਹੀਂ ਤਾਂ ਤੰਬੂਆਂ ਦੇ ਵਿੱਚ ਹੀ ਰਹਿ ਕੇ ਅਸੀਂ ਤਾਂ ਆਪਣੇ ਦਰੱਖਤਾਂ ਥੱਲੇ ਗੁਜ਼ਾਰਾ ਕਰਦੇ ਹਾਂ ਅਤੇ ਮਹਾਂਪੁਰਖਾਂ ਨੇ ਜਿਹੜੇ 21 ਕਮਰੇ ਅਟੈਚ ਬਾਥਰੂਮ ਦੇ ਬਣਾ ਕੇ ਦਿੱਤੇ ਇਹਨਾਂ ਦੇ ਨਾਲ ਇੱਕ ਭਾਈ ਸਾਹਿਬ ਨੇ ਇੰਦਰਜੀਤ ਸਿੰਘ ਜੀ ਜਦੋਂ ਆਪਣੀ ਛਾਉਣੀ ਦੇ ਵਿੱਚ ਮਹਾਂਪੁਰਖ ਜਿੱਥੇ ਆਪਾਂ ਗੱਲ ਕਰਦੇ ਹਾਂ ਹਜ਼ੂਰ ਸਾਹਿਬ ਦੀ ਉੱਥੇ ਵੀ ਜਦੋਂ ਵੱਡੇ ਪ੍ਰੋਗਰਾਮ ਕਰਵਾਏ ਗਏ ਅਤੇ ਹਜ਼ੂਰ ਸਾਹਿਬ ਦੇ ਵਿੱਚ ਵੀ ਮਹਾਂਪੁਰਖਾਂ ਨੇ ਬਹੁਤ ਵੱਡੀਆਂ ਸੇਵਾਵਾਂ ਨਿਭਾਈਆਂ ਸੀ ਅਤੇ ਜੇ ਆਪਾਂ ਗੱਲ ਕਰਦੇ ਹਾਂ ਸੁਲਤਾਨਪੁਰ ਲੋਧੀ 550 ਸਾਲਾਂ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਅਜੇ ਪਿਛਲੇ ਸਾਲ ਹੀ ਆਪਾਂ ਮਨਾਏ ਉੱਥੇ ਵੀ ਮਹਾਂਪੁਰਖਾਂ ਵੱਲੋਂ ਜਿਹੜੀਆਂ ਬਹੁਤ ਵੱਡੀਆਂ ਸੇਵਾਵਾਂ ਨਿਭਾਈਆਂ ਗਈਆਂ ਇਹਨਾਂ ਸੇਵਾਵਾਂ ਨੂੰ ਮੁੱਖ ਰੱਖਦੇ ਹੋਏ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ 5ਵਾਂ ਤਖ਼ਤ ਜਦੋਂ 1699 ਦੀ ਵਿਸਾਖੀ ਵਾਲੇ ਦਿਨ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ
खालसे पंथ की साजना की श्री आनंदपुर साहब ते 1700 दे विच पहला होला महला जिहड़ा श्री आनंदपुर साहब विखे मनाया गया सी गुरु साहब वल्लों यह मर्यादा आरंभ की सी। उसे मर्यादा नूं जिहड़ा सांभिया होया गुरु दियां लाड़लियां निहंग सिंह फौजां ने ते जिहड़े संत महापुरख ने जिथे आपां हुण दर्शन करदे हां तख्त साहब दे नाल ही जिथे सिंह साहब जी की रिहायश सी ओ अस्थान ते जिथे मैनेजर साहब की कोठी सी होर भी बहुत ज्यादा जिहड़े बेसमेंट थले पता नहीं अजे किन्ना डूंघा महापुरख लै गए ने ते ओ इन्ने वधिया अस्थान बना रहे ने महापुरख। मैं अजे थोड़ी देर दर्शन करके आया सी ते बहुत ही इन्नी बहुत वधिया ते इन्ना वधिया मटीरियल लग रहा ते ओ अपने आपां दस नहीं सकते भी जिन्ना वधिया ये काम कराउंदे महापुरख सेवावां करवाउंदे ने। जिथे आपां इह सेवावां महापुरख करवा रहे ने जदों हरिमंदर साहिब दी आपां दर्शन करन वास्ते जांदे आ डिठे सभे थाव नहीं तुद जिहा बद्धो पुरख वधाते तां तूं सोहिया। धन धन साहिब श्री गुरु रामदास दे आपां चरणां दे विच जदों दर्शन करन वास्ते जांदे आ उदों भी महापुरख जिहड़े ने होर बहुत सारियां जिथे सेवावां निभा रहे ने जे गल हुंदी है ते ओह आपां वजन करदे आ कौन सेवा करवा रहा है जिहड़े हरिमंदर साहिब दे उपर पैड करके इन्ने वधिया तरीके दे नाल संगत नूं कोई रुकावट भी नहीं हुंदी ते जिहड़े उपर पैड दे उपर कई वारी आपां कहिंदे इह तां हुण बजुर्ग आए इह किथे अपने बाबा जी अपने उपर किथे पैड ते चढ़ सकदे ने पर बाबा जी जिहड़े आप भी उपर चढ़ के ते आप जिहड़े सोने दियां सेवावां करवाउंदे ने बाबा जी आप इन्हां दी समुची संगत उत्थे लगी हुंदी है थले जिहड़ियां संगतां दर्शन भी करी जांदियां सतगुर की सेवा सफल है जे को करै चित लाए मन चिंदिया फल पावना होमै विचों जाए। हुण भी महापुरख देखो किन्ने निवे सो गौरा होए महापुरख जिहड़े ने किन्ने निमरता दे पुंज ने ते किन्ना उन्हां ने आपां नूं इत्थे आया नूं निहंग सिंह फौजां नूं मान सत्कार बख्शिश कीता है। धन्नवाद करदा महापुरखां दा इन्हां दियां सेवावां नूं मुख रखदे होए जिथे महापुरख इन्ना प्यार ते सत्कार दिंदे ने ते होले महल्ले ते जिहड़ा श्रोमणी पंथ अकाली बुढ़ा दल पंजवां तख्त वल्लों जौल साहब महापुरखां नूं ਉਹ ਮਹਾਨ ਯੋਧੇ ਸੂਰਮੇ ਬੁੱਢਾ ਦਲ ਦੇ ਚੌਥੇ ਜਥੇਦਾਰ ਬਾਬਾ ਜੱਸਾ ਸਿੰਘ ਜੀ ਆਲੂਵਾਲੀਆ ਜਿਹੜੇ ਬੁੱਢਾ ਦਲ ਦੇ ਵੀ ਚੌਥੇ ਜਥੇਦਾਰ ਸੀ ਅਤੇ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਵੀ ਚੌਥੇ ਜਥੇਦਾਰ ਸੀ ਪੰਜੇ ਤਖ਼ਤਾਂ ਦੇ ਜਿਹੜੇ ਸਿੰਘ ਸਾਹਿਬਾਨ ਅਤੇ ਸਾਰੇ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਉਹਨਾਂ ਦੇ ਮਹਾਂਪੁਰਖਾਂ ਨੂੰ ਜਿਹੜਾ ਸੀ ਬੁੱਢਾ ਦਲ ਜਿਹੜੇ ਅਵਾਰਡ ਦਿੰਦਾ ਉਹ ਅਵਾਰਡ ਦੇ ਨਾਲ ਜਿਹੜਾ ਮਹਾਂਪੁਰਖਾਂ ਦਾ ਬਹੁਤ ਵੱਡਾ ਹੋਲੇ ਮਹੱਲੇ ਤੇ ਸਤਿਕਾਰ ਕੀਤਾ ਗਿਆ ਸੀ ਬੁੱਢਾ ਦਲ ਵੱਲੋਂ। ਸਤਿ ਸ੍ਰੀ ਅਕਾਲ। ਉਹ ਜਿਹੜਾ ਸਤਿਕਾਰ ਮਹਾਂਪੁਰਖਾਂ ਦਾ ਇੰਨਾ ਮਾਣ ਤੇ ਮਹਿਸੂਸ ਹੁੰਦਾ ਜਦੋਂ ਮਹਾਂਪੁਰਖਾਂ ਦਾ ਸਨਮਾਨ ਕੀਤਾ ਕੱਲੇ ਉਦੋਂ ਹੀ ਨਹੀਂ ਮਹਾਂਪੁਰਖ ਜਦੋਂ ਵੀ ਹੋਲੇ ਮਹੱਲੇ ਤੇ ਆਉਂਦੇ ਨੇ ਤੇ ਜਦੋਂ ਆਪਾਂ ਗੱਤਕੇ ਮੁਕਾਬਲੇ ਕਰਾਉਂਦੇ ਹਾਂ ਗੁਰੂ ਗੋਬਿੰਦ ਸਿੰਘ ਜੀ ਨੇ 1700 ਦੇ ਵਿੱਚ ਜੋ ਜੰਗਜੂ ਕਰਤਵ ਖਾਲਸੇ ਨੂੰ ਬਖਸ਼ਿਸ਼ ਕੀਤੇ ਮਰਿਆਦਾ ਬਖਸ਼ਿਸ਼ ਕੀਤੀ ਤੇ ਬਾਬਾ ਜੀ ਉਹਦੇ ਵਿੱਚ ਜਿੱਥੇ ਲੰਗਰਾਂ ਦੀਆਂ ਸੇਵਾਵਾਂ ਤਨ ਮਨ ਧਨ ਦੇ ਨਾਲ ਸੰਗਤਾਂ ਦੇ ਰਹਿਣ ਬਹਿਣ ਵਾਸਤੇ ਜਿਹੜੇ ਪ੍ਰਬੰਧ ਕਰਦੇ ਨੇ ਉੱਥੇ ਨਿਹੰਗ ਸਿੰਘ ਫੌਜਾਂ ਵਾਸਤੇ ਲੰਗਰਾਂ ਦੀਆਂ ਸੇਵਾਵਾਂ ਤੇ ਉੱਥੇ ਨਾਲ ਸਾਰੇ ਜਿਹੜੇ ਹੈ ਫੌਜ ਨਿਸ਼ਕਾਮ ਸੇਵਕ ਜਥਾ ਜਿਹੜਾ ਉਹਨਾਂ ਨੂੰ ਲੈ ਕੇ ਤੇ ਗੱਤਕੇ ਦੇ ਵੀ ਮੁਕਾਬਲੇ ਦੇਖਣ ਵਾਸਤੇ ਆਪ ਪਹੁੰਚਦੇ ਨੇ ਉੱਥੇ ਤੇ ਜਿੱਥੇ ਮਹਾਂਪੁਰਖਾਂ ਦਾ ਇਹ ਵੱਡੇ ਕਾਰਜ ਕਰ ਰਹੇ ਨੇ ਹੋਰ ਵੀ ਵੱਖ ਵੱਖ ਅਸਥਾਨਾਂ ਤੇ ਜਿਹੜੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਹਜ਼ੂਰ ਸਾਹਿਬ ਵੀ ਹੁਣ ਫਿਰ ਜਿਹੜੀਆਂ ਵੱਡੀਆਂ ਸੇਵਾਵਾਂ ਆਰੰਭ ਕੀਤੀਆਂ ਗਈਆਂ ਨੇ ਮਹਾਂਪੁਰਖਾਂ ਵੱਲੋਂ ਅੱਜ ਮਹਾਂਪੁਰਖਾਂ ਦੇ ਇਸ ਅਸਥਾਨ ਤੇ ਆ ਕੇ ਜਿੱਥੇ ਮੈਨੂੰ ਬਹੁਤ ਹੀ ਖੁਸ਼ੀ ਤੇ ਮਨ ਨੂੰ ਬਹੁਤ ਚੰਗਾ ਲੱਗਿਆ ਕਿ ਸੰਤ ਬਾਬਾ ਪੂਰਨ ਸਿੰਘ ਜੀ ਜਿਹੜੇ ਇਹਨਾਂ ਦੇ ਵੱਡੇ ਮਹਾਂਪੁਰਖ ਸੱਚਖੰਡ ਵਾਸੀ ਉਹਨਾਂ ਵੱਲੋਂ ਚਲਾਏ ਜਿਹੜੇ ਕਾਰਜ ਸੀ ਉਹ ਮਹਾਂਪੁਰਖਾਂ ਨੇ ਜਿੱਥੇ ਸਕੂਲ ਕਾਲਜ ਤੇ
ਆਪਾਂ ਪੰਜਾਬ ਦੇ ਵਿੱਚ ਗੱਲ ਕਰਦੇ ਹਾਂ, ਭਾਰਤ ਦੇ ਵਿੱਚ ਗੱਲ ਕਰਦੇ ਹਾਂ, ਬਾਹਰਲੀਆਂ ਕੰਟਰੀਆਂ ਦੇ ਵਿੱਚ ਗੱਲ ਕਰਨੀ ਬੜੀ ਔਖੀ ਹੈ। ਮਹਾਂਪੁਰਖਾਂ ਨੇ ਇਹ ਵੀ ਜਿਹੜੇ ਮਾਨ ਸਨਮਾਨ ਦੇ ਨਾਲ ਬੱਚੇ ਸਾਡੇ ਸਿੱਖੀ ਧਰਮ ਦੇ ਨਾਲ ਜੁੜੇ ਰਹਿੰਦੇ ਨੇ, ਉਹ ਸੇਵਾਵਾਂ ਵੀ ਵਿਦਿਆ ਵਿਚਾਰੀ ਤਾਂ ਪਰ ਉਪਕਾਰੀ ਦਾ ਕੰਮ ਕਰ ਰਹੇ ਨੇ। ਜਿੱਥੇ ਮਹਾਂਪੁਰਖ ਗੱਲ ਕਰ ਰਹੇ ਸੀ ਥੱਲੇ ਬਾਬਾ ਜੀ, ਬਹੁਤ ਜਿੱਥੇ ਵੱਡੇ ਜਿਹੜੇ ਹਾਲ ਨੇ ਉੱਥੇ ਜਿਹੜੇ 40 ਸਾਲ ਤੋਂ ਲਗਾਤਾਰ ਅਖੰਡ ਪਾਠ ਸਾਹਿਬ ਜਿਹੜੇ ਚੱਲਦੇ ਰਹਿੰਦੇ ਨੇ, ਇਸ ਕਰਕੇ ਜਿਹੜੇ ਵੱਡੇ ਪ੍ਰੋਗਰਾਮ ਨੇ ਉੱਪਰ ਰੱਖੇ ਗਏ। ਅਤੇ ਜਿਹੜੇ ਮਹਾਂਪੁਰਖਾਂ ਨੇ ਸ਼ਸਤਰਾਂ ਦਾ, ਜਿਤੇ ਸ਼ਸਤਰ ਨਾਮੰਗ ਨਮਸਕਾਰ ਤਾਮੰਗ, ਮਹਾਂਪੁਰਖਾਂ ਨੇ ਆਪ ਆ ਕੇ ਸ਼ਸਤਰਾਂ ਨੂੰ ਨਮਸਕਾਰ ਕਰਕੇ ਅਤੇ ਉਹਨਾਂ ਨੂੰ ਬਹੁਤ ਹੀ ਸਤਿਕਾਰ ਨਾਲ ਸਾਰੀਆਂ ਸੰਗਤਾਂ ਦੇ ਨਾਲ ਲੈ ਕੇ ਆਏ। ਹੁਣ ਮੈਂ ਗੱਲ ਕਰਦਾ ਸੰਖੇਪ ਬਚਨ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖ਼ਤ, ਇਹ ਕਿੱਥੋਂ ਅਤੇ ਕਿਵੇਂ ਹੋਣ 'ਚ ਆਇਆ, ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਜਿਹੜੀਆਂ ਕਿਵੇਂ ਹੋਣ 'ਚ ਆਈਆਂ ਅਤੇ ਇਹਨਾਂ ਦਾ ਕੀ ਇਤਿਹਾਸ ਹੈ। ਸੰਤਾਂ ਮਹਾਂਪੁਰਖਾਂ ਨੇ ਜਿੱਥੇ ਸੇਵਾਵਾਂ ਕੀਤੀਆਂ ਉੱਥੇ ਨਿਹੰਗ ਸਿੰਘ ਫੌਜ ਵੀ ਜਿਹੜੀ ਹੈ ਉਹ ਵੀ ਪਿੱਛੇ ਨਹੀਂ ਰਹੀ। ਗੱਲ ਕਰਦੇ ਹਾਂ ਜਦੋਂ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਕੈਦ ਸੀ, ਉਦੋਂ ਮਾਤਾ ਗੰਗਾ ਜੀ ਨੇ ਬਾਬਾ ਬੁੱਢਾ ਜੀ ਨੂੰ ਹੁਕਮ ਕੀਤਾ ਸੀ, ਬਾਬਾ ਬੁੱਢਾ ਜੀ ਤੁਸੀਂ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਰਿਹਾਅ ਕਰਵਾ ਕੇ ਲਿਆਉਣਾ, ਭਾਵੇਂ ਜੰਗ ਯੁੱਧ ਕਰਕੇ ਵੀ ਰਿਹਾਅ ਕਰਵਾ ਕੇ ਲਿਆਉਣਾ ਪਵੇ। ਉਦੋਂ ਬਾਬਾ ਬੁੱਢਾ ਜੀ 30,000 ਫੌਜ ਲੈ ਕੇ ਅਤੇ ਜਿਹੜੇ ਗਵਾਲੀਅਰ ਗਏ ਸੀ, ਰਸਤੇ ਦੇ ਵਿੱਚ ਜਾਂਦੇ ਹੋਏ ਉਹਨਾਂ ਨੇ ਦਿੱਲੀ ਦੇ ਵਿੱਚ ਜਿੱਥੇ ਅੱਜ ਵੀ 30,000 ਇਲਾਕਾ ਹੈ, 30,000 ਕਚਹਿਰੀਆਂ ਵੱਜਦੀਆਂ ਨੇ, ਉੱਥੇ ਪੜਾਅ ਕੀਤਾ। ਜਦੋਂ ਗਵਾਲੀਅਰ ਪਹੁੰਚੇ ਗੁਰੂ ਸਾਹਿਬ ਰਿਹਾਅ ਹੋ ਕੇ ਜਦੋਂ ਬਾਹਰ ਆਏ, ਉਹਨਾਂ ਨੇ ਬਾਬਾ ਬੁੱਢਾ ਜੀ ਨੂੰ ਵਚਨ ਕੀਤੇ ਸੀ, ਬਾਬਾ ਬੁੱਢਾ ਜੀ ਆਪ ਜੀ ਇੰਨੀ ਫੌਜ ਲੈ ਕੇ ਆਏ ਹੋ, ਅਤੇ ਬਾਬਾ ਬੁੱਢਾ ਜੀ ਨੇ ਦੱਸਿਆ ਮਾਤਾ ਗੰਗਾ ਜੀ ਦਾ ਹੁਕਮ ਸੀ ਕਿ ਗੁਰੂ ਸਾਹਿਬ ਨੂੰ ਜੰਗ ਯੁੱਧ ਕਰਕੇ ਵੀ ਰਿਹਾਅ ਕਰਵਾ ਕੇ ਲਿਆਉਣਾ। ਗੁਰੂ ਸਾਹਿਬ ਨੇ ਉਦੋਂ ਵਚਨ ਕੀਤੇ ਸੀ, ਬਾਬਾ ਬੁੱਢਾ ਜੀ ਜਿੱਥੇ ਤੁਸੀਂ ਬ੍ਰਹਮ ਗਿਆਨੀ ਹੋ ਉੱਥੇ ਮਹਾਨ ਯੋਧੇ ਸੂਰਮੇ ਵੀ ਹੋ, ਤੁਹਾਡੇ ਨਾਮ 'ਤੇ ਦਲ ਪੰਥ ਚੱਲੇਗਾ ਜਿਹੜਾ ਰਿੱਧੀਆਂ ਸਿੱਧੀਆਂ ਨਾਲ ਭਰਪੂਰ ਹੋਵੇਗਾ, ਜਿਹੜੇ ਉਹਨਾਂ ਦੇ ਵਿੱਚ ਪਲੇ ਪਲਾਏ ਭਚੰਗੀ ਅਤੇ ਪਲੇ ਪਲਾਏ ਰਾਖੀ ਆਉਣਗੇ, ਵਰਸਰਾ ਪੂਰੇ ਹੋਣਗੇ। ਉਹ ਜਿਹੜੇ ਬਚਨ ਸੀ ਜਦੋਂ 1699 ਦੀ ਵਿਸਾਖੀ ਵਾਲੇ ਦਿਨ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ, ਗੁਰੂ ਸਾਹਿਬ ਅੰਮ੍ਰਿਤ ਵੇਲੇ ਦੀਵਾਨ ਦੇ ਵਿੱਚ ਬਚਨ ਕਰ ਰਹੇ ਸੀ, ਸੰਗਤਾਂ ਦੇ ਨਾਲ ਪ੍ਰਵਚਨ ਸਾਂਝੇ ਕਰ ਰਹੇ ਸੀ। ਕੋਈ ਗੁਰੂ ਦਾ ਸਿੱਖ ਹੈ ਜਿਹੜਾ ਖਾਲਸੇ ਦਾ ਕੀ ਸਰੂਪ ਹੈ, ਅਕਾਲ ਪੁਰਖ ਦਾ ਕੀ ਸਰੂਪ ਹੈ, ਸੰਗਤਾਂ ਨੂੰ ਦਰਸ਼ਨ ਕਰਾਵੇ। ਉਦੋਂ ਬਾਬਾ ਫਤਿਹ ਸਿੰਘ ਜੀ ਜਿਹੜੇ ਸਭ ਤੋਂ ਛੋਟੇ ਸਾਹਿਬਜ਼ਾਦੇ ਨੇ, ਮਹਾਂਪੁਰਖ ਉੱਥੇ ਸੇਵਾਵਾਂ ਕਰਵਾ ਰਹੇ ਨੇ। ਕੇਸਗੜ੍ਹ ਸਾਹਿਬ ਦੇ ਸਾਹਮਣੇ ਗੁਰਦੁਆਰਾ ਉੱਚੀ ਜਗ੍ਹਾ 'ਤੇ ਦਮਾਲਗੜ੍ਹ ਸਾਹਿਬ ਹੈ, ਬਾਬਾ ਫਤਿਹ ਸਿੰਘ ਜੀ ਨਮਸਕਾਰ ਕਰਕੇ ਉਹਨਾਂ ਦੇ ਨਾਲ ਹੀ ਭਾਈ ਹਿੰਮਤ ਸਿੰਘ ਜੀ ਜਿਹੜੇ 5 ਪਿਆਰਿਆਂ ਦੇ ਵਿੱਚੋਂ ਸੀ ਉਹ ਵੀ ਨਾਲ ਸੀ, ਨਮਸਕਾਰ ਕਰਕੇ ਸਤਿਗੁਰਾਂ ਨੂੰ ਉੱਥੇ ਦਮਾਲਗੜ੍ਹ ਸਾਹਿਬ ਜਿੱਥੇ ਅਸਥਾਨ ਹੈ ਉੱਥੇ ਪਹੁੰਚੇ, ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ, ਅਤੇ ਜਿਹੜਾ ਸੀ ਸ਼ਹੀਦਾਂ ਨੇ ਇਹ ਜਿਹੜਾ ਬਾਣਾ ਸਜਾਇਆ, ਬਾਬਾ ਫਤਿਹ ਸਿੰਘ ਜੀ ਜਦੋਂ ਦਮਾਲੇ ਫਰਲੇ ਸਜਾ ਕੇ, ਚੱਕਰ ਤੋੜੇ, ਚੋਲੇ ਸਜਾ ਕੇ, ਸ੍ਰੀ ਸਾਹਿਬ ਕਮਰ ਕੱਸਾ ਸਜਾ ਕੇ, ਅਕਾਲ ਦੇ ਜਕਾਰੇ ਗਜਾਉਂਦੇ ਹੋਏ ਜਦੋਂ ਦੀਵਾਨ ਦੇ ਵਿੱਚ ਪਹੁੰਚੇ, ਗੁਰੂ ਸਾਹਿਬ ਨੇ ਬਚਨ ਕੀਤੇ ਸੀ ਇਹ ਅਸਲੀ ਜਿਹੜਾ ਖਾਲਸੇ ਦਾ ਸਰੂਪ ਹੈ। ਤੇ ਜਦੋਂ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਅਤੇ ਉਹਨਾਂ ਨੇ ਇਹ ਬਾਣੀ ਅਤੇ ਬਾਣਾ ਜਿਹੜਾ ਬਖਸ਼ਿਸ਼ ਕੀਤਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਸੋ ਗੁਰੂ ਸਾਹਿਬ ਨੇ ਜਿੱਥੇ ਆਪਾਂ ਨੂੰ ਅਮਰ ਦੀ ਦਾਤ ਬਖਸ਼ੀ ਅਤੇ ਗੁਰੂ ਸਾਹਿਬ ਨੇ ਵੀ 5 ਪਿਆਰਿਆਂ ਤੋਂ ਜਿਹੜੀ ਅਮਰ ਦੀ ਦਾਤ ਲਈ ਸੀ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਜਿੱਥੇ ਗੁਰੂ ਸਾਹਿਬ ਨੇ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਜਿਹੜਾ ਛੱਡਿਆ ਅਤੇ ਉਦੋਂ ਖਾਲਸੇ ਨੇ ਬਚਨ ਕੀਤੇ ਸੀ, ਗੁਰੂ ਸਾਹਿਬ ਜੀ ਹੁਣ ਆਪ ਜੀ ਦੇ ਕਦੋਂ ਦਰਸ਼ਨ ਹੋਣਗੇ, ਸਤਿਗੁਰਾਂ ਨੇ ਬਚਨ ਕੀਤੇ ਸੀ ਜਦੋਂ ਮੇਰਾ ਖਾਲਸਾ ਮਹੱਲਾ ਚੜ੍ਹੇਗਾ ਅਤੇ ਉਦੋਂ ਜਦੋਂ ਉਹਦੇ ਵਿੱਚ ਮੈਂ ਆਪ ਜਿਹੜੇ ਦਰਸ਼ਨ ਖਾਲਸੇ ਦੇ ਅਗਵਾਈ ਕਰਿਆ ਕਰੂੰਗਾ। ਅਤੇ ਹੁਣ ਵੀ ਉਹ ਬਚਨ ਜਿਹੜੇ ਪੂਰੇ ਹੁੰਦੇ ਨੇ, ਜੋ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜਦੋਂ ਅਨੰਦਪੁਰ ਸਾਹਿਬ ਤੋਂ ਹੁੰਦੇ ਹੋਏ ਸਰਸਾ ਨਦੀ 'ਤੇ ਪ੍ਰਵਾਹ ਦਾ ਵਿਛੋੜਾ ਹੁੰਦਾ,
ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਜਿਹੜੀ ਚਮਕੌਰ ਸਾਹਿਬ ਹੁੰਦੀ ਹੈ, ਛੋਟੇ ਸਾਹਿਬਜ਼ਾਦੇ ਫਤਿਹਗੜ੍ਹ ਸਾਹਿਬ ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣਵਾ ਕੇ ਸ਼ਹੀਦ ਕਰ ਦਿੱਤਾ ਜਾਂਦਾ ਹੈ, ਮਾਤਾ ਗੁਜਰ ਕੌਰ ਜੀ ਨੂੰ ਸ਼ਹੀਦ ਕਰ ਦਿੱਤਾ ਜਾਂਦਾ ਹੈ, ਅਤੇ ਗੁਰੂ ਸਾਹਿਬ ਮੁਕਤਸਰ ਸਾਹਿਬ ਤੋਂ ਹੁੰਦੇ ਹੋਏ ਜਿਹੜੇ ਦਮਦਮਾ ਸਾਹਿਬ ਪਹੁੰਚਦੇ ਨੇ, ਉੱਥੋਂ ਗੁਰੂ ਸਾਹਿਬ ਜਿਹੜੇ ਨੇ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਪਹੁੰਚਦੇ ਨੇ, ਜਿੱਥੇ ਆਪਾਂ ਸਾਰੇ ਗੁਰਸਿੱਖਾਂ ਨੂੰ ਉਹਨਾਂ ਨੇ ਹੁਕਮ ਕੀਤਾ ਸੀ ਆਗਿਆ ਭਈ ਅਕਾਲ ਕੀ ਤਵੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਆਪਾਂ ਸਾਰੇ ਗੁਰਸਿੱਖਾਂ ਨੂੰ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ, ਅਤੇ ਨਾਲ ਹੀ ਉਹਨਾਂ ਨੇ ਬਚਨ ਕੀਤੇ ਸੀ ਕਿ ਅੱਜ ਤੋਂ ਜਿਵੇਂ ਮੈਂ ਵਿਚਰਦਾ ਸੀ ਉਵੇਂ ਹੀ ਵਿਚਰਨਾ। ਖਾਲਸਾ ਪੰਥ ਬੁੱਢਾ ਦਲ ਦੇ ਜਿਹੜੇ ਪਹਿਲੇ ਜਥੇਦਾਰ ਉਹਨਾਂ ਨੇ ਥਾਪੇ, ਉਹ ਗੁਰੂ ਅੰਗਦ ਦੇਵ ਸਾਹਿਬ ਜੀ ਦੀ ਅੰਸ਼ ਵੰਸ਼ ਦੇ ਵਿੱਚੋਂ ਬਾਬਾ ਵਿਨੋਦ ਸਿੰਘ ਜੀ ਨੂੰ ਉਹਨਾਂ ਨੇ ਥਾਪਿਆ, ਜਿਨ੍ਹਾਂ ਨੂੰ ਨਿਸ਼ਾਨ ਅਤੇ ਨਗਾਰਾ ਬਖਸ਼ਿਸ਼ ਕੀਤਾ, ਸ੍ਰੀ ਸਾਹਿਬ ਬਖਸ਼ਿਸ਼ ਕੀਤੀ, ਢਾਲ ਬਖਸ਼ਿਸ਼ ਕੀਤੀ, ਅਤੇ ਸ਼ਸਤਰ ਬਸ਼ਤਰ ਬਖਸ਼ ਕੇ ਹੁਕਮਨਾਮਾ ਬਖਸ਼ਿਆ। ਹੁਕਮ ਕੀਤਾ ਸੀ ਉੱਥੇ ਹੀ ਬਾਬਾ ਬੰਦਾ ਸਿੰਘ ਬਹਾਦਰ ਨੂੰ, ਨਾਲ ਹੀ ਤੀਰ ਕਮਾਨ ਅਤੇ ਜਿਹੜਾ ਸ੍ਰੀ ਸਾਹਿਬ ਬਖਸ਼ੀ ਉਹਨਾਂ ਨੂੰ ਹੁਕਮ ਕੀਤਾ ਸੀ ਤੁਸੀਂ ਇਹ ਪੰਜ ਪਿਆਰਿਆਂ ਦੇ ਜਿਹੜੇ ਖਾਲਸਾ ਪੰਥ ਦੇ ਮੁਖੀ ਨੇ ਉਹਨਾਂ ਦੀ ਅਗਵਾਈ ਦੇ ਵਿੱਚ ਚੱਲਣਾ, ਉਹਨਾਂ ਦੀ ਤਾਬਿਆ ਚੱਲਣਾ। ਅਤੇ ਜਦੋਂ ਪੰਜਾਬ ਵੱਲ ਉਹਨਾਂ ਨੂੰ ਭੇਜਣਾ ਕੀਤਾ ਸੀ, ਰਾਹ ਦੇ ਵਿੱਚ ਉਹਨਾਂ ਨੇ ਨਾਲ ਇਹ ਵੀ ਹੁਕਮ ਕੀਤੇ ਸੀ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਸੀ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀ, ਮਾਤਾ ਗੁਜਰ ਕੌਰ ਜੀ ਨੂੰ ਸ਼ਹੀਦ ਕੀਤਾ ਸੀ, ਉਹਨਾਂ ਨੂੰ ਸੋਧਣਾ ਅਤੇ ਉਹ ਜਿਹੜੇ ਸਮਾਣਾ ਸੀ ਜਿਹੜਾ ਉਹ ਤਹਿਸ ਨਹਿਸ ਕਰਨਾ, ਅਤੇ ਜਿੱਥੋਂ ਦੇ ਜਲਾਲ ਸੀ ਜਦੋਂ ਉੱਥੋਂ ਚੱਲਦੇ ਨੇ ਨਾਂਦੇੜ ਸਾਹਿਬ ਤੋਂ ਰਸਤੇ ਵਿੱਚ ਆਉਂਦੇ ਹੋਏ ਪਾਣੀਪਤ ਸਮਾਣਾ ਜਿਹੜਾ ਸੰਢੌਰਾ ਇਹ ਸਾਰੇ ਸੋਧਦੇ ਹੋਏ ਸਮਾਣੇ ਦੇ ਉਹ ਜਲਾਲ ਸੀ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਸੀ, ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀ, ਮਾਤਾ ਗੁਜਰ ਕੌਰ ਜੀ ਨੂੰ ਸ਼ਹੀਦ ਕੀਤਾ ਸੀ, ਇਹ ਸਾਰੇ ਇਹਨਾਂ ਨੂੰ ਸੋਧ ਕੇ ਅਤੇ ਜਿਹੜਾ ਸਮਾਣਾ ਸੀ ਇਹਨੂੰ ਤਹਿਸ ਨਹਿਸ ਕੀਤਾ ਸੀ। ਅਤੇ ਚੱਪੜਚਿੜੀ ਦੇ ਮੈਦਾਨੇ ਜੰਗ ਦੇ ਵਿੱਚ ਖਾਲਸਾ ਪੰਥ ਬੁੱਢਾ ਦਲ ਦੇ ਜਥੇਦਾਰ ਦੀ ਅਗਵਾਈ ਦੇ ਵਿੱਚ ਬਾਬਾ ਬੰਦਾ ਸਿੰਘ ਜੀ ਬਹਾਦਰ ਅਤੇ ਜਿਨ੍ਹਾਂ ਨੇ ਵਜੀਦ ਖਾਨ ਨੂੰ ਸੋਧ ਕੇ ਅਤੇ ਫਤਿਹਗੜ੍ਹ ਸਾਹਿਬ ਅੱਜ ਵੀ ਜਿੱਥੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਵੱਲੋਂ ਹਰ ਸਾਲ ਜਿਹੜਾ ਫਤਿਹ ਦੇ ਨਿਸ਼ਾਨ ਚਲਾਏ ਜਾਂਦੇ ਨੇ, ਚੱਪੜਚਿੜੀ ਦੇ ਮੈਦਾਨ ਤੋਂ ਆਰੰਭ ਹੁੰਦੇ ਨੇ ਫਤਿਹ ਮਾਰਚ, ਜਦੋਂ ਖਾਲਸਾ ਪੰਥ ਨੇ ਜਿੱਤਾਂ ਜਿੱਤੀਆਂ ਅਤੇ ਜਿਹੜਾ ਫਤਿਹਗੜ੍ਹ ਸਾਹਿਬ ਜਿਹੜਾ ਜਦੋਂ ਖਾਲਸੇ ਦਾ ਰਾਜ ਭਾਗ ਕਾਇਮ ਕੀਤਾ ਸੀ ਅਤੇ ਉਦੋਂ ਜਿਹੜੇ ਕਿਸਾਨਾਂ ਨੂੰ ਜ਼ਮੀਨਾਂ ਦੇ ਮਾਲਕੀ ਦੇ ਹੱਕ, ਗਰੀਬਾਂ ਨੂੰ ਜਿਹੜੇ ਜ਼ਮੀਨਾਂ ਦੇ ਮਾਲਕੀ ਦੇ ਹੱਕ ਵੀ ਖਾਲਸਾ ਪੰਥ ਬੁੱਢਾ ਦਲ ਨੇ ਬਾਬਾ ਬੰਦਾ ਸਿੰਘ ਬਹਾਦਰ ਹੋਰਾਂ ਨੇ ਬਖਸ਼ਿਸ਼ ਕੀਤੇ ਸੀ। ਨਾਲ ਹੀ ਬੇਨਤੀ ਕਰਦਾ ਬੁੱਢਾ ਦਲ ਦੇ ਜਿੱਥੇ ਜਥੇਦਾਰ ਬਾਬਾ ਵਿਨੋਦ ਸਿੰਘ ਜੀ, ਦੂਸਰੇ ਦੀਵਾਨ ਦਰਬਾਰਾ ਸਿੰਘ ਜੀ, ਤੀਸਰੇ ਨਵਾਬ ਕਪੂਰ ਸਿੰਘ ਜੀ, ਜਿਨ੍ਹਾਂ ਨੇ ਪੰਜ ਤਰਨੇ ਦਲ 12 ਮਿਸਲਾਂ ਜਿਹੜੀਆਂ ਕਾਇਮ ਕੀਤੀਆਂ, ਉੱਥੇ ਹੀ ਚੌਥੇ ਜਥੇਦਾਰ ਬੁੱਢਾ ਦਲ ਦੇ ਜਿਹੜੇ ਬਾਬਾ ਜੱਸਾ ਸਿੰਘ ਜੀ ਆਲੂਵਾਲੀਆ ਹੋਏ ਨੇ, ਜਿਨ੍ਹਾਂ ਨੇ 19 ਵਾਰੀ ਦਿੱਲੀ ਫਤਿਹ ਕਰਕੇ ਲਾਲ ਕਿਲ੍ਹੇ ਦੇ ਉੱਪਰ ਕੇਸਰੀ ਨਿਸ਼ਾਨ ਚਲਾਏ, ਨੀਲੇ ਨਿਸ਼ਾਨ ਚਲਾਏ। ਉੱਥੇ ਹੀ ਬੁੱਢਾ ਦਲ ਵੱਲੋਂ ਜਿਹੜੇ ਹੈ ਜਿੰਨੇ ਗੁਰਦੁਆਰਾ ਸਾਹਿਬਾਨ ਦਿੱਲੀ ਦੇ ਵਿੱਚ, ਰਕਾਬਗੰਜ ਸਾਹਿਬ, ਬੰਗਲਾ ਸਾਹਿਬ, ਸੀਸਗੰਜ ਸਾਹਿਬ, ਹੋਰ ਵੀ ਬਹੁਤ ਸਾਰੇ ਅਸਥਾਨ ਨੇ, ਮੰਦਰ ਵੀ ਜਿਹੜੇ ਸੀ ਮਸੀਤਾਂ ਦੇ ਵਿੱਚ ਤਬਦੀਲ ਕਰ ਦਿੱਤੇ ਗਏ ਸੀ ਸਾਰਿਆਂ ਦੀਆਂ ਜਿਹੜੀਆਂ ਸੀ, ਕਿਉਂਕਿ ਜਦੋਂ ਲਾਲ ਕਿਲ੍ਹੇ ਦੇ ਉੱਪਰ ਕਬਜ਼ਾ ਕੀਤਾ ਸੀ ਦਿੱਲੀ ਨੂੰ ਫਤਿਹ ਕਰਕੇ, ਉਦੋਂ ਜਿਹੜੀ ਸੀ ਸ਼ਮਰੂ ਬੇਗਮ ਬਾਬਾ ਜੱਸਾ ਸਿੰਘ ਆਲੂਵਾਲੀਆ ਜੀ ਦੇ ਨਾਲ, ਉਹਨਾਂ ਦੇ ਨਾਲ ਵੱਡੇ ਜਰਨੈਲ ਵੀ ਸੀ ਬਾਬਾ ਬਘੇਲ ਸਿੰਘ ਜੀ, ਬਾਬਾ ਤਾਰਾ ਸਿੰਘ ਜੀ ਘੇਬਾ ਜੀ, ਭਾਈ ਮਾਨ ਸਿੰਘ ਜੀ ਸ਼ੁਕਰ ਚੱਕੀਆ ਜੀ, ਅਤੇ ਬਾਬਾ ਜੱਸਾ ਸਿੰਘ ਜੀ ਰਾਮਗੜੀਆ ਜੀ, ਉਹ ਵੀ ਨਾਲ ਸੀ ਜਿਨ੍ਹਾਂ ਨੂੰ ਬੁੱਢਾ ਦਲ ਨੇ ਬਾਬਾ ਜੱਸਾ ਸਿੰਘ ਜੀ ਰਾਮਗੜੀਆ ਜੀ ਨੂੰ ਬੁੱਢਾ ਦਲ ਦੇ ਚੌਥੇ ਜਥੇਦਾਰ ਬਾਬਾ ਜੱਸਾ ਸਿੰਘ ਜੀ ਆਲੂਵਾਲੀਆ ਜੀ ਨੇ ਮਿਸਲ ਜਿਹੜਾ ਸੀ ਰਾਮਗੜੀਆ ਦਾ ਜਥੇਦਾਰ ਨਿਯੁਕਤ ਕੀਤਾ ਹੋਇਆ ਸੀ। ਅਤੇ ਜਿੱਥੇ ਜਦੋਂ ਸ਼ਮਰੂ ਬੇਗਮ ਸੀ ਉਹ ਆ ਕੇ ਖਾਲਸੇ ਦੇ ਚਰਨੀ ਪਈ, ਬਾਬਾ ਬਘੇਲ ਸਿੰਘ ਜੀ ਨੂੰ ਉਹਨੇ ਬੇਨਤੀ ਕੀਤੀ ਸੀ ਬਾਬਾ ਜੀ ਮੇਰਾ ਜਿਹੜਾ ਰਾਜ ਭਾਗ ਵਾਪਸ ਕਰਵਾਓ, ਅਤੇ ਬਾਬਾ ਜੱਸਾ ਸਿੰਘ ਜੀ ਨੇ ਹੁਕਮ ਕੀਤਾ ਸੀ ਪਹਿਲਾਂ ਜਿੰਨੇ ਗੁਰਦੁਆਰਾ ਸਾਹਿਬਾਨ ਨੇ ਜਿੰਨੇ ਮੰਦਰ ਨੇ ਉਹ ਦੁਬਾਰਾ ਜਿਹੜੇ ਹੋਣ 'ਚ ਲਿਆਂਦੇ ਜਾਣ, ਅਤੇ ਉਹ ਦੁਬਾਰਾ ਉਹਨਾਂ ਦੀਆਂ ਜਿਹੜੀਆਂ ਸੇਵਾਵਾਂ ਕਰਵਾ ਕੇ ਸਾਰੇ ਜਿਹੜੇ ਦੁਬਾਰਾ ਗੁਰਦੁਆਰਾ ਸਾਹਿਬ ਮੰਦਰ ਉਵੇਂ ਉਸ ਜਿਹੜੀਆਂ ਉਸਾਰੀਆਂ ਕਰਵਾਈਆਂ ਗਈਆਂ। ਉੱਥੇ ਜਿਹੜੇ 500 ਏਕੜ ਜ਼ਮੀਨ ਸੀ ਜਿੱਥੇ ਅੱਜ ਪਾਰਲੀਮੈਂਟ ਹਾਊਸ ਹੈ, ਵੱਡੇ ਵੱਡੇ ਅਦਾਰੇ ਨੇ, ਇਹ ਸਾਰੇ ਗੁਰਦੁਆਰਾ ਸਾਹਿਬਾਨਾਂ ਦੇ ਨਾਮ ਕਰਵਾਏ ਸੀ।
ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਸ੍ਰੀ ਹਰਿਮੰਦਰ ਸਾਹਿਬ ਨੂੰ ਬਰੂਦ ਦੇ ਨਾਲ ਉਡਾ ਦਿੱਤਾ ਸੀ, ਸਰੋਵਰ ਵੀ ਬੰਦ ਕਰ ਦਿੱਤੇ ਗਏ ਸੀ ਅਕਾਲ ਤਖ਼ਤ ਸਾਹਿਬ। ਇਹ ਸਾਰੀਆਂ ਸੇਵਾਵਾਂ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ ਜਥੇਦਾਰ ਬੁੱਢਾ ਦਲ ਦੀ ਅਗਵਾਈ ਦੇ ਵਿੱਚ ਦੁਆਰਾ ਕਰਵਾਈਆਂ ਗਈਆਂ ਸੀ, ਜਿੱਥੇ ਛੋਟਾ ਘੱਲੂਘਾਰਾ ਵੱਡਾ ਘੱਲੂਘਾਰਾ ਅਤੇ ਉੱਥੇ ਜਿਹੜੇ ਇਹ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ ਜੀ ਦੀ ਅਗਵਾਈ ਜੀ ਦੇ ਵਿੱਚ ਹੋਏ, ਅਤੇ ਜੇ ਹਰਿਮੰਦਰ ਸਾਹਿਬ ਦੀ ਜਿਹੜਾ ਬੇਅਦ ਵੀ ਕਰਦਾ ਸੀ ਮੱਸਾ ਰੰਗੜ ਉਹ ਵੀ ਬਾਬਾ ਜੱਸਾ ਸਿੰਘ ਆਹਲੂਵਾਲੀਆ ਜੀ ਨੇ ਭੇਜੇ ਸੀ ਬਾਬਾ ਸੁੱਖਾ ਸਿੰਘ ਬਾਬਾ ਮਹਿਤਾਬ ਸਿੰਘ ਨੂੰ। ਬੀਕਾਨੇਰ ਜਿੱਥੇ ਬੁੱਢਾ ਦਲ ਦੀ ਛਾਉਣੀ ਹੈ ਹੁਣ ਵੀ ਬੁੱਢਾ ਜੋੜ, ਜਿੱਥੇ ਹੁਣ ਵੀ ਜਾ ਕੇ 10 ਤੇ 11 ਸਤੰਬਰ ਨੂੰ ਉੱਥੇ ਸ਼ਹੀਦੀ ਜੋੜ ਮੇਲੇ ਮਨਾਉਣੇ ਨੇ, ਹਰ ਸਾਲ ਹੀ ਮਨਾਏ ਜਾਂਦੇ ਨੇ। ਅਤੇ ਨਾਲ ਜਿੱਥੇ ਇਹ ਕਾਰਜ ਕੀਤੇ ਉੱਥੇ ਬਾਬਾ ਜੱਸਾ ਸਿੰਘ ਜੀ ਹੋਰਾਂ ਨੇ ਹੋਰ ਵੀ ਜਿਹੜੇ ਵੱਡੇ ਕਾਰਜ ਕੀਤੇ। ਉਹਨਾਂ ਤੋਂ ਬਾਅਦ 5ਵੇਂ ਜਥੇਦਾਰ ਬੁੱਢਾ ਦਲ ਦੇ ਬਾਬਾ ਨੈਣਾ ਸਿੰਘ ਜੀ ਹੋਏ ਨੇ, ਜਿਨ੍ਹਾਂ ਦੀ ਬਾਬਾ ਜੀ ਨੂੰ ਪਤਾ ਹੈ ਉਹਨਾਂ ਦਾ ਜਿਹੜਾ ਅਗੀਠਾ ਵਿਵੇਕਸਰ ਸਰੋਵਰ ਦੇ ਬਿਲਕੁਲ ਨਾਲ ਹੀ ਵਿੱਚ ਹੀ ਬਣਿਆ ਹੋਇਆ ਪਰਕੰਮਿਆਂ ਦੇ ਵਿੱਚ। 6ਵੇਂ ਜਥੇਦਾਰ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਜੌਹਰ ਸਾਹਿਬ ਦੱਸ ਰਹੇ ਸੀ, ਜਦੋਂ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਹੁਣ ਪਿਛਲੇ ਦਿਨੀ ਜਿਹੜੀ 200 ਸਾਲਾ ਸ਼ਹੀਦੀ ਸ਼ਤਾਬਦੀ ਮਨਾਈ ਜਾ ਰਹੀ ਸੀ, ਉਦੋਂ ਮਹਾਂਪੁਰਖ ਜਿਹੜੇ ਇਹਨਾਂ ਨੇ ਬਾਹਰ ਆਉਣਾ ਸੀ, ਮੈਂ ਬੇਨਤੀ ਕੀਤੀ ਮਹਾਂਪੁਰਖੋ ਹੁਣ ਤੁਸੀਂ ਇੱਥੇ ਐ ਨਹੀਂ ਜਾ ਸਕਦੇ, ਪਰ ਮਹਾਂਪੁਰਖ ਜਿਹੜੇ ਸਵੇਰੇ ਅੰਮ੍ਰਿਤ ਵੇਲੇ ਹੀ ਪਹੁੰਚ ਗਏ, ਇਹਨਾਂ ਨੇ ਖੁੱਲ੍ਹਾ ਸਮਾਂ ਜਿਹੜਾ ਸੀ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਮਹਾਂਪੁਰਖਾਂ ਨੇ ਆਪ ਹਾਜ਼ਰੀਆਂ ਲਵਾਈਆਂ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਦੇ 200 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਜਿਹੜੇ ਪ੍ਰੋਗਰਾਮ ਸੀ, ਜਿੱਥੇ ਬੁੱਢਾ ਦਲ ਨੇ ਪ੍ਰੋਗਰਾਮ ਅਕਾਲ ਤਖ਼ਤ ਸਾਹਿਬ ਤੋਂ ਆਰੰਭ ਕੀਤੇ, ਸਾਰੇ ਤਖ਼ਤ ਸਾਹਿਬਾਨਾਂ 'ਤੇ ਪ੍ਰੋਗਰਾਮ ਕਰਵਾਏ ਗਏ, ਉੱਥੇ ਹੀ ਜਿਹੜੇ ਵੱਡੇ ਪ੍ਰੋਗਰਾਮ ਸੀ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਕਰਵਾਏ ਅਤੇ ਜਿਹੜੀ ਸਮਾਪਤੀ ਅਕਾਲ ਤਖ਼ਤ ਸਾਹਿਬ ਵਿਖੇ ਕਰਵਾਈ ਗਈ, ਅਤੇ ਨਾਲ ਹੀ ਜਿਹੜੇ ਪ੍ਰੋਗਰਾਮ ਸੀ ਗੁਰਦੁਆਰਾ ਸ਼ਹੀਦ ਬਾਬਾ ਫੂਲਾ ਸਿੰਘ ਜੀ ਬੁਰਜ, ਅਕਾਲੀ ਬਾਬਾ ਫੂਲਾ ਸਿੰਘ ਜੀ ਛਾਉਣੀ ਨਿਹੰਗ ਸਿੰਘਾਂ ਬੁੱਢਾ ਦਲ ਸ੍ਰੀ ਅੰਮ੍ਰਿਤਸਰ ਸਾਹਿਬ, ਜਿੱਥੇ ਬਾਬਾ ਜਿਹੜੇ ਅਕਾਲੀ ਫੂਲਾ ਸਿੰਘ ਜੀ ਨਿਵਾਸ ਕਰਦੇ ਸੀ, ਮਹਾਂਪੁਰਖਾਂ ਦੀਆਂ ਉੱਥੇ ਵੀ ਮਹਾਰਾਜ ਕਿਰਪਾ ਕਰਨਗੇ, ਸੇਵਾਵਾਂ ਲੈਣੀਆਂ ਨੇ। ਮੈਂ ਬੇਨਤੀ ਕਰਦਾ ਜਿੱਥੇ ਮਹਾਂਪੁਰਖ ਇੰਨੇ ਵੱਡੇ ਕਾਰਜ ਕਰਦੇ ਨੇ ਉੱਥੇ ਹੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਜਿਹੜੇ 6ਵੇਂ ਜਥੇਦਾਰ ਸੀ, ਆਪਾਂ ਇਹ ਸੋਚਦੇ ਵੀ ਉਹਨਾਂ ਦੀ ਇਕੱਲਿਆਂ ਦੀ ਇੰਨੀ ਕਿਉਂ ਵੱਡੇ ਪੱਧਰ 'ਤੇ ਮਨਾ ਰਹੇ ਹਾਂ, ਉਹਨਾਂ ਦੀ ਇਕੱਲਿਆਂ ਦੀ ਨਹੀਂ, ਜੇ ਜਥੇਦਾਰ ਬਾਬਾ ਜੱਸਾ ਸਿੰਘ ਜੀ ਰਾਮਗੜੀਆ ਜਿਨ੍ਹਾਂ ਨੇ ਬਹੁਤ ਵੱਡੇ ਕਾਰਜ ਕੀਤੇ ਸੀ, ਉਹਨਾਂ ਦੀ 300 ਸਾਲਾ ਜਨਮ ਸ਼ਤਾਬਦੀ ਵੀ ਜਿਹੜੀ ਹੈ ਉਹ ਵੀ ਜਿੱਥੇ ਦਿੱਲੀ ਦੇ ਲਾਲ ਕਿਲ੍ਹੇ ਦੇ ਸਾਹਮਣੇ ਪ੍ਰੋਗਰਾਮ ਕਰਵਾਏ ਗਏ, ਉੱਥੇ ਰਜੌਰੀ ਗਾਰਡਨ ਦੇ ਵਿੱਚ ਹੀ, ਉੱਥੇ ਬੁੱਢਾ ਦਲ ਦੀ ਅਗਵਾਈ ਦੇ ਵਿੱਚ ਕਰਨਾਲ ਦੇ ਵਿੱਚ ਵੀ ਬਹੁਤ ਵੱਡੇ ਪ੍ਰੋਗਰਾਮ ਕਰਵਾਏ ਗਏ, ਮੰਜੀ ਸਾਹਿਬ ਦੀਵਾਨ ਹਾਲ ਵਿਖੇ ਵੀ ਵੱਡੇ ਪ੍ਰੋਗਰਾਮ ਕਰਵਾਏ ਗਏ, UK ਦੇ ਵਿੱਚ ਵੀ ਜਿਹੜੇ ਪ੍ਰੋਗਰਾਮ ਦੋਵਾਂ ਮਹਾਂਪੁਰਖਾਂ ਦੇ ਨਾਲ ਹੀ ਕਰਵਾ ਰਹੇ ਹਾਂ। ਸੋ ਬੇਨਤੀ ਹੈ ਜਿੱਥੇ 6ਵੇਂ ਜਥੇਦਾਰ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਨੇ ਇਹ ਜਿਹੜੇ ਇਲਾਕੇ ਜਿੱਤ ਕੇ ਜਿਹੜੇ ਇਹ ਵੱਡੇ ਜਿਹੜੇ ਉਹਨਾਂ ਨੇ ਕਾਰਜ ਕੀਤੇ, ਜਿੱਥੇ ਲਾਹੌਰ ਤੋਂ ਲੈ ਕੇ ਜਿਹੜਾ ਕਾਬਲ, ਕੰਧਾਰ, ਕਸ਼ਮੀਰ, ਅਫਗਾਨਿਸਤਾਨ ਅਤੇ ਪਿਸ਼ਾਵਰ, ਉੱਥੇ ਦਿੱਲੀ ਅਤੇ ਦਿੱਲੀ ਤੋਂ ਪਾਰ ਯਮੁਨਾ ਤੱਕ ਜਿਹੜੇ ਇਲਾਕੇ ਜਿੱਤ ਕੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਭਾਗ ਕਾਇਮ ਕੀਤਾ ਸੀ ਬੁੱਢਾ ਦਲ ਦੇ ਜਥੇਦਾਰ ਬਾਬਾ ਸ਼ਹੀਦ ਅਕਾਲੀ ਫੂਲਾ ਸਿੰਘ ਜੀ ਨੇ। ਜੇ ਸੋਨੇ ਦੀਆਂ ਸੇਵਾਵਾਂ ਅਤੇ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਹੁਕਮ ਕੀਤਾ ਸੀ ਸ੍ਰੀ ਦਰਬਾਰ ਸਾਹਿਬ ਅਤੇ ਸੋਨੇ ਦੀਆਂ ਸੇਵਾਵਾਂ ਹਰਿਮੰਦਰ ਸਾਹਿਬ ਅਤੇ ਉੱਥੇ ਜਿਹੜਾ ਹਜ਼ੂਰ ਸਾਹਿਬ ਨਾਂਦੇੜ ਸਾਹਿਬ ਵਿਖੇ ਵੀ ਮਹਾਰਾਜਾ ਰਣਜੀਤ ਸਿੰਘ ਨੂੰ ਹੁਕਮ ਕਰਕੇ ਸੋਨੇ ਦੀਆਂ ਸੇਵਾਵਾਂ ਵੀ ਕਰਵਾਈਆਂ ਸੀ। ਜੇ ਮਹਾਰਾਜਾ ਰਣਜੀਤ ਸਿੰਘ ਨੇ ਗਲਤੀ ਕੀਤੀ ਸੀ, ਜੇ ਉਹਨੇ ਦਾੜੀ ਕਾਲੀ ਕੀਤੀ ਅਤੇ ਮੋਰਾਂ ਕੰਜਰੀ ਦਾ ਨਾਚ ਵੇਖਿਆ ਸੀ, ਉਹਦੇ ਕਰਕੇ ਅਕਾਲੀ ਬਾਬਾ ਫੂਲਾ ਸਿੰਘ ਜੀ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਵਜਨ ਕਰ ਰਹੇ ਸੀ ਜੌਹਰ ਸਾਹਿਬ, ਉਹਨਾਂ ਨੂੰ ਜਿਹੜੀ ਮਹਾਰਾਜਾ ਰਣਜੀਤ ਸਿੰਘ ਨੂੰ ਸਜ਼ਾ ਸੁਣਾਈ ਗਈ ਸੀ ਕੋਰੜਿਆਂ ਦੀ, ਪਰ ਮਹਾਰਾਜਾ ਰਣਜੀਤ ਸਿੰਘ ਨੇ ਵੀ ਖਿੜੇ ਮੱਥੇ ਪ੍ਰਵਾਨ ਕੀਤੀ ਸੀ ਹੁਕਮ ਜਿਹੜਾ ਸੱਤ ਕਰਕੇ ਮੰਨਿਆ ਸੀ। ਜੇ ਅੱਜ ਆਪਾਂ ਯਾਦ ਕਰਦੇ ਹਾਂ ਜਥੇਦਾਰ ਅਕਾਲ ਤਖ਼ਤ ਸਾਹਿਬ ਦਾ ਕਿਹੋ ਜਿਹਾ ਹੋਵੇ, ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਉਹ ਜਿਹੜੇ ਨਿਹੰਗ ਸਿੰਘ ਉਹਨਾਂ ਵਰਗਾ ਹੋਵੇ, ਸੱਤਵੇਂ ਜਥੇਦਾਰ ਬੁੱਢਾ ਦਲ ਦੇ 7ਵੇਂ ਜਥੇਦਾਰ ਬਾਬਾ ਜਿਹੜੇ ਹਨੂੰਮਾਨ ਸਿੰਘ ਜੀ ਹੋਏ ਨੇ, ਜਿਨ੍ਹਾਂ ਨੇ ਅੰਗਰੇਜ਼ਾਂ ਦੇ ਨਾਲ ਯੁੱਧ ਲੜਦੇ ਹੋਏ ਆਪਣੀ ਸ਼ਹੀਦੀ ਦਿੱਤੀ, ਉੱਥੇ ਹੀ 8ਵੇਂ ਜਥੇਦਾਰ ਬੁੱਢਾ ਦਲ ਦੇ ਬਾਬਾ ਪ੍ਰਹਲਾਦ ਸਿੰਘ ਜੀ, 9ਵੇਂ ਜਥੇਦਾਰ ਬੁੱਢਾ ਦਲ ਦੇ ਬਾਬਾ ਗਿਆਨ ਸਿੰਘ ਜੀ, 10ਵੇਂ ਜਥੇਦਾਰ ਬੁੱਢਾ ਦਲ ਦੇ ਬਾਬਾ ਤੇਜਾ ਸਿੰਘ ਜੀ।
ਬਾਬਾ ਤੇਜਾ ਸਿੰਘ ਜੀ ਇਹ 10 ਜਥੇਦਾਰ ਪਹਿਲੇ ਬਾਬਾ ਵਿਨੋਦ ਸਿੰਘ ਜੀ ਤੋਂ ਲੈ ਕੇ ਬਾਬਾ ਤੇਜਾ ਸਿੰਘ ਜੀ ਤੱਕ 10 ਜਥੇਦਾਰ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਹੋਏ ਨੇ ਜਿਨ੍ਹਾਂ ਨੇ ਬਹੁਤ ਵੱਡੀਆਂ ਸੇਵਾਵਾਂ ਕਰਵਾਈਆਂ। ਉੱਥੇ ਹੀ ਜਿਹੜੇ 11ਵੇਂ ਜਥੇਦਾਰ ਬੁੱਢਾ ਦਲ ਦੇ ਬਾਬਾ ਸਾਹਿਬ ਸਿੰਘ ਜੀ ਕਲਾਧਾਰੀ ਤੇ 12ਵੇਂ ਜਥੇਦਾਰ ਬੁੱਢਾ ਦਲ ਦੇ ਬਾਬਾ ਚੇਤ ਸਿੰਘ ਜੀ ਹੋਏ ਨੇ, 13ਵੇਂ ਬਾਬਾ ਸੰਤਾ ਸਿੰਘ ਜੀ, 14ਵੀਂ ਜਗ੍ਹਾ ਤੇ ਦਾਸ ਸਾਹਿਬ ਜੀ ਦੇ ਦਰਸ਼ਨ ਕਰ ਰਿਹਾ। ਜਿਹੜੇ ਸ਼ਸਤਰ ਬਸ਼ਤਰ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਵਚਨ ਕੀਤੇ ਸੀ, ਜਿਹੜਾ ਨਿਸ਼ਾਨ ਤੇ ਨਗਾਰਾ ਬੁੱਢਾ ਦਲ ਦੇ ਪਹਿਲੇ ਜਥੇਦਾਰ ਨੂੰ ਬਖਸ਼ਿਸ਼ ਕੀਤਾ ਬਾਬਾ ਵਿਨੋਦ ਸਿੰਘ ਜੀ ਨੂੰ, ਉਹਨਾਂ ਨੂੰ ਜਿਹੜੇ ਹੁਕਮਨਾਮੇ ਜਿਹੜੇ ਸ੍ਰੀ ਸਾਹਿਬ ਜੋ ਬਾਬਾ ਬੰਦਾ ਸਿੰਘ ਜੀ ਬਹਾਦਰ ਜੀ ਨੂੰ ਸ੍ਰੀ ਸਾਹਿਬ ਬਖਸ਼ਿਸ਼ ਕੀਤੀ ਸੀ, ਉਹ ਸਾਰੇ ਸ਼ਸਤਰ ਬੁੱਢਾ ਦਲ ਕੋਲ ਹੁਣ ਵੀ ਮੌਜੂਦ ਨੇ ਤੇ ਉਹਨਾਂ ਦੀ ਤਾਬਿਆ ਹੀ ਹੁਣ ਵੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖ਼ਤ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਜਦੋਂ ਮਹੱਲੇ ਚੜ੍ਹਦੀਆਂ ਨੇ ਉਹ ਬੁੱਢਾ ਦਲ ਦੀ ਅਗਵਾਈ ਦੇ ਵਿੱਚ ਉਹ ਨਿਸ਼ਾਨ ਨਗਾਰਿਆਂ ਦੀ ਤਾਬਿਆ ਹੀ ਚੱਲਦੇ ਨੇ। ਜਿੰਨੇ ਵੀ ਜੰਗ ਯੁੱਧ ਗੁਰੂ ਸਾਹਿਬ ਨੇ ਲੜੇ ਜਾਂ ਉਹਨਾਂ ਤੋਂ ਬਾਅਦ ਇਹਨਾਂ ਜਰਨੈਲਾਂ ਨੇ ਲੜੇ ਉਹ ਨਿਸ਼ਾਨ ਨਗਾਰਿਆਂ ਦੀ ਤਾਬਿਆ ਹੀ ਲੜੇ ਗਏ ਸੀ ਜਿਹੜੇ ਬੁੱਢਾ ਦਲ ਕੋਲ ਮੌਜੂਦ ਨੇ। ਹੁਣ ਆਪ ਜੀ ਨੂੰ ਮਹਾਂਪੁਰਖ ਸੰਤ ਬਾਬਾ ਮਹਿੰਦਰ ਸਿੰਘ ਜੀ ਆਪ ਸ਼ਸਤਰਾਂ ਦੇ ਦਰਸ਼ਨ ਕਰਾਉਣਗੇ, ਆਪ ਮਹਾਂਪੁਰਖ ਸ਼ਸਤਰਾਂ ਦੇ ਦਰਸ਼ਨ ਕਰਾਉਣਗੇ। ਸੋ ਬੇਨਤੀ ਹੈ ਗੁਰਸਿੱਖ ਸੰਗਤਾਂ ਨੂੰ ਜਿਨ੍ਹਾਂ ਨੇ ਗੁਰਸਿੱਖਾਂ ਨੇ ਨਿਹੰਗ ਸਿੰਘ ਫੌਜਾਂ ਦਾ ਜੇ ਉਦੋਂ ਇਹਨਾਂ ਨੇ ਇੰਨੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ, ਅਜੋਕੇ ਸਮੇਂ ਦੇ ਵਿੱਚ ਵੀ ਨਿਹੰਗ ਸਿੰਘ ਫੌਜਾਂ ਜਿਹੜੀਆਂ ਨੇ ਜਿੱਥੇ ਜੇ ਆਪਾਂ ਕਿਸਾਨੀ ਮੋਰਚੇ ਦੀ ਗੱਲ ਕਰਦੇ ਉਹਦੇ ਵਿੱਚ ਵੀ ਬਹੁਤ ਵੱਡੇ ਫੌਜਾਂ ਨੇ ਜਿਹੜਾ ਯੋਗਦਾਨ ਪਾਇਆ, ਅਤੇ ਜੇ ਆਪਾਂ ਬੰਦੀ ਸਿੰਘਾਂ ਦੀ ਕਰਦੇ ਹਾਂ ਗੱਲ ਤਾਂ ਉਹਦੇ ਵਿੱਚ ਵੀ ਨਿਹੰਗ ਸਿੰਘ ਫੌਜਾਂ ਅੱਗੇ ਹੋ ਕੇ ਜੂਝ ਰਹੀਆਂ ਨੇ। ਜੇ ਹੁਣ ਆਪਾਂ ਬੇਅਦਬੀ ਮਾਮਲਿਆਂ ਦੀ ਗੱਲ ਕਰਦੇ ਹਾਂ ਉਹਦੇ ਵਿੱਚ ਵੀ ਨਿਹੰਗ ਸਿੰਘ ਫੌਜਾਂ ਜਿਹੜੀਆਂ ਤੁਰਤਦਾਨ ਮਹਾਂ ਕਲਿਆਣ ਕਰਦੀਆਂ ਨੇ। ਗੁਰਸਿੱਖ ਸੰਗਤਾਂ ਨੂੰ ਬੇਨਤੀ ਹੈ, ਇੱਕ ਮਿੰਟ ਬਾਬਾ ਹਰਜੀਤ ਸਿੰਘ ਜੀ, ਇੱਕ ਮਿੰਟ, ਗੁਰਸਿੱਖ ਸੰਗਤਾਂ ਨੂੰ ਬੇਨਤੀ, ਜਿਨ੍ਹਾਂ ਗੁਰਸਿੱਖਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ ਉਹ ਜ਼ਰੂਰ ਖੰਡੇ ਬਾਟੇ ਦਾ ਅੰਮ੍ਰਿਤ ਛਕੋ, ਬਾਣੀ ਬਾਣੇ ਦੇ ਧਾਰਨੀ ਹੋਵੋ। ਨੌਜਵਾਨ ਸਾਡੇ ਜਿਹੜੇ ਨਸ਼ਿਆਂ ਦੇ ਵਿੱਚ ਆਦੀ ਨੇ ਉਹ ਨਸ਼ਿਆਂ ਦਾ ਤਿਆਗ ਕਰਨ ਅਤੇ ਤਿਆਰ ਪ੍ਰਤਿਆਰ ਹੋ ਕੇ ਬਾਣੀ ਬਾਣਾ ਪੰਥ ਪਛਾਣੋ, ਸਿੰਘ ਗੁਰੂ ਕਾ ਪੰਛੀ ਜਾਣੋ, ਜਬ ਲਗ ਖਾਲਸਾ ਰਹਿ ਨਿਆਰਾ ਤਬ ਲਗ ਤੇਜ ਦਿਉ ਮੈਂ ਸਾਰਾ, ਜਾਵੇ ਗਹਿ ਵਿਪਰਨ ਕੀ ਰੀਤ ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਗੁਰੂ ਸਾਹਿਬ ਦੇ ਜਿਹੜੇ ਬਚਨ ਨੇ, ਚੀਨ ਮਸ਼ੀਨ ਛੀਨ ਜਾ ਵਲੀਨਾ, ਉੱਤਰ ਦੇਸ਼ ਪਿਆਨਾ ਕੀਨਾ, ਪਾਪ ਸਮੂਹ ਬਿਨਾਸਨ ਕਹੋ, ਕਲਕੀ ਅਵਤਾਰ ਕਹਾਵੇਂਗੇ, ਤੁਰਕੱਛ ਤੁਰੰਗ ਸੋ ਪੱਛ ਪੜੋ, ਕਰਕਾਟ ਕਿਰਪਾਨ ਖਪਾਵੇਂਗੇ, ਨਿਕਸੇ ਜਿਵ ਕੇਹਿਰ ਪਰਬਤ ਤੇ ਤਾਂ ਸੋਭ ਦਵਾਲਹਿ ਪਾਵੇਂਗੇ, ਪਲ ਭਾਗ ਭਇਆ ਇਹ ਸੰਭਲ ਕੇ, ਹਰ ਜੂ ਹਰ ਮੰਦਰ ਆਵੇਂਗੇ, ਹਰ ਜੂ ਹਰ ਮੰਦਰ ਆਵੇਂਗੇ। 96 ਕਰੋੜ ਖਾਲਸਾ ਹੋਣਾ, ਉਹਦਾ ਜਿਹੜਾ ਮੁਖੀ ਹੋਣਾ ਉਹ 96 ਕਰੋੜ ਖਾਲਸਾ ਬੁੱਢਾ ਦਲ ਦਾ ਜਥੇਦਾਰ ਹੀ ਹੋਣਾ। 96 ਕਰੋੜ ਖਾਲਸੇ ਦੀ ਮਹਾਰਾਜ ਨੇ ਰਸਤ ਜਿਹੜੀ ਹਜ਼ੂਰ ਸਾਹਿਬ ਮਾਲ ਠੀਕਰੀ ਗੁਰਦੁਆਰਾ ਸਾਹਿਬ ਜਿਹੜੀ ਪਹਿਲਾਂ ਹੀ ਜਮ੍ਹਾਂ ਕੀਤੀ ਹੋਈ ਹੈ, ਹੁਣ ਆਪ ਜੀ ਦਰਸ਼ਨ ਮਹਾਂਪੁਰਖ ਕਰਵਾ ਰਹੇ ਨੇ। ਬਹੁਤ ਹੀ ਸਤਿਕਾਰਯੋਗ ਮਹਾਂਪੁਰਖ ਸੰਤ ਬਾਬਾ ਮਹਿੰਦਰ ਸਿੰਘ ਜੀ, ਨਿਸ਼ਕਾਮ ਸੇਵਕ ਜਥਾ ਜਿਹੜਾ ਬਹੁਤ ਹੀ ਸਾਡੇ ਸਤਿਕਾਰ ਵਾਲੇ ਮਹਾਂਪੁਰਖ ਨੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਉਹਨਾਂ ਦੇ ਗਾਤਰੇ ਦੀ ਜਿਹੜੀ ਸ੍ਰੀ ਆ ਜਿਹੜੀ ਕਟਾਰ ਹੈ ਉਹਦੇ ਆਪ ਜੀ ਦਰਸ਼ਨ ਕਰ ਰਹੇ ਹੋ। ਗਾਇ ਕੇ ਜਿਕਾਰੇ ਗਜਾਵੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਮੀਰੀ ਪੀਰੀ ਦੇ ਮਾਲਕ ਨੂੰ ਪਾਵੇ, ਜਿੱਥੇ ਆਪ ਜੀ ਪੰਜ ਪਿਆਲੇ ਪੰਜ ਪੀਰ ਛਟਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੈ ਮੂਰਤ ਹਰ ਗੋਬਿੰਦ ਸਵਾਰੀ, ਚੱਲੀ ਪੀੜੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਸਤਿਗੁਰਾਂ ਦੀ ਬਹੁਤ ਅਪਾਰ ਕਿਰਪਾ ਹੈ, ਜਿੱਥੇ ਮਹਾਂਪੁਰਖ ਆਪ ਜਿੱਥੇ ਕਾਰ ਸੇਵਾਵਾਂ ਕਰਵਾਉਂਦੇ ਨੇ ਉੱਥੇ ਹੀ ਦੇਖੋ ਕਿੰਨੀ ਸ਼ਰਧਾ ਭਾਵਨਾ ਹੈ ਜਿਹੜੇ ਆਪ ਸੰਗਤਾਂ ਦੇ ਵਿੱਚ ਜਾ ਕੇ ਤੇ ਜਿਹੜੇ ਇਤਿਹਾਸਕ ਸ਼ਸਤਰ ਨੇ ਉਹਨਾਂ ਦੇ ਆਪ ਜੀ ਨਾਲ ਜਿਹੜੇ ਦਰਸ਼ਨ ਕਰਵਾ ਰਹੇ ਨੇ। ਨਿਹਾਲ ਹੋ ਜਾਵੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ, ਸੱਚੇ ਪਾਤਸ਼ਾਹ ਦੇ ਸ਼ਸਤਰਾਂ ਨੂੰ ਭਾਵੇ। ਸ੍ਰੀ ਅਕਾਲ। ਜਿਹੜਾ ਖਾਲਸਾ ਪੰਥ ਬੁੱਢਾ ਦਲ ਆ, ਗੁਰੂ ਗੋਬਿੰਦ ਸਿੰਘ ਜੀ ਨੇ ਬਚਨ ਕੀਤੇ ਸੀ ਜਦੋਂ ਤੁਸੀਂ ਮਹੱਲਾ ਚੜੋਗੇ
ਉਦੋਂ ਮੈਂ ਆਪ ਅਗਵਾਈ ਕਰੂੰਗਾ। ਜਦੋਂ ਖਾਲਸਾ ਪੰਥ ਬੁੱਢਾ ਦਲ ਉਹ ਨਿਸ਼ਾਨ ਨਗਾਰਿਆਂ ਦੀ ਅਗਵਾਈ ਦੇ ਵਿੱਚ ਮਹੱਲਾ ਚੜ੍ਹਦਾ, ਗੁਰੂ ਸਾਹਿਬ ਆਪ ਅਗਵਾਈ ਕਰਦੇ ਨੇ, ਆਪਾਂ ਮਹੱਲੇ ਤੇ ਦਰਸ਼ਨ ਕਰਦੇ ਹਾਂ। ਜਿਹੜਾ ਘੋੜਾ ਹੁੰਦਾ ਉਹ ਪਸੀਨੋ ਪਸੀਨੀ ਹੁੰਦਾ, ਚਰਨ ਗੰਗਾ ਸਟੇਡੀਅਮ ਦੇ ਵਿੱਚ ਜਿੱਥੇ ਮਹਾਂਪੁਰਖ ਜਦੋਂ ਸਾਰੇ ਪਹੁੰਚਦੇ ਨੇ ਤੇ ਉਹ ਸਾਰਾ ਤਿਲ ਸੁੱਟਣ ਨੂੰ ਵੀ ਜਗ੍ਹਾ ਨਹੀਂ ਹੁੰਦੀ। ਜਿਤੇ ਸ਼ਸਤਰ ਨਾਮੰਗ ਨਮਸਕਾਰ ਤਾਵੰਗ, ਜਿਤੇ ਅਸਤਰ ਭੇਅੰਗ ਨਮਸਕਾਰ ਤੇਅੰਗ, ਆਸ ਕਿਰਪਾਨ ਖੰਡੋ ਖੜਗ ਤੁਬਕ ਤੌਰਿਆ ਤੀਰ ਮਿਲਦੀਆਂ ਨੇ। ਹੁਣ ਆਪ ਜੀ ਦਰਸ਼ਨ ਕਰ ਰਹੇ ਹੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ, ਪੰਥ ਦੇ ਵਾਲੀ ਜੀ। ਉਹਨਾਂ ਦੇ ਜਿਹੜਾ ਕਮਰ ਕੱਸੇ ਗਾਤਰੇ ਦਾ ਜਿਹੜਾ ਕਰੋਲ ਸ਼ਸਤਰ ਹੈ, ਸ਼ਸਤਰ ਦਾ ਨਾਮ ਹੈ ਕਰੋਲ, ਤੇ ਜਿਹੜਾ ਫਲਾਦ ਦਾ ਬਣਿਆ ਹੋਇਆ ਉਹਦੇ ਉੱਪਰ ਜਿਹੜਾ ਸੁਨਹਿਰੀ ਕੰਮ ਹੋਇਆ ਹੋਇਆ, ਤੇ ਜਿਹਦਾ ਮੁੱਠਾ ਜਿਹੜਾ ਹਾਥੀ ਦੇ ਦੰਦ ਦਾ, ਬਹੁਤ ਹੀ ਕੀਮਤੀ ਇਹ ਸ਼ਸਤਰ ਹੈ, ਜਿਹਦਾ ਜਿਹੜੇ ਦਰਸ਼ਨ ਮਹਾਂਪੁਰਖ ਕਰਵਾ ਰਹੇ ਨੇ ਸੰਤ ਬਾਬਾ ਮਹਿੰਦਰ ਸਿੰਘ ਜੀ ਯੂਕੇ ਵਾਲੇ, ਨਿਸ਼ਕਾਮ ਸੇਵਕ ਜਥਾ, ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਜਿਹੜੀਆਂ ਲਾਈਵ ਵੀ ਪ੍ਰੋਗਰਾਮ ਚੱਲ ਰਹੇ ਨੇ ਸੰਗਤ ਟੀਵੀ ਤੇ, ਜਿਹੜੇ ਪ੍ਰੋਗਰਾਮ ਲਾਈਵ ਵੀ ਦਿਖਾਏ ਜਾ ਰਹੇ ਨੇ, ਮਹਾਂਪੁਰਖ ਉਹਦੇ ਆਪ ਵੀ ਚੇਅਰਮੈਨ ਨੇ। ਜਿਹੜਾ ਸੰਗਤ ਟੀਵੀ ਹੈ, ਨਿਸ਼ਕਾਮ ਸੇਵਕ ਜਥਾ ਮਹਾਂਪੁਰਖ ਜਿਹੜੇ ਨੇ ਉਹ ਆਪ ਵੀ ਜਿਹੜੇ ਇਸ ਜਿਹੜੇ ਸੰਗਤ ਟੀਵੀ ਦੇ ਚੇਅਰਮੈਨ ਨੇ, ਤੇ ਨਾਲ ਮਹਾਂਪੁਰਖ ਦੇਖੋ ਕਿੰਨੇ ਸ਼ਰਧਾ ਭਾਵਨਾ ਦੇ ਨਾਲ ਸੰਗਤਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਉਹਨਾਂ ਦੇ ਕਮਰ ਕੱਸੇ ਦਾ ਜਿਹੜਾ ਸ਼ਸਤਰ ਹੈ ਉਹਦੇ ਦਰਸ਼ਨ ਕਰਵਾ ਰਹੇ ਨੇ। ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਹੈ ਮਹਾਂਪੁਰਖਾਂ ਤੇ, ਕਿੰਨੀ ਸ਼ਰਧਾ ਭਾਵਨਾ ਦੇ ਨਾਲ ਜੋ ਮੰਗ ਹੈ ਠਾਕੁਰ ਆਪਣੇ ਤੇ ਸੋਈ ਸੋਈ ਦੇਵ ਹੈ, ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾਂ ਉਹਾਂ ਸੱਚ ਹੋਵੇ। ਸਤਿਗੁਰਾਂ ਦੀ ਕਿੰਨੀ ਨਿਮਰਤਾ ਦੇ ਪੁੰਜ ਨੇ ਮਹਾਂਪੁਰਖ ਜਿਹੜੇ ਆਪ ਜੀ ਨਾਲ ਦੇਖੋ ਕਿਵੇਂ ਸੰਗਤਾਂ ਦੇ ਦਰਸ਼ਨ ਕਰਵਾ ਰਹੇ ਨੇ। ਨੇਤਰ ਵੀ ਜਿਹੜੇ ਮਹਾਂਪੁਰਖਾਂ ਦੇ ਪ੍ਰੇਮ ਦੇ ਨਾਲ ਭਿੱਜੇ ਹੋਏ ਨੇ ਮਹਾਂਪੁਰਖਾਂ ਦੇ। ਸੋ ਆਪ ਜੀ ਦਰਸ਼ਨ ਕਰ ਰਹੇ ਹੋ ਸੰਤ ਬਾਬਾ ਮਹਿੰਦਰ ਸਿੰਘ ਜੀ ਨਿਸ਼ਕਾਮ ਸੇਵਕ ਜਥਾ। ਸਤਿ ਸ੍ਰੀ ਅਕਾਲ। ਗਾਇਕੇ ਜੀ ਕਰ ਜਾਵੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੂੰ ਪਾਵੇ। ਸਤਿ ਸ੍ਰੀ ਅਕਾਲ। ਗਾਇਕੇ ਜੀ ਕਰ ਜਾਵੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੂੰ ਪਾਵੇ। ਹੁਣ ਆਪ ਜੀ ਦਰਸ਼ਨ ਕਰਨ ਜਾ ਰਹੇ ਹੋ, ਗੱਜ ਕੇ ਬੋਲੋ ਸਤਨਾਮ ਸ੍ਰੀ ਵਾਹਿਗੁਰੂ, ਗੱਜ ਕੇ ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਪੰਥ ਦੇ ਵਾਲੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦੇ ਸਭ ਤੋਂ ਛੋਟੇ ਸਾਹਿਬਜ਼ਾਦੇ, ਸਭ ਤੋਂ ਛੋਟੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਗੱਜ ਕੇ ਬੋਲੋ ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਉਹਨਾਂ ਦੇ ਜਿਹੜੇ ਕਮਰ ਕੱਸੇ ਦੀ ਇਹ ਛੋਟੀ ਢਾਲ ਹੈ ਉਹਦੇ ਆਪ ਜੀ ਜਿਵੇਂ ਬਾਬਾ ਜੀ ਹੋਰਾਂ ਨੇ ਸ੍ਰੀ ਸਾਹਿਬ ਪਹਿਨੀ ਹੈ ਨਾ ਹੁਣ ਆਹ ਜਿਹੜੀ ਸੁਨਹਿਰੀ ਸ੍ਰੀ ਸਾਹਿਬ, ਤੇ ਉਵੇਂ ਬਾਬਾ ਜੀ ਜਿਹੜੇ ਕਮਰ ਕੱਸੇ ਦੇ ਵਿੱਚ, ਜਿਹੜੇ ਬਾਬਾ ਫਤਿਹ ਸਿੰਘ ਜੀ ਕਮਰ ਕੱਸੇ ਦੇ ਵਿੱਚ ਛੋਟੀ ਢਾਲ ਸਜਾ ਕੇ ਰੱਖਦੇ ਸੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਜਿਨ੍ਹਾਂ ਦੀ ਉਮਰ 7 ਸਾਲ ਸੀ, ਤੇ ਇਹ ਜਿਹੜੀ ਫਲਾਦ ਦੀ ਤੇ ਉੱਪਰ ਜਿਹੜਾ ਸੁਨਹਿਰੀ ਕੰਮ ਹੋਇਆ ਹੋਇਆ ਇਹਦੇ ਉੱਪਰ ਜਿਹੜਾ ਲਿਖਿਆ ਹੋਇਆ ਫਾਰਸੀ ਦੇ ਵਿੱਚ, ਅਸ ਅਸਮਤ ਇਸਰਤ ਕੇ ਹੈ ਨਾਨਕ ਬਾਬਾ ਸ਼ਾਹ ਗੁਰੂ ਸੀਸ ਨਵਾਓ ਅਰ ਅਰਦਾਸ ਕਰੋ ਅਰ ਹਰਦਮ ਬੋਲੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਗੱਜ ਗੱਜ ਗਾ ਜਾਵੇ ਨਿਹਾਲੋ ਜਾਵੇ ਸ੍ਰੀ ਅਕਾਲ। ਗੱਜ ਗੱਜ ਕਾਰਾ ਬੁਲਾਵੇ ਸ਼ਹੀਦ ਬਾਬਾ ਫਤਿਹ ਸਿੰਘ ਜੀ ਦੇ ਚਰਨਾਂ ਕਮਲਾਂ ਨੂੰ ਭਾਵੇ ਨਿਹਾਲ ਹੋ ਜਾਵੇ ਸ੍ਰੀ ਅਕਾਲ। ਜਿਹੜੇ ਹੁਣ ਜਕਾਰੇ ਗਜਾ ਰਹੇ ਨੇ ਗਿਆਨੀ ਰਾਮ ਸਿੰਘ ਜੀ ਵੀ ਹਜ਼ੂਰ ਸਾਹਿਬ ਦੇ ਰਹਿਣ ਵਾਲੇ ਨੇ, ਤੇ ਸਾਡੇ ਜਿੱਥੇ ਤਰਨਾ ਦਲ ਦੇ ਵਿੱਚ ਉੱਥੇ ਬੁੱਢਾ ਦਲ ਦੇ ਵਿੱਚ ਵੀ ਸੇਵਾਵਾਂ ਨਿਭਾ ਰਹੇ ਨੇ, ਹੁਣ ਬਾਹਰ ਇੱਧਰ ਵੀ ਸਿੱਖੀ ਦਾ ਪ੍ਰਚਾਰ ਕਰ ਰਹੇ ਨੇ। ਗੱਜ ਕੇ ਜਕਾਰੇ ਗਜਾਵੇ ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੇ ਮਨ ਨੂੰ ਪਾਵੇ।
ਜਦੋਂ ਵੀ ਆਪ ਜੀ ਵਿਦੇਸ਼ ਦੀ ਧਰਤੀ ਤੋਂ ਪੰਜਾਬ ਚ ਆਓ ਉਦੋਂ ਜ਼ਰੂਰ ਫਤਿਹਗੜ੍ਹ ਸਾਹਿਬ ਆਪਣੇ ਬੱਚਿਆਂ ਨੂੰ ਦਰਸ਼ਨ ਜ਼ਰੂਰ ਕਰਵਾਇਆ ਕਰੋ। ਇਹ ਸਾਡਾ ਜਿਹੜਾ ਮਕਸਦ ਹੈ ਕੋਈ ਲੋਭ ਲਾਲਚ ਕਰਕੇ ਨਹੀਂ, ਇਹ ਜਿਹੜੇ ਸ਼ਸਤਰਾਂ ਦੇ ਦਰਸ਼ਨ ਕਰਵਾਏ ਜਾ ਰਹੇ ਨੇ ਕਿਸੇ ਲੋਭ ਲਾਲਚ ਕਰਕੇ ਨਹੀਂ। ਖਾਲਸੇ ਨੂੰ ਮਹਾਰਾਜ ਨੇ ਹੰਨੇ ਹੰਨੇ ਪਾਤਸ਼ਾਹੀਆਂ ਬਖਸ਼ੀਆਂ ਨੇ ਸਿਰਫ ਸੰਗਤਾਂ ਨੂੰ ਜਾਗਰੂਕ ਕਰਨ ਵਾਸਤੇ। ਨਿਹੰਗ ਸਿੰਘ ਫੌਜਾਂ ਦਾ ਕੀ ਵਿਰਸਾ ਹੈ, ਜਿਹੜੇ ਸਾਨੂੰ ਬਾਣਾ ਪਾ ਕੇ ਬਦਨਾਮ ਕਰਦੇ ਨੇ ਉਹਨਾਂ ਤੋਂ ਜਾਣੂ ਕਰਵਾਉਣ ਵਾਸਤੇ, ਤੇ ਨਿਹੰਗ ਸਿੰਘ ਫੌਜਾਂ ਦਾ ਕਿੰਨਾ ਉੱਚਾ ਤੇ ਸੁੱਚਾ ਰੁਤਬਾ ਹੈ। ਜੋ ਗੁਰੂ ਸਾਹਿਬ ਨੇ ਆਪ ਬਾਣਾ ਪਹਿਣ ਨਾ ਕੀਤਾ ਉਹੀ ਖਾਲਸਾ ਨਿਹੰਗ ਸਿੰਘ ਫੌਜਾਂ ਜਿਹੜੀਆਂ ਨੇ ਬੁੱਢਾ ਦਲ ਨੇ ਉਹ ਵਿਰਾਸਤ ਸਾਂਭੀ ਹੋਈ ਹੈ। ਆਪ ਜੀ ਦਰਸ਼ਨ ਕਰ ਰਹੇ ਹੋ, ਗੁਰੂ ਸਾਹਿਬ ਨੇ ਵੀ ਜਿਹੜਾ ਆਪਣ ਪੌ ਸ੍ਰੀ ਖਾਲਸਾ ਸੌਂਪਾ ਦੁਆਤਿਆ ਰੂਪ ਸਤਿਗੁਰੂ ਗ੍ਰੰਥਾ, ਸੋ ਆਪ ਜੀ ਦਰਸ਼ਨ ਕਰ ਰਹੇ ਹੋ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਉਹਨਾਂ ਦੇ ਦੁਮਾਲੇ ਦਾ ਸ੍ਰੀ ਉਹਨਾਂ ਦੇ ਦੁਮਾਲੇ ਦਾ ਜਿਹੜਾ ਇਹ ਚੱਕਰ ਹੈ ਉਹਦੇ ਆਪ ਜੀ ਦਰਸ਼ਨ ਕਰ ਰਹੇ ਹੋ। ਚੱਕਰ ਵੈ ਦਾ ਧੁਰ ਪਾਇਓ ਧਰਮ ਰਾਜ ਪੁੰਚਤ ਗਿਰ ਵਰ ਕੋ, ਉਹਦੇ ਸਮੁੰਦਰੰਗ ਪਰਯੰਤੰ ਅਚਲ ਰਾਜ ਮਿਲਿਓ ਸੁਰਪੁਰ ਕੋ। ਇਹ ਜਿਹੜਾ ਖਾਲਸੇ ਪੰਥ ਨੂੰ ਮਹਾਰਾਜ ਨੇ ਜਿਹੜਾ ਨਾਂ ਚਲਾਏਵਾਨ ਜਿਹੜਾ ਰਾਜ ਸਦਾ ਵਾਸਤੇ ਮਹਾਰਾਜ ਨੇ ਬਖਸ਼ਿਆ, ਤੇ ਜਿਹੜਾ ਖਾਲਸੇ ਦਾ ਰਾਜ ਹੋਣਾ ਉਹ ਅਟਲ ਹੈ। ਚਰਨਾਂ ਨੂੰ ਭਾਵੇ ਸ੍ਰੀ ਅਕਾਲ, ਕੋ ਕਿਸੀ ਕੋ ਰਾਜ ਨਾ ਦੇ ਹੈ ਜੋ ਲੈ ਹੈ ਨਿਜ ਪਾਸਿਓ ਲੈ ਹੈ। ਸੋ ਆਪ ਜੀ ਦਰਸ਼ਨ ਕਰ ਰਹੇ ਹੋ, ਸੀਸ ਤਲੀ ਤੇ ਧਰ ਕੇ ਜਿਹੜੇ ਯੁੱਧ ਕਰਨ ਵਾਲੇ ਉਹ ਮਹਾਨ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ, ਉਹਨਾਂ ਦੇ ਜਿਹੜਾ ਅੰਦਰ ਦੁਮਾਲੇ ਦੇ ਸਜਾਉਂਦੇ ਸੀ ਬਾਹਰ ਉਹਨਾਂ ਦਾ ਜੰਗੀ ਦੁਮਾਲਾ ਸੀ, ਬਾਬਾ ਦੀਪ ਸਿੰਘ ਜੀ ਸ਼ਹੀਦ, ਜਿਹਨਾਂ ਨੂੰ ਬੁੱਢਾ ਦਲ ਦੇ ਚੌਥੇ ਜਥੇਦਾਰ ਬਾਬਾ ਜੱਸਾ ਸਿੰਘ ਜੀ ਆਲੂਵਾਲੀਆ ਜੀ ਨੇ ਮਿਸਲ ਸ਼ਹੀਦਾਂ ਦਾ ਜਥੇਦਾਰ ਥਾਪਿਆ ਸੀ, ਤੇ ਜਿਹੜੇ ਬੁੱਢਾ ਦਲ ਦੇ ਦੇਗੀਏ ਸਿੰਘ ਸੀ ਮਹਾਂਕਾਲ ਫਰਲੇ ਵਾਲੇ, ਤੇ ਬਹੁਤ ਜੰਗੀ ਦੁਮਾਲਾ ਸੀ ਉਹਨਾਂ ਦੇ ਜਿਹੜੇ ਵੱਡੇ ਚੱਕਰ ਨੇ ਉੱਪਰ ਸਜਾਉਣ ਵਾਲੇ। ਗੱਜ ਕੇ ਜਕਾਰੇ ਦੀ ਆਵੇ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਮਨ ਨੂੰ ਪਾਵੇ ਸਤਿ ਸ੍ਰੀ ਅਕਾਲ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਜਿੱਥੇ ਉਹਨਾਂ ਦੇ ਸ਼ਸਤਰ ਜਿਹੜਾ ਚੱਕਰ ਹੈ ਉਹਦੇ ਆਪ ਜੀ ਨੇ ਦਰਸ਼ਨ ਕੀਤੇ, ਹੁਣ ਆਪ ਜੀ ਦਰਸ਼ਨ ਕਰ ਰਹੇ ਹੋ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ, ਖਾਲਸਾ ਪੰਥ ਬੁੱਢਾ ਦਲ ਦੇ ਪਹਿਲੇ ਜਥੇਦਾਰ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਦੀ ਅੰਸ ਵੰਸ਼ ਦੇ ਵਿੱਚੋਂ ਬਾਬਾ ਵਿਨੋਦ ਸਿੰਘ ਜੀ ਨੂੰ ਜਿਹੜੀ ਬਾਬਾ ਵਿਨੋਦ ਸਿੰਘ ਜੀ ਨੂੰ ਜਿਹੜੀ ਸ੍ਰੀ ਸਾਹਿਬ ਬਖਸ਼ਿਸ਼ ਕੀਤੀ, ਤੇ ਖਾਲਸਾ ਪੰਥ ਬੁੱਢਾ ਦਲ ਦਾ ਪਹਿਲਾ ਜਥੇਦਾਰ ਥਾਪਿਆ ਸੀ ਉਹਦੇ ਆਪ ਜੀ ਦਰਸ਼ਨ ਕਰ ਰਹੇ ਹੋ। ਗੱਜ ਕੇ ਜਕਾਰੇ ਕੇ ਜਾਵੇ ਧੰਨ ਧੰਨ ਬਾਬਾ ਵਿਨੋਦ ਸਿੰਘ ਜੀ ਦੇ ਮਨ ਨੂੰ ਪਾਵੇ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਗੱਜ ਕੇ ਜਕਾਰੇ ਕੇ ਜਾਵੇ ਨਿਹਾਲ ਹੋ ਜਾਵੇ ਜਥੇਦਾਰ ਬਾਬਾ ਵਿਨੋਦ ਸਿੰਘ ਸਾਹਿਬ ਜੀ ਸ਼੍ਰੋਮਣੀ ਪੰਥ ਅਕਾਲੀ ਬੁੱਢੇ ਦਲ ਦੇ ਪਹਿਲੇ ਜਥੇਦਾਰ ਸਾਹਿਬ ਜੀ ਨੂੰ ਭਾਵੇ ਬੁੱਢਾ ਦਲ ਦਾ ਜਥੇਦਾਰ, ਬੁੱਢਾ ਦਲ ਦੇ ਜਿਹੜੇ 10 ਜਥੇਦਾਰ ਸੀ ਬਾਬਾ ਵਿਨੋਦ ਸਿੰਘ ਜੀ ਤੋਂ ਲੈ ਕੇ ਬਾਬਾ ਤੇਜਾ ਸਿੰਘ ਜੀ ਤੱਕ 10 ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵਜੋਂ ਜਿਨ੍ਹਾਂ ਨੇ ਸੇਵਾਵਾਂ ਨਿਭਾਈਆਂ 1600-1920 ਜਿਹੜਾ 1920 ਤੱਕ ਜਿਹੜਾ ਬੁੱਢਾ ਦਲ ਨੇ ਕਾਰਜ ਕੀਤੇ। ਬੁੱਢਾ ਦਲ ਦਾ ਹੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੁੰਦਾ ਸੀ, ਥੋੜੀ ਦੇਰ ਵਿੱਚ ਮਸੰਦ ਆਏ। 1920 ਦੇ ਵਿੱਚ ਅੰਗਰੇਜ਼ਾਂ ਨੇ ਜਿਹੜਾ ਗੁਰਦੁਆਰਾ ਐਕਟ ਬਣਾਇਆ ਤੇ 1925 ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਣ ਚ ਆਈ, ਉਹਦੇ ਤੋਂ ਪਹਿਲਾਂ ਸਾਰੇ ਤਖ਼ਤ ਸਾਹਿਬਾਨਾਂ ਤੇ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਸ੍ਰੀ ਹਰਿਮੰਦਰ ਸਾਹਿਬ ਦੀਆਂ ਸੇਵਾਵਾਂ, ਸਮੁੱਚੀਆਂ ਸੇਵਾਵਾਂ ਖਾਲਸਾ ਪੰਥ ਬੁੱਢਾ ਦਲ ਵੱਲੋਂ ਹੀ ਨਿਭਾਈਆਂ ਜਾਂਦੀਆਂ ਸੀ। ਹੁਣ ਆਪ ਜੀ ਬਹੁਤ ਹੀ ਜਿੱਥੇ ਵੱਡੇ ਭਾਗਾਂ ਵਾਲੇ ਹੋ, ਮਹਾਂਪੁਰਖ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਮਹਿੰਦਰ ਸਿੰਘ ਜੀ, ਨਿਸ਼ਕਾਮ ਸੇਵਕ ਜਥਾ ਜਿਹੜੇ ਆਪ ਜੀ ਨੂੰ ਸ਼ਸਤਰਾਂ ਦੇ ਦਰਸ਼ਨ ਕਰਵਾ ਰਹੇ ਨੇ, ਉਹ ਆਪ ਜੀ ਬਹੁਤ ਹੀ ਵੱਡੇ ਭਾਗਾਂ ਵਾਲੇ ਹੋ। ਇੰਨੇ ਮਹਾਂਪੁਰਖ ਜਿਹੜੇ ਆਪ ਸਤਿਗੁਰਾਂ ਦੇ ਇਤਿਹਾਸਕ ਸ਼ਸਤਰਾਂ ਦੇ ਆਪ ਜੀ ਨੂੰ ਦਰਸ਼ਨ ਕਰਵਾ ਰਹੇ ਨੇ। ਗੱਜ ਕੇ ਜਕਾਰੇ ਕੇ ਜਾਵੇ ਨਿਹਾਲ ਹੋ ਜਾਵੇ ਸਤਿਕਾਰਯੋਗ ਬਾਬਾ ਪੂਰਨ ਸਿੰਘ ਜੀ ਬ੍ਰਹਮ ਗਿਆਨੀ ਤਤ ਵੇਤਿਆਂ ਨੂੰ ਭਾਵੇ ਸਤਿ ਸ੍ਰੀ ਅਕਾਲ, ਆਪ ਜੀ ਦਰਸ਼ਨ ਕਰ ਰਹੇ ਹੋ।
ਉਹ ਪੰਥ ਦੇ ਮਹਾਨ ਯੋਧੇ ਸੂਰਮੇ ਜਰਨੈਲ ਧੰਨ ਧੰਨ ਬਾਬਾ ਜੱਸਾ ਸਿੰਘ ਜੀ ਰਾਮਗੜੀਆ ਜੀ ਧੰਨ ਧੰਨ ਬਾਬਾ ਜੱਸਾ ਸਿੰਘ ਜੀ ਰਾਮਗੜੀਆ ਜਿਨ੍ਹਾਂ ਦੀ ਜਿਹੜੀ 300 ਸਾਲਾ ਜਨਮ ਸ਼ਤਾਬਦੀ ਨੂੰ ਵੀ ਸਮਰਪਿਤ ਜਿਹੜੇ ਪ੍ਰੋਗਰਾਮ ਬੁੱਢਾ ਦਲ ਵੱਲੋਂ ਨਾਲ ਹੀ ਕਰਵਾਏ ਜਾ ਰਹੇ ਨੇ। ਮੈਂ ਬੇਨਤੀ ਕਰਦਾ ਜਦੋਂ ਦਿੱਲੀ ਫਤਿਹ ਕੀਤੀ ਬਾਬਾ ਜੱਸਾ ਸਿੰਘ ਜੀ ਆਲੂਵਾਲੀਆ ਦੀ ਅਗਵਾਈ ਦੇ ਵਿੱਚ ਉਦੋਂ ਜਿਹੜਾ ਬਾਬਾ ਜੱਸਾ ਸਿੰਘ ਆਲੂਵਾਲੀਆ ਜੀ ਨੇ ਹੁਕਮ ਕੀਤਾ ਸੀ ਜਿਹੜੀ ਸਿਲ ਦੇ ਬਹਿ ਕੇ ਉਦੋਂ ਦੇ ਬਾਦਸ਼ਾਹ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦੀ ਦਾ ਹੁਕਮ ਕੀਤਾ ਸੀ ਤੇ ਉਹ ਜਿਹੜੀ ਸਿਲ ਹਮੇਸ਼ਾ ਵਾਸਤੇ ਪੁੱਟ ਕੇ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਸਮਰਪਿਤ ਕਰਨੀ ਹੈ ਤੇ ਬਾਬਾ ਜੱਸਾ ਸਿੰਘ ਜੀ ਰਾਮਗੜੀਆ ਜਿਨ੍ਹਾਂ ਨੇ ਉਹ ਸਿਲ ਵੀ ਤੇ ਜਿਹੜੇ ਥੰਮ ਸੀ ਉਹ ਜਿਹੜੇ ਸਾਰੇ ਨਾਲ ਜਰਨੈਲ ਸੀ ਬਾਬਾ ਬਘੇਲ ਸਿੰਘ ਜੀ ਬਾਬਾ ਤਾਰਾ ਸਿੰਘ ਜੀ ਘੇਬਾ ਤੇ ਬਾਬਾ ਮਾਹ ਸਿੰਘ ਜੀ ਸ਼ੁਕਰ ਚੱਕੀਆ ਬਾਬਾ ਜੱਸਾ ਸਿੰਘ ਜੀ ਰਾਮਗੜੀਆ ਬਾਬਾ ਜੱਸਾ ਸਿੰਘ ਜੀ ਆਲੂਵਾਲੀਆ ਜੀ ਦੀ ਅਗਵਾਈ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਚਰਨਾਂ 'ਚ ਸਮਰਪਿਤ ਕੀਤੀ ਸੀ ਉਹ ਸਿਲ ਤੇ ਨਾਲ ਹੀ ਉਹ ਥੰਮ ਵੀ ਜਿਹੜੇ ਘੋੜਿਆਂ ਦੇ ਹਾਥੀਆਂ ਦੇ ਪਿੱਛੇ ਬੰਨ੍ਹ ਕੇ ਲੈ ਕੇ ਗਏ ਸੀ ਉਹ ਸ੍ਰੀ ਸਾਹਿਬ ਜਿਹੜੀ ਨਾਗਣੀ ਤੇ ਜਦੋਂ ਇਹਦਾ ਵਾਰ ਹੁੰਦਾ ਅੰਦਰੋਂ ਸਭ ਕੁਛ ਬਾਹਰ ਨੂੰ ਖਿੱਚ ਲਿਆਉਂਦੀ ਹੈ ਵੈਰੀ ਦਾ ਤੇ ਨਿਹਾਲੋ ਜਾਵੇ ਬਾਬਾ ਜੱਸਾ ਸਿੰਘ ਰਾਮਗੜੀਆ ਜੀ ਨੂੰ ਭਾਵੇ ਜਿੱਥੇ ਆਪ ਜੀ ਸ਼ਸਤਰਾਂ ਦੇ ਦਰਸ਼ਨ ਕਰ ਰਹੇ ਹੋ ਦੇਹ ਸ਼ਿਵਾ ਪਰ ਮੋਹੇ ਇਹ ਹੈ ਸ਼ੁਭ ਕਰਮਨ ਤੇ ਕਹੂੰ ਨਾ ਟਰੋ ਨਾ ਡਰੋ ਅਰਸੋ ਜਬ ਜਾਹੇ ਲਰੋ ਆਪਣੀ ਜੀਤ ਕਰੋ ਅਰ ਸਿੱਖ ਹਾਂ ਆਪਣੇ ਹੀ ਮਨ ਕੋ ਇਹ ਲਾਲਚ ਹੈ ਗੁਣ ਤਰੋ ਜਬ ਆਪ ਕੀ ਅਤ ਹੀ ਰਨ ਮੈਂ ਤਬ ਝੂਠ ਮਰੋ ਸੋ ਆਪ ਜੀ ਜਿੱਥੇ ਇਹ ਸ਼ਸਤਰਾਂ ਦੇ ਦਰਸ਼ਨ ਕਰ ਰਹੇ ਹੋ ਹੁਣ ਆਪ ਜੀ ਦਰਸ਼ਨ ਕਰ ਰਹੇ ਹੋ ਉਹ ਪੰਥ ਦੇ ਮਹਾਨ ਜਰਨੈਲ ਜਿਨ੍ਹਾਂ ਦੀ ਆਪਾਂ 200 ਸਾਲਾ ਸ਼ਹੀਦੀ ਸ਼ਤਾਬਦੀ UK ਦੇ ਵਿੱਚ USA ਜਿੱਥੋਂ ਸਾਡੇ ਬਾਬਾ ਜਸਵਿੰਦਰ ਸਿੰਘ ਜੱਸੀ ਜੀ ਆਏ ਨੇ ਜਿਹੜੇ USA ਦੇ ਸਾਡੇ ਬੁੱਢਾ ਦਲ ਦੇ ਇੰਚਾਰਜ ਨੇ ਤੇ ਨਾਲ ਹੀ ਜਿਨ੍ਹਾਂ ਨੇ ਉੱਥੇ ਛਾਉਣੀ ਕਾਇਮ ਕੀਤੀ ਅਡਿਆਨਾ USA ਦੇ ਵਿੱਚ ਵੱਡੇ ਪ੍ਰੋਗਰਾਮ ਉਹਨਾਂ ਵੱਲੋਂ ਕਰਵਾਏ ਗਏ ਹੁਣ ਜਿਹੜੇ ਨਾਲ ਹੀ ਮੇਰੇ ਆਏ ਹੋਏ ਨੇ ਹੁਣ ਆਪ ਜੀ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਉਹਨਾਂ ਦੇ ਗਾਤਰੇ ਦਾ ਜਿਹੜਾ ਖੰਜਰ ਹੈ ਜਿਹੜਾ ਫਲਾਦ ਦਾ ਤੇ ਸਕੇਲੇ ਦਾ ਬਣਿਆ ਹੋਇਆ ਉਹਦੇ ਦਰਸ਼ਨ ਕਰ ਰਹੇ ਹੋ ਗੱਜ ਗੱਜ ਗਾਰੇ ਜਾਵੇ ਨਿਹਾਲੋ ਜਾਵੇ ਅਕਾਲੀ ਬਾਬਾ ਫੂਲਾ ਸਿੰਘ ਸਾਹਿਬ ਜੀ ਜੋ ਜਰਨੈਲ ਪੰਥ ਪਾਤਸ਼ਾਹ ਜੀ ਦੇ ਮਨ ਨੂੰ ਭਾਵੇ ਜਿੱਥੇ ਬੁੱਢਾ ਦਲ ਵੱਲੋਂ ਜਿੱਥੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖ਼ਤ ਵੱਲੋਂ ਜੰਗਾਂ ਯੁੱਧਾਂ ਚ ਅੱਗੇ ਹੋ ਕੇ ਅਗਵਾਈ ਕੀਤੀ ਤੇ ਹੁਣ ਜਿਹੜੇ ਵਿਦਿਆ ਦੇ ਕੇਂਦਰ ਵੀ ਬੁੱਢਾ ਦਲ ਵੱਲੋਂ ਬੁੱਢਾ ਦਲ ਪਬਲਿਕ ਸਕੂਲ ਪਟਿਆਲਾ ਬੁੱਢਾ ਦਲ ਪਬਲਿਕ ਸਕੂਲ ਸਮਾਣਾ ਉੱਥੇ ਹੀ ਬੁੱਢਾ ਦਲ ਜਿਹੜਾ ਪਬਲਿਕ ਸਕੂਲ ਤਲਵੰਡੀ ਸਾਬੋ ਜੀਰਕਪੁਰ ਦੇ ਵਿੱਚ ਵੀ ਤਕਰੀਬਨ 10,000 ਬੱਚਾ ਜਿਹੜਾ ਵਿਦਿਆ ਹਾਸਲ ਕਰ ਰਿਹਾ ਜਿਹਦੇ ਵਿੱਚ ਸਾਡੇ ਇਕੱਲੇ ਨਿਹੰਗ ਸਿੰਘ ਫੌਜਾਂ ਹੀ ਨਹੀਂ ਨਿਹੰਗ ਸਿੰਘ ਫੌਜਾਂ ਨੂੰ ਫਰੀ ਪੜ੍ਹਾਇਆ ਜਾਂਦਾ ਐਜੂਕੇਸ਼ਨ ਦਿੱਤੀ ਜਾਂਦੀ ਹੈ ਉੱਥੇ ਹੀ IPS IAS ਬੱਚੇ ਸਾਡੇ ਹਰ ਸਾਲ ਜਿਹੜਾ ਉਹ ਬੱਚੇ IAS PCS ਸਿਲੈਕਟ ਹੋ ਰਹੇ ਨੇ IPS ਜੱਜ ਬਣ ਰਹੇ ਨੇ ਡਾਕਟਰ ਬਣ ਰਹੇ ਨੇ ਜੇ ਆਪਾਂ ਨੂੰ ਮਾਣ ਹੈ ਨਾਸਾ ਦੇ ਵਿੱਚ ਵੀ ਬੁੱਢਾ ਦਲ ਦੇ ਬੱਚੇ ਜਿਹੜੇ ਪਹਿਲੇ ਨੰਬਰ ਤੇ ਆਏ ਬਾਬਾ ਮਹਿੰਦਰ ਸਿੰਘ ਜੀ ਮੈਂ ਬਹੁਤ ਮਾਣ ਹੈ ਮੈਨੂੰ ਜਿੱਥੇ ਬਾਬਾ ਜੱਸਾ ਸਿੰਘ ਜੀ ਆਲੂਵਾਲੀਆ ਜੀ ਬਾਬਾ ਜੱਸਾ ਸਿੰਘ ਜੀ ਆਲੂਵਾਲੀਆ ਜਥੇਦਾਰ ਬੁੱਢਾ ਦਲ ਉਹਨਾਂ ਦਾ ਜਿਹੜਾ ਜਿਨ੍ਹਾਂ ਨੂੰ ਪੰਥ ਨੇ ਮਹਾਨ ਜਿਹੜੀ ਵੱਡੇ ਸਤਿਕਾਰ ਦਿੱਤੇ ਸੀ ਸੁਲਤਾਨੁਲ ਕੌਮ ਬਾਬਾ ਜੱਸਾ ਸਿੰਘ ਜੀ ਤੇ ਜਿਹੜਾ ਬੰਦੀ ਛੋੜ ਦਾ ਵੀ ਕਿਤਾਬ ਦਿੱਤੇ ਸੀ ਬਾਬਾ ਜੱਸਾ ਸਿੰਘ ਆਲੂਵਾਲੀਆ ਜੀ ਨੂੰ ਤੇ ਜੇ ਮੈਨੂੰ ਮਾਣ ਮਿਲਿਆ ਸੀ ਉਹ ਮੈਨੂੰ ਮੇਰੇ ਕਰਕੇ ਨਹੀਂ ਉਹ ਜਿਹੜੇ ਬੁੱਢਾ ਦਲ ਦੀ ਸੇਵਾ ਨਿਭਾ ਰਿਹਾ ਉਹ ਨਿਸ਼ਾਨ ਨਗਾਰਿਆਂ ਦੀ ਸੇਵਾ ਨਿਭਾ ਰਿਹਾ ਉਹਦੇ ਕਰਕੇ ਸ਼੍ਰੋਮਣੀ ਸੇਵਾ ਰਤਨ ਸ਼੍ਰੋਮਣੀ ਪੰਜ ਰਤਨ ਖਾਲਸੇ ਨੇ ਬਖਸ਼ਿਸ਼ ਕੀਤਾ ਤੇ ਜੇ ਮਹਾਂਪੁਰਖਾਂ ਦੀਆਂ ਸੇਵਾਵਾਂ ਨੂੰ ਮੁੱਖ ਰੱਖਦੇ ਹੋਏ ਮਹਾਂਪੁਰਖ ਕਿੰਨੇ ਪਿਆਰ ਤੇ ਸਤਿਕਾਰ ਨਾਲ ਮਹਾਂਪੁਰਖ ਉਹਨਾਂ ਦੇ ਵਿੱਚੋਂ ਹੀ ਨੇ ਧੰਨ ਧੰਨ ਬਾਬਾ ਜੱਸਾ ਸਿੰਘ ਜੀ ਆਲੂਵਾਲੀਆ ਉਵੇਂ ਹੀ ਬਾਬਾ ਆਪਣੇ ਮਹਿੰਦਰ ਸਿੰਘ ਪੰਥ ਦੇ ਯੋਧਿਆਂ ਜਰਨੈਲਾਂ ਸਾਧੂ ਸੰਤ ਮਹਾਤਮਾ ਜਿਨ੍ਹਾਂ ਨੂੰ ਭਾਵੇ ਮਹਾਂਪੁਰਖਾਂ ਨੇ ਜਿਹੜਾ ਕਮਰ ਕੱਸਾ ਸੇਵਾ ਦਾ ਬੰਨਿਆ ਹੋਇਆ ਕਮਰ ਕੱਸੇ ਲਾ ਕੇ ਸ੍ਰੀ ਸਾਹਿਬ ਗਾਤਰੇ ਪਾ ਕੇ ਤੇ ਉਹ ਹੀ ਸਰੂਪ ਨਜ਼ਰ ਆ ਰਹੇ ਨੇ ਬਾਬਾ ਜੱਸਾ ਸਿੰਘ ਜੀ ਆਲੂਵਾਲੀਆ ਜੀ ਮਹਾਂਪੁਰਖਾਂ ਨੂੰ ਜਿਹੜੇ
अवार्ड दे नाल सारे जथेबंदियां वालों बुढ़ा दल ने सन्मान किया सी। बहुत बहुत धन्यवाद बाबा जी संत बाबा महेंद्र सिंह जी, धन्यवाद है महाराज साढ़े। अच्छा गज गज गे मनु भावे। मैं बेनती करदा जिथे महापुरख ए सेवावां निभांदे ने तन मन धन सब सौंप गुर को हुक्म मन्या पाईऐ। सो बाबा जी जदों मेरे कोले आनंदपुर साहिब उत्थे आए उदों इन्हां ने कहा बाबा जी आपां छौणी नूं छौणी दा ही रूप रखणा है। जेडे तंबू लाए होंगे ने उथे निहंग सिंह फौजा पुराना ही विरसा सांभिया होया, कोई कमी नहीं सतगुरां दी खावें खर्चा रल मिल भाई तोट ना आवे वध हो जाए। खालसे ने दिल्ली भी मारी ते कई बारी बहुत सारे इलाके खालसे ने सोधे होए ने। हुण भी लोड़ होवे खालसा कदे मंगदा नहीं, कदे शस्त्र बस्त्र जेडे ग्राही करके नहीं कोई पैसे करके नहीं दर्शन करवा रहा, कोई लोड़ होवे ते खालसा हमेशा जेड़ा है ओ पता किवें अपने खालसे ने कम चलाउणे ने। गज गज गारे गजावे बुढ़ा दल पंजवें तख्त नूं भावे निहाल जावे। संतां महापुरखां दा आशीर्वाद है कार्ज इन्हां ने करने ने ते महापुरख जिहड़े वड्डियां सेवावां निभा रहे ने इन्हां दा बहुत मैं धन्नवाद करदा। महापुरख संत जथेदार साडे सिंह साहिब बाबा जस्सा सिंह जी आलू वालिया, उवें संत बाबा महेंद्र सिंह जी आलू वालिया वाले महापुरख जिहड़े ने किन्ने सोहना सरूप जे बाणा इन्हां ने भावे चिट्टा है पर अपने बाणा जिहड़ा पूरा तैयार पर तैयार निहंग सिंह फौजां वाला पा के दर्शन करवाए ने। बहुत बहुत मैं धन्नवाद करदा महापुरखां दा। सूरा सो पहचानी है जो लड़ै दीन के हेत, पुरजा पुरजा कट मरै कबू ना छाडै खेत। महापुरखां नूं ऐतकी सतगुरु कृपा करन जे इन्हां दा मन होऊगा ते होले महल्ले दे ना पूरा घोड़े ते भावे हाथी दे उत्ते यूके निष्काम सेवक जथा बर्मिंगम लिख के ओहदे ते महला आपां खड़ाउणा। गज गज गारे गजावे निहाल जावे फतेह पावे। सत्री अकाल गुरु दियां लाडलियां निहंग सिंह फौजां सारे संतां महापुरखां नूं बेनती है ओए अकत्र मिलो मेरे भाई दुविधा दूर करो लिव लाए हर नामह की हो जोड़ी गुरमुख बैठो सफा विछाए। सो जिन्हां ने मेनू इत्थे दर्शन ददारे करवाए बहुत ज्यादा खिच कीती ते आप जी जिवें मैं बाबा जिथे मेरे सत्कारयोग रणजीत सिंह राणा ते उत्थे कीर्तराज सिंह बाबा हरजीत सिंह जी भुपिंदर सिंह जी बवी जी ते महापुरखां दे आशीर्वाद दे नाल आप जी दे दर्शन कर रहा ते सारे गुरु दियां लाडलियां निहंग सिंह फौजां जिन्हां ने इत्थे आया नूं बहुत मान सत्कार संगतां ने दिता। ए मेरा अखीरला जिहड़ा अज दा ए प्रोग्राम सी महापुरखां दा आशीर्वाद लैण वास्ते हाजर होया ते फिर भी गुरु साहिब कृपा करन तुहाडे दर्शन ददारे जिहड़े फिर कर सका। पहली वारी बुढ़ा दल दा जे जथेदार आया यूके दे विच पहली वारी आप जी दे मैं दर्शन कर रहा। बुढ़ा दल दा जथेदार ओ हुंदा जिहदे कोले निशान नगारे हुंदे ने शस्त्र बस्त्र जिहड़े बुढ़ा दल कोले हुंदे ने हुकमनामे हुंदे ने ओह बुढ़ा दल दा जथेदार हुंदा। बुढ़ा दल दा जथेदार जिहनूं सारे तख्त साहिबाना तों सारियां निहंग सिंह जथेबंदियां जिहड़ियां ने हमेशा मान सत्कार अगवाई च चलदियां ने। सो बेनती है गुरू दियां लाड़लियां फौजां नूं कोई भी संत महापुरख आउंदा ओह पूरा मान सन्मान ओहनूं दित्ता जाणा चाहीदा। हरेक संत महापुरख दा मान सन्मान करना साडा फर्ज है। धन धन बाबा महेंद्र सिंह जी कार सेवा वाले महापुरख इन्हां दा बहुत धन्नवाद है। इन्ना कुछ कहिंदा आ तुहाडे संगतां तों मैं खिमा दा जाचक होवांगा फिर दुआरा। बहुत बहुत धन्नवाद। वाहिगुरु जी का खालसा वाहिगुरु फतेह पावे। सत श्री अकाल गुरबड़ी अकाल चिट्टियां बाचां मारियो सतगुरु रख लियो बिरद बाणी दी चित्तो गुप्त शहीदो सिंह सरबत गुरु खालसे सिंह साहिब जी का गुरमरिया गाल देख देख फतेह। वाहिगुरु जी का खालसा वाहिगुरु जी की फतेह। खालसा मेरा रूप है खास खालसे में हो करो निवास। सत्कार जो श्रीमन संत बाबा बलबीर सिंह जी मौजूदा चौदहवें जथेदार पंथकाली बुढ़ा दल
आप जी ने मुखातब हो रहे सन, तुसी पावन शास्त्रां दे दर्शन करवाए ने। सत्कारयोग श्रीमान संत बाबा महिंदर सिंह जी होरां ने उन्होंने धन्नवाद विचों दो शब्द आप जी ने सांझे करने ने, पर एक बेनती दास ने करनी आप जी नूं। तुसी सारे बड़े सुलझे हुए बैठे हो, मेरे मन की खाश भी है, आई हुई संगत की खाश भी है, क्योंकि बुढ़ा दल साडा श्रोमणी वह पंथ अकाली दल है जिहदी बदौलत असीं आ दस्तारां वाले बैठे हाँ। 18वीं सदी साडी दस्तार कायम रही, साढ़े सारे गुरु घर कायम रहे। आप जी नूं बहुतियां नूं नहीं पता होना 70 साल किने संभाले होणगे साडे इतिहासक गुरुद्वारे, दीवा कौन जगाउंदा रहा। उस सत्कारयोग संत बाबा महिंदर सिंह वर्गियां हस्तियां सन जिन्हां ने शस्त्र भावे नहीं सी पर साडा दीवा जगदा रखिया। 70-80 साल जदों असीं जंगल वल धक्के गए सारे सिख, ते अज इक लोड़ भी है कि असीं भावे जुके च बैठे हां, इत्थे इक सानूं छौणी चाहीदी है जिथे सत्कारयोग बाबा बलवीर सिंह जी जब 10 दिन लई आउण आराम कर सकण ते पावन शास्त्रां दे दर्शन करवाईए, ते उह छौणी दी स्थापना होर कोई नहीं कर सकदा। जे मैनूं को नजर आउंदा श्रीमान संत बाबा महिंदर सिंह जी भी नजर आउंदे ने, जिथे उत्थे एडियां सभावां चलदियां इत्थे चलदियां, इत्थे विद्यक अदारे चलदे ने, होर कार्ज वड्डे करदे ने, अज इस गल दी भी लोड़ है। और महापुरश मैनूं लगदा मेरी बेनती नूं प्रवान करनगे ते संगत ने जयकारे छड़ने ने। ਇਹ ਨਾ ਸਮਝ ਲਿਓ ਮੈਂ ਛਾਉਣੀ ਵਾਸਤੇ ਮਹਾਂਪੁਰਖਾਂ ਕੋਲ ਆਇਆ। ਖਾਲਸੇ ਦੇ ਕਦੇ ਵੀ ਕੋਈ ਚੀਜ਼ ਮੰਗ ਕੇ ਨਹੀਂ ਖਾਲਸਾ ਲੈਂਦਾ, ਇਹ ਸਾਡੀਆਂ ਹੀ ਛਾਉਣੀਆਂ ਨੇ। ਮਹਾਂਪੁਰਖ ਜਿੱਥੇ ਸੇਵਾਵਾਂ ਨਿਭਾ ਰਹੇ ਨੇ ਅਸੀਂ ਆਏ ਹਾਂ ਖੁੱਲੇ ਦਿਲ ਨਾਲ। ਮਹਾਂਪੁਰਖਾਂ ਨੇ ਕਿੰਨਾ ਆਓ ਬੈਠ ਆਦਰ ਸਭ ਦਿਓ ਉਨਾ ਹੈਨਾ, ਤੇ ਉਹ ਆਪ ਜੀ ਬਹੁਤ ਜਿੱਥੇ ਦਰਸ਼ਨ ਦਦਾਰੇ ਖਾਲਸੇ ਨੂੰ ਬਖਸ਼ੇ ਕੀਤੇ ਮਹਾਰਾਜ ਨੇ ਸਤਕਾਰ ਦਿੱਤਾ। ਮਹਾਂਪੁਰਖ ਜਾਣੀ ਜਾਣੀ ਹੁੰਦੇ ਨੇ, ਸਾਰੇ ਜਿਹੜੇ ਅਸਥਾਨ ਹੈ ਖਾਲਸੇ ਦੇ ਹੀ ਨੇ। ਇਹ ਖਾਲਸਾ ਪੰਥ ਜਿਹੜਾ ਹਮੇਸ਼ਾ ਜਿੱਥੇ ਜ਼ਰੂਰਤ ਹੁੰਦੀ ਹੈ ਉੱਥੇ ਹੀ ਜਾ ਕੇ ਜਿਹੜਾ ਛਾਉਣੀ ਕਾਇਮ ਕਰ ਲੈਂਦਾ। ਸੋ ਆਪ ਜੀ ਦੇ ਦਰਸ਼ਨ ਦਦਾਰੇ ਕਰਨ ਵਾਸਤੇ ਆਏ ਹਾਂ, ਇਹ ਨਾ ਸਮਝੋ ਕਿਤੇ ਅਸੀਂ ਛਾਉਣੀ ਬਣਾਉਣ ਹੀ ਆਏ ਮਹਾਂਪੁਰਖਾਂ ਕੋਲੇ। ਤੁਸੀਂ ਨਹੀਂ, ਮੈਂ ਨਾਲ ਹੀ ਮੈਂ ਕਿਹਾ ਸਾਰੇ ਸਾਡੇ ਮਹਾਂਪੁਰਖਾਂ ਦਾ ਆਸ਼ੀਰਵਾਦ ਚਾਹੀਦਾ, ਜਿੱਥੇ ਲੋੜ ਹੋਈ ਉੱਥੇ ਹੀ ਆਪਾਂ ਫਿਰ ਕਬਜ਼ਾ ਹੀ ਕਰ ਲੈਣਾ, ਕੋਈ ਗੱਲ ਨੀ ਮਹਾਂਪੁਰਖ ਬੈਠੇ ਨੇ। ਸ਼੍ਰੀਮਾਨ ਸੰਤ ਬਾਬਾ ਮਹਿੰਦਰ ਸਿੰਘ ਜੀ ਨੂੰ ਬੜੇ ਆਦਰ ਨਾਲ ਬੇਨਤੀ ਕਰਾਂਗਾ, ਧੰਨਵਾਦ ਵਜੋਂ ਦੋ ਸ਼ਬਦ ਆਪ ਜੀ ਨਾਲ ਸਾਂਝੇ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਸੰਗਤ, ਆਓ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਸ਼ਬਦ ਨਹੀਂ ਹਨ ਜਿਨ੍ਹਾਂ ਨਾਲ ਅਸੀਂ ਧੰਨਵਾਦ ਕਰ ਸਕੀਏ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜੁਗੋ ਜੁਗੋ ਟਲ, ਇਹਨਾਂ ਦਾ ਕਿੱਦਾਂ ਕਰੀਏ। ਬੁੱਢਾ ਦਲ ਜੀ ਜਿਹੜੀ ਸਾਡੀ ਸ਼੍ਰੋਮਣੀ ਇੱਕ ਸੰਸਥਾ ਹੈ, ਕਦੋਂ ਤੋਂ ਚੱਲੀ, ਉਹਨਾਂ ਦਾ ਕਿਸ ਤਰ੍ਹਾਂ ਕਰੀਏ। ਆਪ ਜੀ ਨੇ ਸਾਰੀ ਵਿਆਖਿਆ ਸੁਣੀ ਹੈ, ਨਾਮ ਸੰਤ ਚੇਤੇ ਵੀ ਨਹੀਂ ਜਿੰਨੇ ਉਹਨਾਂ ਨੇ ਸਾਰੇ ਸਾਨੂੰ ਨਾਮ ਦੱਸੇ ਨੇ। ਕਿਸ ਤਰ੍ਹਾਂ ਧੰਨਵਾਦ ਕਰੀਏ। ਜਥੇਦਾਰ ਸਿੰਘ ਸਾਹਿਬ ਬਾਬਾ ਬਲਬੀਰ ਸਿੰਘ ਜੀ ਹੋਰਾਂ ਦਾ, ਇਹਨਾਂ ਨੇ ਸਾਨੂੰ ਅੱਗੇ ਵੀ ਸਨਮਾਨਿਤ ਕੀਤਾ ਸੀਗਾ, ਸਾਨੂੰ ਯਾਦ ਹੈ ਅਨੰਦਪੁਰ ਸਾਹਿਬ। ਕਿਸ ਤਰ੍ਹਾਂ ਧੰਨਵਾਦ ਕਰੀਏ ਜਿਹੜੇ ਸਾਰੇ ਨਾਲ ਆਏ ਹਨ। ਇਹ ਗੁਰੂ ਦੀਆਂ ਲਾਡਲੀਆਂ ਫੌਜਾਂ ਹਨ, ਇਹ ਬਹੁਤ ਘੱਟ ਸਮਾਂ ਜ਼ਿੰਦਗੀ 'ਚ ਕਿਸੇ ਨੂੰ ਮਿਲਦਾ ਹੋਏਗਾ ਕਿ ਇੰਨੇ ਸ਼ਸਤਰ ਮਹਾਰਾਜ ਦੇ ਪੁਰਾਤਨ ਪਵਿੱਤਰ ਸ਼ਸਤਰਾਂ ਦੇ ਸਾਨੂੰ ਇਹਨਾਂ ਨੇ ਦਰਸ਼ਨ ਕਰਾਏ ਹਨ, ਆਪ ਦਰਸ਼ਨ ਦਿੱਤੇ ਹਨ। ਜਿੰਨਾ ਵੀ ਧੰਨਵਾਦ ਕਰੀਏ ਸ਼ਬਦ ਹੈ ਨਹੀਂ। ਜਿੱਥੋਂ ਤੱਕ ਅਸੀਂ ਹਾਂ, ਹਮਰੀ ਗਣਤ ਨਾ ਗਣੀਆਂ ਕਾਈ, ਆਪਣਾ ਬਿਰਤ ਪਛਾਣ। ਪਾਤਸ਼ਾਹ ਆਪ ਹੀ ਮਿਹਰ ਕਰਾਉਂਦੇ ਨੇ। ਇਹ ਜਿਹੜੀਆਂ ਸੇਵਾਵਾਂ ਚੱਲਦੀਆਂ ਹੈ, ਚਿੱਤੇ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਇੰਦਾ, ਆਪੇ ਦੇ ਵਡਿਆਈਆਂ ਆਪੇ ਹੀ ਕਰਮ ਕਰਾਇੰਦਾ। ਪਾਤਸ਼ਾਹ ਮਿਹਰ ਕਰਦੇ ਹਨ, ਮਿਹਰ ਕਰਦੇ, ਤੂੰ ਸਮਰੱਥ ਵੱਡਾ, ਮੇਰੀ ਮੱਤ
थोड़ी रहा पातशाह मेहर करन जिन्ने भी आपां बैठे हाँ सानू ये समझ आ जावे कि ये सिख पंथ जिहड़ा है ये किस तरह का पंथ है ये संत सिपाहियां का पंथ है। गुरु की संगत महाराज ने हुक्म किया सब सिखन को हुक्म है बेनती नहीं सब सिखन को हुक्म है। पहला आज्ञा पई अकाल की तबे चलायो पंथ सब सिखन को हुक्म है गुरु मान्यो ग्रंथ गुरु ग्रंथ जी मान्यो प्रगट गुरां की दे जांका हिरदा शुद्ध है खोज शब्द मिले। असीं ये देखते हाँ इस वेले साडी जिन्नी भी पापुलेशन है उस चो मसा 10% अमृतधारी ने रोना आउंदा इस गल दा गुरु दी गल असीं मानदे नहीं उन्होंने बेनती नहीं हुक्म किया है। गुर सतगुर का जो सिख अखाए पल के उठ हर नाम त्याए नाम की त्याएगा जे उहदे कोल नाम ही है नहीं नाम कित्थों मिलना जदों अमृत छकना। गुरु की संगत बीबियां होण पुरश होण सारिआं नूं तू मेरा पिता तू है मेरा माता तू मेरा बंधप तू मेरा प्राता तू मेरा राखा सभनी थाई तां पाओ किहा काढ़ा जीओ। जिन्हों पुछदे हाँ मैं तैयार नहीं तैयार किस तरह हो जाता अमृत छक के क्योंकि ताकत अमृत दे विच है पहला नहीं है। महाराज ने अमृत छका के किया 1,25,000 से एक लड़ाऊं तबे गोबिंद सिंह नाम कहाऊं अमृत छकाउण तो पहला नहीं बाद च किया और पातशाह ने आप अमृत छकिया 400 साल के साडे साहबजादियां ने अमृत छकिया ते आप अमृत नहीं छकते अमृत छको ये बहुत अत जरूरी है। जिन्ना भी धनवाद करिए उन्ना थोड़ा है किस तरह सीस दते गए हैं ये सिखा की जी कुरबानी है ये दुनिया च मिसाल नहीं है लेकिन साढ़े गुरु ग्रंथ साहब जी हाजर नाजर जागदी जोत इन्हों का उपदेश सांझा है उपदेश चौ वर्णा को सांझा है यूनिवर्सल उपदेश है किसी नाल साड़ी वैर विरोधता नहीं है लेकिन असी अणख वाले हाँ असी अमृतधारी गुरु वाले बनीए फिर गल बन गया है फिर असी जिन्ना धनवाद करिए आप जी का भी जेडे इतों आए हो तुसी शस्त्रां दे दर्शन करन ये दर्शन करके थोनू ये सोच आ जानी चाहिदी है कि ये योद्धियां वास्ते असी की कर सकते हैं। पहली गल असी अमृत छकी अमृत छकीए अमृत छके बगैर थोनू नाम नहीं मिलना थोड़ा अकाउंट नहीं खुलना जिन्ना मर्जी वाहगुरु करी जायो वह जमा नहीं होना मत समझो कि जमा हो जाना अमृत छको फिर जो करोगे सेवा करनी तीन चीजा है नाम जपो बाणी पढ़ो सेवा करो कीर्तन करो ते सुनो ये तीन करंसियां है ये जमा होनी है ये कमाई है। सो बहुत बहुत खुशियां अज कैसा दिन चढ़िया है पातशाह ने अपन कैसे दिन देखन का मौका मिलया है शस्त्र ऐसे शस्त्रां दे दर्शन किए हैं आप जदे कर नहीं सकते किन्ने प्यार नाल आके ये लाड़ियां फौजा ने बाबा जी ने किन्नी कृपा की है साढ़े ते सदा वास्ते असी रिणी है डंडौत बंदना करते हैं असी इन्होंने बहुत बहुत कृपा की है। सो आप जी ने उपदेश जिहड़ा है बाबा जी तो तुसी सुनिया है किस तरह यह साड़ी हिस्टरी है किदां है ये हिस्टरी तो बगैर समझ नहीं लगती गल। सो ये साड़ी बेनती है महाराज का हुक्म है गुरु वाले बनीए लाडले असी गुरु दे बच्चे बनीए फिर महाराज कृपा करेंगे। वाहिगुरु जी का खालसा वाहिगुरु जी की गज के जकारा बुलावे श्री गुरु ग्रंथ साहिब जी दे चरणा कमला नु भावे निहाल हो जावे सत श्री अकाल। परम सन्मान योग सतगुरु सच्चे पातशाह महाराज साहब जी की पावन हजूरी अंदर जुड़ बैठे गुरु रूप गुरु खालसा साध संगत जी फतेह प्रवान करनी जी वाहिगुरु जी का खालसा वाहिगुरु जी की फतेह।
आप संगतां ने मेरे तो पहला महापुरश संत बाबा महेंद्र सिंह जी, मैं एक ये बचन कह दवां, श्रोमणी पंथ अकाली बुढ़ा दल वालों सिंह साहब जथेदार बाबा बलबीर सिंह जी 96 करोड़ी अकाली महापुरख आप संगतां दे विच विराजमान ने, इन्हां वालों दास नूं महला सैकटरी की सेवा दित्ती गई है। जिहड़े आनंदपुर साहब विच लखां दे इकट्ठ नूं जो संबोधन किया जाता है कि घोड़ियां दियां दौड़ां किवें होणियां ने, किहड़ियां किहड़ियां जथेबंदियां पहुंचियां ने, किहड़े महापुरश पहुंचे ने, वह सारा विस्थार नाल चरण कमल गंगा स्टेडियम विच दसना हुंदा है। तो सिंह साहब जी जथेदार साहब जी उन्हां वल्लों ये सेवा लाई, मैनू चंगी तरह याद आ। 2012 विच जदों मैं स्टेज चालू की तो सिंह साहब जथेदार बाबा बलबीर सिंह जी 96 करोड़ी अकाली समेत फौजां दे जदों स्टेज ते आए तो सब तो पहला इन्हां ने मैनू आ के ये बचन कहा कि संत महेंद्र सिंह जी महापुरख आए ने, ते मेरे शेफर्ड बुश लंडन तो सज्जन सन, वह बाबा जी उन्हां दे बहुत प्रेमी ने, वह मेरे नाल खड़े सन, तो उन्होंने मैनू दस्या कि हाँ आए आ, तो पहला ही दस्या सी, ते पहला एक दो बारा मैं सारे खालसे पंथ नू संबोधन कर दिता सी कि महापुरख संत बाबा महेंद्र सिंह जी सोह रोड वाले पहुंचे ने, क्योंकि महापुरखों वालों हुक्म आ कि महल्ले दे विच कोई संत महापुरश महल्ले दे विच हाजरी भरदा है ते उहदा नां रह ना जावे, सारियां संगतां नू पता लगे कि श्रोमणी पंथ अकाली बुढ़ा दल दी छत्र छाया हेठ महला खेडिया जा रहा है, और इस महल्ले ते वड्डे वड्डे संत महापुरश जिहड़े ने जिहड़े गुरु साहिब जी नू समर्पित ने उह पहुंचे होए ने। सत्कारयोग साध संगत जी, मैं ये बेनती करना चाहुंदा हां कि गुरबाणी दे पवित्र वाक ने तख्त राजा सो बहे जो तख्त लायक होए, श्रोमणी पंथ अकाली बुढ़ा दल दी जो बाबा जी साहब बाबा बुढ़ा साहब जी दी गद्दी एवें नहीं है, जेड़ा इस गद्दी दे लायक आ उही इस गद्दी उपर विराजमान हो सकता है, और इस गद्दी नूं प्राप्त करन वास्ते अपना सब कुछ गुरु साहब जी दे खालसे पंथ ते अर्पण करना पैंदा है। ये नहीं कि सवेरे सेवा कर ली ते शाम नूं घर चले गए, उत्थे तंबुआं विच घोड़ियां विच रहना पैंदा है। फिर इस तों अलावा बाबा जी हुणा दी इह वडियाई है, बाबा बलबीर सिंह जी हुणा दी कि सत्कारयोग साध संगत जी, कल्ले कल्ले सिंह दा बाबा जी नूं नाम याद आ, महापुरशां दी ते गल है, जथेदारां साहिबानां दी ते गल है, ओह तां पदवियां ते ने, मेरे वर्गे किरमा दा वी बाबा जी नूं नाम याद आ। भावें मैं 5 साल बाद, मैं लंडन तों 5 साल बाद गया सी ते बाबा जी ने जफ्फी च लै लिया कि आओ ज्ञानी रण सिंह जी, आओ तुसीं अपनी स्टेज महला सैकटरी दी सेवा निभाओ। हर किसे दा नाम याद आ, हर किसे नूं बुढ़े दल दे जथेदार ने किवें सत्कार देना है ये याद आ। मेरे वर्गे बथेरे ने कि जेड़े महाराज साहब जी दे वाक ने ना कि आप न देह चुरू पर पानी तेह निंदै जेह गंगा आनी, आप तां किसे नूं चुली भर के पानी देण जोगर नहीं हुंदे, निंदिया उहदी जिसने धरती मात लोक ते गंगा लिआंदी है। इहो जिहे बहुत सारे जी ने, मैं ये बेनती करांगा कि श्रोमणी पंथ अकाली बुढ़ा दल पंजवां तख्त चलदा वहीर निहंग सिंघां मुखी मौजूदा जथेदार सिंह साहब श्रोमणी सेवा रतन श्रोमणी पंथ रतन जथेदार बाबा बलबीर सिंह जी अकाली 96 करोड़ी महापुरखां ने जिहड़े विदेशां विच आ करके इस तों पहला अमेरिका विच फिर कैनेडा विच और यूके दी धरती ते जिस दिन तों आए ने बाबा जी ने सवेर तों शाम तक शाम तों सवेर तक एक साह भी ऐसा नहीं लिया कि खालसे पंथ दा किते संगतां तक प्रचार जिहड़ा उह रह ना जावे। सो सत्कारयोग साध संगत जी, मैं ये बेनती करांगा बाबा जी हुणा वल्लों यूके दी फेरी इस दौरे दौरान श्रोमणी पंथ अकाली बुढ़ा दल दे 6वें जथेदार सिंह साहब जथेदार शहीद बाबा अकाली फूला सिंह जी उहनां दी 200 साला शताब्दी नूं समर्पित बाबा जी हुणा ने शस्त्रां दे दर्शन
सारिया संगतां नूं कराए ने ते मैं बेनती कर दिया कि कई सिंह जेडे इस तरह दे हुंदे ने कि बहुत कट्टरवाद कि नहीं असीं संगतां नूं नाल नहीं जोड़ना, इन्हां ने होर धर्म धारण किया, इन्हां ने होर बाणा पाया है, होर किसी संस्था नाल जुड़े ने, नहीं। बुढ़ा दल दा जत्थेदार वह है जिहड़ी समुची कायनात नूं नाल लैके चले, ਉਹ ਬਾਬਾ ਬਲਬੀਰ ਸਿੰਘ ਜੀ ਮਹਾਂਪੁਰਖਾਂ ਨੇ ਕਰ ਦਿਖਾਇਆ ਹੈ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਇਹ ਆਖਰੀ ਦੀਵਾਨ ਆਖਰੀ ਪੜਾਵ ਸੀ ਦਾਸ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਔਰ ਜਥੇਦਾਰ ਬਾਬਾ ਬਲਬੀਰ ਸਿੰਘ ਜੀ 96 ਕਰੋੜੀ ਮਹਾਂਪੁਰਖਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਆਪ ਸਮੁੱਚੀਆਂ ਸਿੱਖ ਸੰਗਤਾਂ ਵੱਲੋਂ ਧੰਨਵਾਦ ਕਰਨਾ ਹਾਂ ਜੀ। ਸੋ ਮੈਂ ਬਹੁਤਾ ਸਮਾਂ ਲਵਾਂ, ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਤਿ ਸੰਗਤ ਜੀ, ਮੈਂ ਤੁਹਾਡੇ ਵਿਚਕਾਰ ਨਹੀਂ ਸੀ ਆਉਣਾ ਚਾਹੁੰਦਾ, ਇੱਕੋ ਗੱਲ ਸਤਿਕਾਰਯੋਗ ਮਹਾਂਪੁਰਸ਼ਾਂ ਨੇ ਕਹੀ ਹੈ, ਬਾਬਾ ਬਲਬੀਰ ਸਿੰਘ ਜੀ ਹੋਰਾਂ ਨੇ, ਕਿ ਇਹ ਛਾਉਣੀ ਜਿਹੜੀ ਨਿਹੰਗ ਸਿੰਘਾਂ ਦੀ ਹੁੰਦੀ ਹੈ ਨਾ, ਅਸਲ ਵਿੱਚ ਗੁਰੂ ਘਰ ਹੁੰਦਾ ਹੈ, ਪਰ ਉੱਥੇ ਘੋੜੇ ਹਾਥੀ ਅਤੇ ਊਠ ਵੀ ਹੁੰਦੇ ਨੇ ਅਤੇ ਸ਼ਸਤਰ ਵੀ ਹੁੰਦੇ ਨੇ ਅਤੇ ਹੁੰਦਾ ਗੁਰੂ ਘਰ ਹੀ ਹੈ। ਬਹੁਤ ਸਾਰੀ ਸੰਗਤ ਨੇ ਦਰਸ਼ਨ ਨਹੀਂ ਕੀਤੇ। ਸਾਡੇ ਪੰਜਾਬ ਵਿੱਚ 350 ਛਾਉਣੀ ਹੈ, 350 ਛਾਉਣੀ ਦਾ ਪ੍ਰਬੰਧ ਮਹਾਂਪੁਰਸ਼ ਆਪ ਦੇਖਦੇ ਨੇ ਅਤੇ 200 ਛਾਉਣੀ ਪੰਜਾਬ ਤੋਂ ਬਾਹਰਲੀਆਂ ਸਟੇਟਾਂ ਦੀ, ਜਿਹੜੀਆਂ ਸਾਡੀ ਗੁਆਂਢੀ ਸਟੇਟਾਂ ਨਾ ਹਿੰਦੁਸਤਾਨ ਦੀਆਂ, ਉਹਨਾਂ ਵਿੱਚ ਲਗਭਗ 550 ਛਾਉਣੀ, 550 ਗੁਰੂ ਘਰ ਆ ਜਿਹਦਾ ਪ੍ਰਬੰਧ ਬਾਬਾ ਜੀ ਵੇਖਦੇ ਨੇ। ਸੋ ਅੱਜ ਦਾ ਇਹ ਸਟੇਜ ਦਾ ਪ੍ਰਬੰਧ ਅਤੇ ਸਾਡੇ ਸਤਿਕਾਰਯੋਗ ਡਾਕਟਰ ਜਸਵੰਤ ਸਿੰਘ ਜੀ ਹੋਰੀ ਦੇਖਦੇ ਹੁੰਦੇ ਨੇ, ਮੈਂ ਉਹਨਾਂ ਤੋਂ ਖੇਮਾ ਦਾ ਜਾਚਕ ਵੀ ਹਾਂ ਕਿ ਮੈਂ ਆਣ ਕੇ ਮਾਈਕ ਸੰਭਾਲ ਲਿਆ, ਮੈਨੂੰ ਸੰਭਾਲ ਦਿੱਤਾ। ਭਾਈ ਸਾਹਿਬ ਹੋਰੀ ਆਨੰਦ ਸਾਹਿਬ ਪੜ੍ਹਨਗੇ ਅਤੇ ਆਨੰਦ ਸਾਹਿਬ ਤੋਂ ਬਾਅਦ ਅਰਦਾਸ ਹੋਏਗੀ। ਫਤਿਹ ਅਰਜ ਕਰ ਰਿਹਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਵਾਹਿਗੁਰੂ ਜੀ, ਰਾਮ ਕਲੀ ਮਹੱਲਾ ਤੀਜਾ, ਆਨੰਦ ਇੱਕ ਓਅੰਕਾਰ, ਸਤਿਗੁਰ ਪ੍ਰਸਾਦ ਆਨੰਦ ਪਾਇਆ ਮੇਰੀ ਮਾਂ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ, ਸਹਿਜ ਸੇਤੀ ਮਨ ਬਜੀਆਂ ਬਾਦਾਈਆਂ, ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣਿਆਂ, ਸ਼ਬਦ ਗਾਵੋ ਹਰੇ ਕੇਰਾ ਮਨ ਜੀ ਵਸਾਇਆ, ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ, ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਣਾ, ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਣਾ, ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉਂ ਮਨਹੁ ਵਿਸਾਰੇ, ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ, ਸਾਚੇ ਸਾਹਿਬਾ ਕਿਆ ਨਹੀਂ ਕਰ ਤੇਰਾ, ਕਰ ਤਾਂ ਤੇਰਾ ਸਭ ਕੁਛ ਹੈ ਜਿਸ ਦੇਹ ਸੋ ਪਾਵੇ, ਸਦਾ ਸਿਫਤ ਸਲਾਹ ਤੇਰੇ ਨਾਮ ਮਨ ਵਸਾਵੇ, ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਕਨੇਰੇ, ਕਹੇ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰਾ, ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ, ਸਾਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ, ਸਦਾ ਕੁਰਬਾਨ ਕੀਤਾ ਗੁਰ ਵਿਟ ਹਉ ਜਿਸ ਦੀਆਂ ਇਹ ਵਡਿਆਈਆਂ, ਕਹੇ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ, ਵਾਜੇ ਪੰਚ ਸ਼ਬਦ ਤੇ ਤਕਾਰ ਸੁਭਾਗੇ, ਕਰ ਸੁਭਾਗੇ ਸ਼ਬਦ ਵਾਜੇ ਕਲਾ ਜਿਤ ਕਰ ਧਾਰਿਆ, ਪੰਚ ਦੂਤ ਦਵਸ ਕੀਤੇ ਕਾਲ ਕੰਟਕ ਮਾਰਿਆ, ਹੋਰ ਕਰਮ ਪਾਇਆ ਤੁਤ ਜਿਨ ਕਉ ਨਾਮ ਹਰਿ ਕੈ ਲਾਗੇ, ਕਹੇ ਨਾਨਕ ਤੈ ਸੁਖ ਹੋਆ ਤਿਤ ਕਰ ਅਨਹਦ ਬਾਜੇ, ਅਨੰਦ ਸੁਣੋ ਬਡ ਭਾਗੀ ਹੋ ਸਗਲ ਮਨੋ ਰਥ ਪੂਰੇ ਪਾਰ
रोग संतापी उतरे सुनी सच्ची बानी संत साजन पे सार से पूरे गुर के जाने सुनते पुनीत कहते पवित्र सत गुर रहे आप हर पूरे बिलबंत नानक गुर चारण गुर चारण लागे गुर चारण लागे वाचे अनहत तूरे जी आनंद सुनो बड पागी हो सलोक पवन गुरु पानी पिता माता धरत महात देव सरात तोय दाई दाया सगल जगत चंगियाँ बुरियाँ वाचे धर्म हदूर कर्मी आपो आपनी के नेड़ के दूर जिन्नी नाम ते आया गैम सकत काल नानक ते मुख उचले केती छुट्टी ना जिन्नी नाम ते आया वाहिगुरु जी का खालसा वाहिगुरु जी की फतेह तू ठाकुर तुम ਅੱਗੇ ਅਰਦਾਸ ਮਾਰੀ ਜੀਓ ਪਿੰਡ ਸਭ ਤੇਰਾ ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾਮ ਨਾ ਜਾਣੇ ਮੇਰਾ ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾਮ ਨਾ ਜਾਣੇ ਮੇਰਾ ਵਾਹਿਗੁਰੂ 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 ਪੌੜੀ ਕੀਤਾ ਲੋੜੀਏ ਕੰਮ ਸੋ ਹਰ ਪੈ ਆਖੀਏ ਕਾਰਜ ਦੇ ਸਵਾਰ ਸਤਿਗੁਰ ਸਾਖੀਏ ਸੰਤਾਂ ਸੰਗ ਨਿਧਾਨ ਅੰਮ੍ਰਿਤ ਚਾਖੀਐ ਪੈ ਪੰਜਨ ਮਿਹਰਬਾਨ ਦਾਸ ਕੀ ਰਾਖੀਐ ਨਾਨਕ ਹਰ ਗੁਣ ਗਾਏ ਅਲਖ ਪ੍ਰਭਲਾਖੀ ਇੱਕ ਓਂਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਵਤੀ ਜੀ ਸਹਾਏ ਵਾਹ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਮਰਪੈ ਗੁਰੂ ਨਾਨਕ ਲਈ ਧਿਆਏ ਫਿਰੰਗ ਗੁਰ ਤੇ ਅਮਰਦਾਸ ਰਾਮਦਾਸੀ ਹੋਏ ਸਹਾਏ ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਜਿੱਥੇ ਸਭ ਦੁੱਖ ਜਾਏ ਤੇ ਬਹਾਦੁਰ ਸਿਮਰਿਆ ਕਰ ਨੌ ਨਿਧ ਆਵੇ ਤਾਏ ਸਭ ਥਾਈ ਭਏ ਸਹਾਏ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਲਗੀਧਰ ਦਤਾਰ ਸਤਿਗੁਰੂ ਅੰਮ੍ਰਿਤ ਕੇ ਦਾਤੇ ਪੰਥ ਕੇ ਵਾਲੀ ਸ਼ਹਿਨਸ਼ਾਹ ਪਿਤਾ ਸਭ ਥਾਈ ਪੈਸਾਏ ਸਤਿ ਸ੍ਰੀ ਅਕਾਲ ਪੁਰਖ ਜੀ ਕਾ ਧਿਆਨ ਕਰਕੇ ਖਾਲਸਾ ਸਾਹਿਬ ਬੋਲਾਂ ਜੀ ਵਾਹਿਗੁਰੂ ਵਾਹਿਗੁਰੂ।
ਧੰਨ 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 ਪਾਤਸ਼ਾਹ ਦੇ ਪਾਤਸ਼ਾਹ ਸ਼ਹਿਨਸ਼ਾਹ ਦੇ ਸ਼ਹਿਨਸ਼ਾਹ ਜਗ ਦੀ ਜੋਤ ਹਾਜ਼ਰਾ ਹਜ਼ੂਰ ਜ਼ਹਰਾ ਜ਼ਹੂਰ ਕਲਯੁਗ ਕੇ ਬੋਇਤ ਨਾਮ ਬਾਣੀ ਕੇ ਜਹਾਜ਼ ਹਾਲਤ ਪਲਤ ਕੇ ਰਾਖੇ ਲੋਕ ਪਰਲੋਕ ਕੇ ਸਹਾਇ ਚਵਰ ਤਖ਼ ਦੇ ਮਾਲਕ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰ ਬਾਣੀ ਕਹਿ ਸੇਵ ਜਨ ਮਾਨੇ ਪ੍ਰਤੱਖ ਗੁਰੂ ਨਿਸਤਾਰੇ ਦਸੋ ਪਾਸ਼ੋ ਕੇ ਪ੍ਰਤੱਖ ਹਾਜ਼ਰ ਨਾਜ ਸਰੂਪ ਧੰਨ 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 ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਆਪ ਜੀ ਦੀ ਮਹਿਮਾ ਲਖੀ ਨਾ ਜਾਏ ਆਪ ਜੀ ਦੇ ਪਵਿੱਤਰ ਉਪਦੇਸ਼ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰਕੇ ਖਾਲਸਾ ਸਾਹਿਬ ਬੋਲਾਂ ਜੀ ਵਾਹਿਗੁਰੂ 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 ਦਸ ਪਾਸ਼ੀ ਹਾਂ ਚਾਰ ਸਾਹਿਬਜ਼ਾਦੇ ਪੰਜ ਪਿਆਰੇ ਚਾਲੀ ਮੁਕਤੇ ਸਮੂਹ ਸੰਤਾਂ ਭਗਤਾਂ ਪਿਆਰਿਆਂ ਸਚਿਆਰਿਆਂ ਠੀਆਂ ਜਪੀਆਂ ਤਪੀਆਂ ਸਮੂਹ ਸ਼ਹੀਦ ਸਿੰਘਾਂ ਸਿੰਘਣੀਆਂ ਪੁਚੰਗੀਆਂ ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ ਦੇਗ ਚਲਾਈ ਤੇਗ ਵਾਈ ਵੇਖ ਕੇ ਅੰਡਿਠ ਕੀਤਾ ਸਿੱਖੀ ਸਿਰਕ ਕੇਸਾਂ ਸਵਾਸਾਂ ਸੰਗਵਾਈ ਦਿਨਾਂ ਸਮੂਹ ਸ਼ਹੀਦ ਸਿੰਘਾਂ ਸਿੰਘਣੀਆਂ ਪੁਚੰਗੀਆਂ ਸਤਿਗੁਰ ਦੁਆਰਿਆਂ ਚੰਡਿਆਂ ਬੂੰਗਿਆਂ ਤੀਰਥਾਂ ਨਿਸ਼ਾਨਾ ਜੀ ਦੀ ਪਵਿੱਤਰ ਕਮਾਈ ਦਾ ਧਿਆਨ ਧਰਕੇ ਖਾਲਸਾ ਸਾਹਿਬ ਬੋਲਣਾ ਜੀ ਵਾਹਿਗੁਰੂ ਵਾਹਿਗੁਰੂ ਕਿਰਪਾ ਕਰੋ ਸਤਿਗੁਰ ਪਾਤਸ਼ਾਹ ਜੀ ਬਖਸ਼ੋ ਆਪਦੇ ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿ ਦਾਨ ਵਿਵੇਕ ਦਾਨ ਵਿਸਾਹ ਦਾਨ ਭਰੋਸਾ ਦਾਨ ਦਾਨ ਸਿਰਦਾਨ ਨਾਮ ਦਾਨ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ ਚੌਂਕੀਆਂ ਚੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈ ਕਰ ਰਹਿਮਤ ਕਾਰੀ ਸਤਿਗੁਰੂ ਕਿਰਪਾ ਕਰਨੀ ਪਾਤਸ਼ਾਹ ਕਲਿਤਰ ਪਿਤਾ ਸਿੱਖੀ ਸਿੱਖ ਸਤਿਗੁਰੂ ਕੇ ਸਾਂ ਸਵਾਸਾਂ ਸੰਗਵਾਉਣਾ ਕਾਮ ਕ੍ਰੋਧ ਲੋਭ ਮੋਹ ਅਹੰਕਾਰ ਈਰਖਾ ਨਿੰਦਿਆ ਚੁਗਲੀ ਵਕੀਲੀ ਤੋਂ ਬਚਾਉਣ ਸਤਿਗੁਰੂ ਆਪ ਦੇ ਚਰਨਾਂ ਨਾਲ ਬਣਿਆ ਹੋਵੇ ਆਪ ਦੇ ਸਿੱਖਾਂ ਦਾ ਮਨ ਨੀਵਾਂ ਮਤ ਉੱਚੀ ਮਤ ਪੱਤ ਕੇ ਰਾਖੇ ਆਪ ਕਾਰਜ ਵਾਹਿਗੁਰੂ ਹੇ ਨਿਮਾਣਿਆਂ ਦੇ ਮਾਨ ਸਤਿਗੁਰੂ ਨੇ ਤਾਣਿਆਂ ਦੇ ਤਾਣ ਨਿਉਟਿਆਂ ਦੀ ਓਟ ਨਿਆਸਿਆਂ ਦੇ ਆਸਰੇ ਨਿਗਤਿਆਂ ਦੀ ਗੱਤ ਨਿਤੇਰਿਆਂ ਦੀ ਤਿਰ ਨਿਥਾਵਿਆਂ ਦੇ ਥਾਂ ਅਨਾਥਾਂ ਦੇ ਨਾਥ ਧੰਨ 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 ਸ੍ਰੀ ਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਧੰਨ ਧੰਨ ਕਲਿਤਰ ਪਿਤਾ ਸ੍ਰੀ ਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਮਹਾਰਾਜ ਜੀ ਧੰਨ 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 ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਸਤਿਗੁਰ ਪਾਤਸ਼ਾਹ ਜੀ ਆਪ ਜੀ ਦੇ ਪਾਵਨ ਚਰਨਾਂ ਵਿੱਚ ਸਤਿਗੁਰੂ ਅਰਦਾਸ ਬੇਨਤੀ ਪਾਤਸ਼ਾਹ ਚੌਧਰੀਆ ਸਤਿਗੁਰੂ ਜੀ ਆਪ ਜੀ ਦਾ ਕੋਟਾਂ ਕੋਟ ਸਤਿਗੁਰੂ ਆਪ ਜੀ ਦਾ ਕੋਟਾਂ ਕੋਟ ਧੰਨਵਾਦ ਆਪਣੇ ਮਹਾਨ ਕਿਰਪਾ ਕੀਤੀ ਸਤਿਗੁਰੂ ਕੁਛ ਘੜੀਆਂ ਸਤਿਗੁਰੂ ਪਾਤਸ਼ਾਹ ਜੀ ਆਪ ਦੇ ਚਰਨਾਂ ਬੈਠ ਕੇ ਕੀਰਤਨ ਸੁਣਦੀਆਂ ਅਤੇ ਮਹਾਂਪੁਰਖਾਂ ਦੇ ਬਚਨਾਂ ਬਚਨ ਸੁਣਦੀਆਂ ਅਤੇ ਪਾਤਸ਼ਾਹ ਆਪ ਜੀ ਦੇ ਪੁਰਾਤਨ ਸ਼ਾਸਤਰ ਦਰਸ਼ਨ ਕਰਨ ਦਾ ਸੁਭਾਗ ਸਮਾਂ ਪਾਤਸ਼ਾਹ ਆਪ ਜੀ ਨੇ ਬਖਸ਼ਿਆ ਆਪ ਜੀ ਦਾ ਸਤਿਗੁਰੂ ਕੋਟਾਂ ਕੋਟ ਆਪ ਨੇ ਮਹਾਨ ਕਿਰਪਾ ਬਖਸ਼ ਕੀਤੀ ਕੋਟਾਂ ਕੋਟ ਸਤਿਗੁਰੂ ਆਪ ਜੀ ਦਾ ਆਪ ਜੀ ਧੰਨਵਾਦ ਹੈ ਪਾਤਸ਼ਾਹ ਆਪ ਦੀ ਕਿਰਪਾ ਕੀਤੀ ਸਤਿਗੁਰੂ ਔਰ ਅੱਜ ਕਿਰਪਾ ਨਾਲ ਮਹਾਂਪੁਰਖਾਂ ਦੇ ਦਰਸ਼ਨ ਹੋਏ ਸਤਿਗੁਰੂ ਕਿਰਪਾ ਕਰਨੀ ਮਹਾਂਪੁਰਖਾਂ ਨੂੰ ਦੇਹ ਅਰੋਗਤਾ ਬਖਸ਼ਣੀ ਸਤਿਗੁਰੂ ਚੜ੍ਹਦੀ ਕਲਾ ਬਖਸ਼ਣੀ ਦੀਰਘ ਆਯੂ ਬਖਸ਼ਣੀ ਰਹਿਮਤ ਕਰਨੀ ਸਤਿਗੁਰੂ ਪਾਤਸ਼ਾਹ ਜੀ ਆਪ ਜੀ ਦੇ ਯੂਤ ਸਤਿਗੁਰੂ ਆਪ ਜੀ ਦੀਆਂ ਬਖਸ਼ੀ ਹੋਈਆਂ ਦਾਤਾਂ ਵਿੱਚੋਂ ਸੁੰਦਰ ਪੁਸ਼ਾਕੇ ਹਾਜ਼ਰ ਆਪ ਜੀ ਕਿਰਪਾ ਗੁਰੂ ਪਾਤਸ਼ਾਹ ਪੁਸ਼ਾਕੇ ਅੰਗੀਕਾਰ ਕਰਨੇ ਸੰਗਤ ਦੇ ਜਥੇ ਦੇ ਪੜ੍ਹਦੇ ਕਜਣਾ ਸਤਿਗੁਰੂ ਪਵਿੱਤਰ ਪਾਤਸ਼ਾਹ ਦੀ ਦੇਗ ਹਾਜ਼ਰ ਹੈ ਆਪ ਜੀ ਕਿਰਪਾ ਕਰੋ ਭੋਗ ਲਾਓ ਆਪ ਜੀ ਦਾ ਸੀਤ ਪ੍ਰਸਾਦ ਸਾਧ ਸੰਗਤ ਵੀ ਵਰਤੇ ਸਤਿਗੁਰੂ ਪਾਤਸ਼ਾਹ ਜੀ ਜੋ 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 ਸ਼ਕੇ ਸਤਿਗੁਰੂ ਆਪ ਜੀ ਦਾ ਪਿੱਤਰ ਨਾਮ ਵਾਹਿਗੁਰੂ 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 ਸਮੂਹ ਸੰਗਤ ਜੀ ਸਤਿਗੁਰੂ ਤਿਲ ਫੁਲ ਭੇਟਾ ਆਪ ਜੀ ਦੇ ਦਰ ਪ੍ਰਵਾਨ ਕਰਨੇ ਪਾਤਸ਼ਾਹ ਰਹਿਮਤ ਕਰਨੇ ਸਮੂਹ ਸੰਗਤ ਨੂੰ ਆਪ ਜੀ ਦੇ ਦਰੋ ਕਰੋ ਨਾਮ ਦਾਨ ਗੁਰਸਿੱਖੀ ਜੀਵਨ ਨਿਮਰਤਾ ਸਤ ਸੰਤੋਖ ਦਇਆ ਧਰਮ ਚੜ੍ਹਦੀ ਕਲਾ ਦੀ ਦਾਸ ਸਤਿਗੁਰੂ ਪਾਤਸ਼ਾਹ ਰਹਿਮਤ ਕਰਨੀ ਸਭਨਾਂ ਨੂੰ ਪਾਤਸ਼ਾਹ ਅੰਮ੍ਰਿਤ ਵੇਲੇ ਦੇ ਜਾਗਣੇ ਬਖਸ਼ਣੇ ਸਤਿਗੁਰੂ ਨਿਤਨੇਮਾਂ ਦੀਆਂ ਦਾਤਾਂ ਨਾਮ ਸਿਮਰ ਦੀਆਂ ਦਾਤਾਂ ਕੀਰਤਨ ਕਰਨ ਸੁਣ ਦੀਆਂ ਦਾਤਾਂ ਬਖਸ਼ਣੇ ਪਾਤਸ਼ਾਹ ਆਪਦੇ ਚਰਨਾਂ ਨਾਲ ਬਣਿਆ ਹੋਵੇ ਪਾਤਸ਼ਾਹ ਭਲੇ ਹੈ ਬੁਰੇ ਹੈ ਸਤਿਗੁਰੂ ਆਪਦੇ ਕਿਰਪਾ ਕਰੋ ਸਤਿਗੁਰੂ ਹੋਈਆਂ ਭੁੱਲਾਂ ਬਖਸ਼ ਦੇਣੀ ਕਿਰਪਾ ਕਰੋ ਆਪ ਜੀ ਪਾਵਨ ਹੁਕਮ
ਅਸੀਸ ਬਖਸ਼ੋ ਜੀ, ਸੁਖ ਹੋਵੇ, ਨਾਮ ਚਿਤਾਵੇ, ਨਾਨਕ ਨਾਮ ਚੜ੍ਹੀ ਕਲਾ, ਤੇਰੇ ਪਾਣ ਸਵਤ ਕਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਦੋਹਰਾ ਅਗਿਆ ਪਈ ਅਕਾਲ ਕੀ, ਕਵੀ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾ ਕੀ ਦੇ, ਜੋ ਪ੍ਰਭ ਕੋ ਮਿਲ ਬੋਚੈ, ਖੋਜ ਸ਼ਬਦ ਮੇਰੇ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ, ਖੁਆਰੋਂ ਸਭ ਮਿਲੇਗੇ, ਬਚੇ ਸ਼ਰਨ ਜੋ। ਵਾਹਿਗੁਰੂ ਨਾਮ ਜਾਜ ਹੈ, ਚੜੇ ਸੁਤਰ ਜੋ ਸ਼ਰਧਾ ਕਰ ਸੇਵ ਦੇ, ਗੁਰੂ ਪਾਰ ਕਰਨ ਖੰਡਾ ਜਨ ਕੇ ਹੱਥ ਮੈਂ, ਕਲਗੀ ਸੋ ਹੈ ਸੀ, ਸੋ ਹਮਰੀ ਰਸਿਆ ਕਰ, ਗੁਰ ਕਲਗੀ ਤਾਰ ਜਗ ਜੀ, ਸੋ ਹਮਰੀ ਰਸਿਆ ਕਰ, ਗੁਰ ਕਲਗੀ ਬੋਲੇ ਆਸ,
नानक नाम त्याई है कारज आवै रास। सतनाम श्री वाहिगुरु साहिब जी। सोरठ महला पंजवां हमरी गंत ना गणिया काई अपना बिरद पशान हाथ दे राखे कर अपने सदा सदा रंग मान हमरी गंत ना गणिया काई अपना बिरद पशान हाथ दे राखे कर अपने सदा सदा रंग मान साचा साहिब सद मेहरवान बंद पाया मेरे सतगुर पूरे होई सर्व कल्याण रहाओ जियो पाए पिंड जिन साजिया दिता पैनन खान अपने दास की आप पैज राखी नानक सद कुर्बान जियो पाए पिंड जिन साजिया दिता पैनन खान अपने दास की आप पैज राखी नानक सद कुर्बान। वाहिगुरु जी का खालसा वाहिगुरु जी की फतेह। गज के जकारे गजावे धन धन साहिब श्री गुरु ग्रंथ साहिब जी दे मन नूं पावे सत श्री अकाल। मैं बेनती करदा जिथे गुरसिख संगतां ने जिथे शस्त्रां दे दर्शन कीते ने जिथे शस्त्र नामंग नमस्कार तामंग उथे ही महापुरखां ने जिथे बहुत ही ज्यादा सत्कार ते श्रद्धा भावना दे नाल क्योंकि महापुरखां नूं जिहड़ा सिखी सिख्या गुर विचार जिहड़े वड्डे महापुरख संत बाबा सचखंड वासी संत बाबा पूरन सिंह जी ते उहनां तों बाद जिहड़े है बाबा नरंग सिंह जी जिन्हां ने बहुत वड्डियां घाल कमाई महापुरखां दी उहनां दे पाए पूरनियां ते महापुरख चलदे होए ते जिन्हां ने संत बाबा महेंद्र सिंह जी जिन्हां दे आपां दर्शन कर रहे हां ਉਹ ਮਹਾਂਪੁਰਖ ਜਿਨ੍ਹਾਂ ਨੇ ਆਪ ਜੀ ਨੂੰ ਇਤਿਹਾਸਕ ਸ਼ਸਤਰਾਂ ਦੇ ਵੀ ਦਰਸ਼ਨ ਕਰਵਾਏ ਨੇ ਤੇ ਉੱਥੇ ਹੀ ਸੰਗਤਾਂ ਨੂੰ ਜਿਹੜਾ ਸੇਵਾ ਦੇ ਵਿੱਚ ਨਿਪੁੰਨ ਕਰਦੇ ਨੇ ਸਤਿਗੁਰਾਂ ਦੀ ਜਿਹੜੀ ਸੇਵਾ ਜਾ ਜਾ ਕੇ ਕਰਨੀ ਇੰਨੇ ਇੰਨੇ ਦੇਸ਼ ਵਿਦੇਸ਼ਾਂ ਦੇ ਵਿੱਚ ਬਹੁਤ ਵੱਡੀ ਘਾਲਣਾ ਹੈ ਤੇ ਨਾਲ ਹੀ ਜਿੱਥੇ ਮਹਾਂਪੁਰਖ ਸੰਤ ਬਾਬਾ ਪੂਰਨ ਸਿੰਘ ਜੀ ਸੱਚਖੰਡ ਵਾਸੀ ਉੱਥੇ ਹੀ ਸੰਤ ਬਾਬਾ ਨਰੰਗ ਸਿੰਘ ਜੀ ਤੇ ਹੁਣ ਮਹਾਂਪੁਰਖ ਸੰਤ ਬਾਬਾ ਮਹਿੰਦਰ ਸਿੰਘ ਜੀ ਸੇਵਾਵਾਂ ਕਰਵਾ ਰਹੇ ਨੇ। ਮੈਂ ਜਿੱਥੇ ਮਹਾਂਪੁਰਖਾਂ ਨੂੰ
ਮੈਨੂੰ ਇਹ ਦੇਖ ਕੇ ਬਹੁਤ ਹੀ ਖੁਸ਼ੀ ਵੀ ਹੋ ਰਹੀ ਹੈ। ਮਹਾਂਪੁਰਖਾਂ ਨੇ ਆਪ ਸ਼ਸਤਰ ਧਾਰਨ ਕਰਕੇ ਤੇ ਫਿਰ ਸ਼ਸਤਰਾਂ ਦੇ ਦਰਸ਼ਨ ਕਰਵਾਏ ਨੇ ਤੇ ਨਾਲ ਹੀ ਮਹਾਂਪੁਰਖਾਂ ਦੇ ਜਿਵੇਂ ਬੁੱਢਾ ਦਲ ਵੱਲੋਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖ਼ਤ ਵੱਲੋਂ ਜਿੱਥੇ ਸਿੰਘ ਸਾਹਿਬ ਬਾਬਾ ਜੱਸਾ ਸਿੰਘ ਆਹਲੂਵਾਲੀਆ ਅਵਾਰਡ ਦੇ ਨਾਲ ਜਦੋਂ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਸਨਮਾਨ ਦਿੱਤਾ ਗਿਆ ਸੀ ਸਾਰੇ ਤਖ਼ਤ ਸਾਹਿਬਾਨਾਂ ਵੱਲੋਂ ਤੇ ਐਤਕੀ ਵੀ ਜੇ ਮਹਾਂਪੁਰਖ ਉੱਥੇ ਆਉਣਗੇ ਆਉਂਦੇ ਹਰ ਹੋਲੇ ਮਹੱਲੇ ਤੇ ਹੀ ਹੈ। ਕਈ ਵਾਰੀ ਗੋਪਤ ਵੀ ਆ ਜਾਂਦੇ ਨੇ, ਕਈ ਵਾਰੀ ਪ੍ਰਗਟ ਵੀ ਹੁੰਦੇ ਨੇ ਤੇ ਐਤਕੀ ਮਹਾਂਪੁਰਖਾਂ ਨੂੰ ਸੁਨਹਿਰੀ ਸ੍ਰੀ ਸਾਹਿਬ ਦੇ ਨਾਲ ਆਪਾਂ ਸਨਮਾਨ ਕਰਾਂਗੇ ਉੱਥੇ। ਜਿਵੇਂ ਹੁਣ ਕਮਰ ਕੱਸੇ ਦੇ ਵਿੱਚ ਲਾਈ ਹੋਈ ਮਹਾਂਪੁਰਖਾਂ ਨੇ ਕਿੰਨੀ ਸੋਹਣੀ ਲੱਗ ਰਹੀ ਹੈ ਤੇ ਸ੍ਰੀ ਸਾਹਿਬ ਜਿਹੜੀ ਉੱਥੇ ਸੁਨਹਿਰੀ ਸ੍ਰੀ ਸਾਹਿਬ ਮਹਾਂਪੁਰਖ ਇੰਨਾ ਸੋਨਾ ਲਵਾਉਂਦੇ ਨੇ ਇਹਨਾਂ ਨੂੰ ਆਪਾਂ ਸੁਨਹਿਰੀ ਸ੍ਰੀ ਸਾਹਿਬ ਨਾਲ ਉੱਥੇ ਸਨਮਾਨ ਕਰਾਂਗੇ। ਸਤਿ ਸ੍ਰੀ ਅਕਾਲ, ਧੰਨਵਾਦ ਆਪ ਜੀ ਦਾ। ਜਿੱਥੇ ਆਪ ਜੀ ਨੇ ਇਤਿਹਾਸਕ ਸ਼ਸਤਰਾਂ ਦੇ ਦਰਸ਼ਨ ਕੀਤੇ ਨੇ ਉੱਥੇ ਜਿਹੜੇ ਮਹਾਂਪੁਰਖਾਂ ਦੇ ਸਾਰਿਆਂ ਦੇ ਦਰਸ਼ਨ ਕੀਤੇ। ਹੁਣ ਇੱਥੋਂ ਦੀ ਮਰਿਆਦਾ ਦੇ ਮੁਤਾਬਕ ਅੱਗੇ ਸਾਰੇ ਪ੍ਰੋਗਰਾਮ ਚੱਲਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੁੱਢਾ ਦਲ ਵੱਲੋਂ ਜਿਹੜੀਆਂ 550 ਛਾਉਣੀਆਂ ਜਿੱਥੇ ਪੰਜਾਬ ਤੇ ਪੂਰੇ ਵਿਸ਼ਵ ਭਰ ਦੇ ਵਿੱਚ ਸਾਰੇ ਜਿਹੜੇ ਛਾਉਣੀਆਂ ਦੇ ਪ੍ਰਬੰਧ ਚੱਲ ਰਹੇ ਨੇ ਤੇ 550 ਛਾਉਣੀਆਂ ਬੁੱਢਾ ਦਲ ਕੋਲੇ ਆਪਣੀਆਂ ਵੀ। ਅਜੇ ਸਾਡੇ ਕੋਲੋਂ ਬਹੁਤ ਸਾਰੇ ਗੁਰਦੁਆਰਾ ਸਾਹਿਬਾਨਾਂ ਦਾ ਜਿਹੜਾ ਪ੍ਰਬੰਧ ਭਾਵੇਂ ਜਦੋਂ ਐਕਟ ਆਇਆ ਉਦੋਂ ਚਲੇਗਾ, ਪਰ ਫਿਰ ਵੀ ਮਹਾਂਪੁਰਖਾਂ ਨੂੰ ਪਤਾ ਸਾਰੇ ਤਖ਼ਤ ਸਾਹਿਬਾਨਾਂ ਤੇ ਵੱਡੇ ਵੱਡੇ ਅਸਥਾਨਾਂ ਤੇ ਆਪਣੀਆਂ ਵੀ ਛਾਉਣੀਆਂ ਨਾਲ ਹੀ ਕਾਇਮ ਨੇ। ਵੱਡੇ ਵੱਡੇ ਮਹਾਰਾਜ ਦੀ ਕਿਰਪਾ ਅਸਥਾਨ ਨੇ ਤੇ ਮਹਾਂਪੁਰਖਾਂ ਦਾ ਉਵੇਂ ਹੀ ਆਸ਼ੀਰਵਾਦ ਬਣਿਆ ਰਹੇ ਹਮੇਸ਼ਾ। ਸਤਨਾਮ ਜੀ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਜਪੋ ਸਤਨਾਮ, ਸਤਨਾਮ, ਸਤਨਾਮ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। Thank you.
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਕਿੱਡੇ ਵੱਡੇ ਭਾਗ ਨੇ ਸਾਡੇ ਕਿ ਸਾਨੂੰ ਜਿੱਥੇ ਮਹਾਂਪੁਰਸ਼ਾਂ ਨੇ ਦਰਸ਼ਨ ਬਖਸ਼ੇ ਨੇ ਉੱਥੇ ਨਾਲ ਨਾਲ ਆਪਾਂ ਮਹਾਰਾਜ ਜੀ ਦੇ ਸ਼ਸਤਰਾਂ ਦੇ, ਸਾਡੇ ਯੋਧਿਆਂ ਦੇ ਸ਼ਸਤਰਾਂ ਦੇ ਦਰਸ਼ਨ ਕੀਤੇ ਨੇ। ਸੋ ਸਾਧ ਸੰਗਤ ਜੀ, ਉਹ ਜਿੰਨੇ ਵੀ ਅੱਜ ਆਪਾਂ ਬੈਠੇ ਹੋਏ ਹਾਂ, ਆਪਣਾ ਸਾਰਿਆਂ ਦਾ ਇਹ ਫਰਜ਼ ਬਣਾਉਂਦਾ ਹੈ ਕਿ ਜਿਹਨਾਂ ਨੂੰ, ਜਿਹਨਾਂ ਸ਼ਾਸਤਰਾਂ ਨੂੰ ਇੰਨਾ ਦੂਰੋਂ ਮਹਾਂਪੁਰਸ਼ ਦਰਸ਼ਨ ਕਰਵਾਉਣ ਵਾਸਤੇ ਲੈ ਕੇ ਆਏ ਨੇ, ਆਪਣਾ ਜਿੰਨਾ ਵੀ ਸਰਦਾ ਹੈ ਆਪਾਂ ਜ਼ਰੂਰ ਸ਼ਾਸਤਰਾਂ ਦੀ ਦਰਸ਼ਨ ਭੇਟਾ ਜੋ ਹੈ ਉੱਥੇ ਜਿਹੜਾ ਟੇਬਲ ਲੱਗਾ ਹੋਇਆ ਹੈ ਉੱਥੇ ਆਪਾਂ ਸਾਰਿਆਂ ਨੇ ਜਿੰਨਾ ਵੀ ਆਪ ਜੀ ਤੋਂ ਸਰਦਾ ਹੈ ਸ਼ਾਸਤਰਾਂ ਦੀ ਦਰਸ਼ਨ ਭੇਟਾ ਜੋ ਹੈ ਉੱਥੇ ਆਪਾਂ ਟੇਬਲ ਦੇ ਉੱਤੇ ਰੱਖਣੀ, ਮਾਫ਼ ਕਰਨਾ, ਜੋ ਇੱਥੇ ਰੱਖਿਆ ਗਿਆ ਹੈ ਇਹਦੇ ਵਿੱਚ ਆਪਾਂ ਪਾਉਣੀ ਹੈ। ਸੋ ਜਿੰਨਾ ਵੀ ਆਪ ਜੀ ਤੋਂ ਸਰਦਾ ਹੈ ਜ਼ਰੂਰ ਆਪਾਂ ਸ਼ਾਸਤਰਾਂ ਦੀ ਦਰਸ਼ਨ ਭੇਟਾ ਜੋ ਹੈ ਆਪਾਂ ਸੇਵਾ ਪਾਉਣੀ ਹੈ। ਇੰਨੀਆਂ ਹੀ ਬੇਨਤੀਆਂ ਦੇ ਨਾਲ ਭੁੱਲਾਂ ਚੁੱਕਾਂ ਦੀ ਖੇਮਾ ਬਖਸ਼ਿਸ਼ ਕਰਨੀ, ਹੁਣ ਕੀਰਤਨ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪੈਣ ਗੀਆਂ ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ, ਪੈਣ ਗੀਆਂ ਪੈਣ ਗੀਆਂ ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ, ਪੈਣ ਗੀਆਂ ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ, ਪੈਣਗੀਆਂ ਪੈਣ ਗੀਆਂ ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ, ਪੈਣਗੀਆਂ ਯੁਗ ਪੈਣ ਗੀਆਂ ਆਗਿਆ ਪਈ ਅਕਾਲ ਕੀ ਆਗਿਆ ਪਈ ਅਕਾਲ ਕੀ ਆਗਿਆ ਪਈ ਅਕਾਲ ਕੀ ਤਬੀ ਚਲਾਇਓ ਪੰਥ ਜੁਗੋ ਜੁਗ, ਪੈਣ ਗੀਆਂ ਜੀ ਤਬੀ ਚਲਾਇਓ ਪੰਥ ਜੁਗੋ ਜੁਗ, ਪੈਣ ਗੀਆਂ ਪੈਣ ਗੀਆਂ ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ, ਪੈਣ ਗੀਆਂ ਪੈਣ ਗੀਆਂ ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ, ਪੈਣ ਗੀਆਂ ਆ ਗਿਆ ਪਈ ਅਕਾਲ ਕੀ ਆ ਗਿਆ ਪਈ ਅਕਾਲ ਕੀ ਤਬੀ ਚਲਾਇਓ ਪੰਥ ਜੁਗੋ ਜੁਗ, ਪੈਣ ਗੀਆਂ ਤਬੀ ਚਲਾਇਓ ਪੰਥ ਜੁਗੋ ਜੁਗ, ਪੈਣ ਗੀਆਂ ਸਭ ਸਿੱਖਣ ਕੋ ਹੁਕਮ ਹੈ ਹੁਕਮ ਹੈ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਜੁਗੋ ਜੁਗ, ਪੈਣ ਗੀਆਂ ਗੁਰੂ ਮਾਨਿਓ ਗ੍ਰੰਥ ਜੁਗੋ ਜੁਗ, ਪੈਣ ਗੀਆਂ ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ, ਪੈਣ ਗੀਆਂ ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ, ਪੈਣ ਗੀਆਂ ਗੁਰੂ ਗ੍ਰੰਥ ਜੀ ਮਾਨਿਓ ਗੁਰੂ ਗ੍ਰੰਥ ਜੀ ਮਾਨਿਓ ਗੁਰੂ ਗ੍ਰੰਥ ਜੀ ਮਾਨਿਓ
ਪ੍ਰਗਟ ਗੁਰਾਂ ਦੇ ਜੁਗੋ ਜੁਗ ਪੈਣ ਦੀਆਂ ਜੀ ਪ੍ਰਗਟ ਗੁਰਾਂ ਦੇ ਜੁਗੋ ਜੁਗ ਪੈਣ ਦੀਆਂ ਜੋ ਪ੍ਰਭ ਕੋ ਮਿਲਵੋ ਚਾਹੇ ਜੋ ਪ੍ਰਭ ਕੋ ਮਿਲਵੋ ਚਾਹੇ ਜੋ ਪ੍ਰਭ ਕੋ ਮਿਲਵੋ ਚਾਹੇ ਖੋਜ ਸ਼ਬਦ ਮੈਲੇ ਜੁਗੋ ਜੁਗ ਪੈਣ ਗੀਆਂ ਤੇਰੇ ਦੀਆਂ ਗੁੰਜਾਂ ਜੁਗੋ ਜੁਗ ਪੈਣ ਗੀਆਂ ਪੰਥ ਤੇਰੇ ਦੀਆਂ ਗੁੰਜਾਂ ਜੁਗੋ ਪੈਣ ਗੀਆਂ ਰਾਜ ਕਰੇਗਾ ਖਾਲਸਾ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ ਜੁਗੋ ਜੁਗ ਪੈਣ ਗੀਆਂ ਤੇਰੇ ਦੀਆਂ ਗੁੰਜਾਂ ਜੁਗੋ ਜੁਗ ਪੈਣ ਗੀਆਂ ਤੇਰੇ ਦੀਆਂ ਗੁੰਜਾਂ ਜੁਗੋ ਜੁਗ ਪੈਣ ਗੀਆਂ ਖੁਆਰ ਹੋਏ ਸਭ ਮਿਲਾਂਗੇ ਖੁਆਰ ਹੋਏ ਸਭ ਮਿਲਾਂਗੇ ਖੁਆਰ ਹੋਏ ਸਭ ਮਿਲਾਂਗੇ ਬੱਚੇ ਸ਼ਰਨ ਜੋ ਹੋਏ ਜੁਗੋ ਜੁਗ ਪੈਣ ਗੀਆਂ ਪੰਥ ਤੇਰੇ ਦੀਆਂ ਗੁੰਜਾਂ ਜੁਗੋ ਜੁਗ ਪੈਣ ਗੀਆਂ ਪੈਣ ਗੀਆਂ ਪੰਥ ਤੇਰੇ ਦੀਆਂ ਗੁੰਜਾਂ ਜੁਗੋ ਜੁਗ ਪੈਣ ਗੀਆਂ ਤਨ ਹੈ ਤਨ ਹੈ ਤਨ ਹੈ ਗੁਰੂ ਗੋਬਿੰਦ ਸਿੰਘ ਜੀ ਤਨ ਹੈ ਤਨ ਹੈ ਤਨ ਹੈ ਤਨ ਹੈ ਗੁਰੂ ਗੋਬਿੰਦ ਸਿੰਘ ਜੀ ਤਨ ਹੈ ਵਾਹਿਗੁਰੂ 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 ਤਨ ਹੈ ਵਾਹਿਗੁਰੂ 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 ਵਾਹਿਗੁਰੂ
दिया गूंजा जुगो जुग पैन गिया Thank you.